ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। अस्सलाम वालेकुम आदाब बर्ज वहाँ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਰਿਪੋਰਟ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਨੂੰ ਜੀ ਆਇਆਂ ਕਰਦੀਆਂ ਪ੍ਰੋਗਰਾਮ ਸੱਚੋ ਸੱਚ ਵਿੱਚ ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਖਾਲਸਾ ਅਫੇਅਰਸ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਰੁਸਾਨੀ ਤਰ੍ਹਾਂ ਸਟੂਡੀਓ ਮੇਰੇ ਨਾਲ ਸ਼ਾਮਲ ਨੇ। ਉਹਨਾਂ ਨਾਲ ਗੱਲਬਾਤ ਕਰਕੇ ਅੱਜ ਦੇ ਐਮਿਸ਼ਨ ਉੱਪਰ ਉਹਨਾਂ ਤੋਂ ਉਹਨਾਂ ਦਾ ਤਜਜ਼ੀਆ ਜਾਣਦੇ ਹਾਂ। ਜੀ ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। हाँ जी नीलम कौर जी ਤੁਹਾਨੂੰ ਵੀ ਤੇ ਦੁਨੀਆ ਭਰ ਚ ਬੈਠੇ ਸਾਡੇ ਬਹੁਤ ਹੀ ਪਿਆਰੇ ਸੋਹਣੇ ਸਿਆਣੇ ਟੀਵੀ 84 ਦੇ ਵਿਊਅਰਸ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸਾਡੇ ਬਹੁਤ ਹੀ ਪਿਆਰੇ ਮੁਸਲਮਾਨ ਭੈਣਾਂ ਭਰਾਵਾਂ ਨੂੰ अस्सलाम वालेकुम। ਜੀ ਡਾਕਟਰ ਸਾਹਿਬ ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ ਬਹੁਤ ਮਿਹਰਬਾਨੀ। ਜੀ ਡਾਕਟਰ ਸਾਹਿਬ ਅੱਜ 26 ਸਤੰਬਰ 2023 12 ਨਾਨਕਸ਼ਾਹੀ ਸੰਮਤ 555 ਦਾ ਦਿਨ ਹੈ ਤੇ ਡਾਕਟਰ ਸਾਹਿਬ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਹਮੇਸ਼ਾ ਤਰ੍ਹਾਂ ਦੱਸਦੇ ਵਿਊਅਰਸ ਜੇ ਤੁਸੀਂ ਹੱਕ ਸੱਚ ਇਨਸਾਫ ਤੇ ਪੈਰਾ ਦਿੰਦਾ ਇੱਕੋ ਇੱਕ ਚੈਨਲ ਟੀਵੀ 84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਸਪੈਕਟਰਮ ਕੇਬਲ, ਆਰਸੀਨ ਕੇਬਲ, ਬਲਫਨ ਕੈਨੇਡਾ, roku, ਜਾਦੂ ਬਾਕਸ, ਸ਼ਾਵਾ, ਫੇਸਬੁੱਕ ਟੀਵੀ 84 ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਐਂਡ ਆਈਪੀ ਬਾਕਸ ਤੇ ਤੁਸੀਂ ਟੀਵੀ 84 ਨੂੰ ਦੇਖ ਸਕਦੇ ਹੋ। ਵਿਊਅਰਸ ਜੇ ਤੁਸੀਂ ਟੀਵੀ 84 ਨਾਲ ਇਹ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜਿਓ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਿਓ ਕਿ ਤੁਸੀਂ ਟੀਵੀ 84 ਦੀ ਐਪ ਨੂੰ ਐਂਡਰੋਇਡ ਐਂਡ ਐਪ ਸਟੋਰ ਤੇ ਡਾਊਨਲੋਡ ਕਰਕੇ ਜੋ ਟੀਵੀ 84 ਦੀ ਲਾਈਵ ਸਟ੍ਰੀਮ ਹੈ ਇਸ ਨੂੰ ਤੁਸੀਂ 24 ਆਵਰਸ ਦੇਖ ਸਕਦੇ ਹੋ। ਸੋ ਵਿਊਅਰਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਅੱਜ ਦੀ ਸਪਾਂਸਰਸ਼ਿਪ ਦੇ ਵਾਲੇ ਨਾਲ ਕਿ ਅੱਜ ਦੇ ਪ੍ਰੋਗਰਾਮ ਸੱਚੋ ਸੱਚ ਨੂੰ ਸਪਾਂਸਰ ਕੀਤਾ ਗਿਆ ਹੈ ਕਲਾਮਾਜ਼ੂ ਮਿਸ਼ੀਗਨ ਤੋਂ ਵੀਰ ਜਸਪ੍ਰੀਤ ਸਿੰਘ, ਪਰਮਵੀਰ ਕੌਰ, ਨਿਮਰਤ ਕੌਰ, ਭੈਣ ਜਸਵਿੰਦਰ ਕੌਰ ਅਤੇ ਭਾਈ ਗੁਰਦੇਵ ਸਿੰਘ ਜੀ ਵੱਲੋਂ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ। ਸੋ ਇਹਨਾਂ ਨੇ ਇਹੀ ਕਾਮਨਾ ਕੀਤੀ ਹੈ ਕਿ ਸਿੱਖਾਂ ਨੂੰ ਆਪਣਾ ਜਿਹੜਾ ਘਰ ਹੈ ਖਾਲਸਾ ਜਲਦ ਤੋਂ ਜਲਦੀ ਮਿਲ ਜਾਵੇ ਤੇ ਟੀਵੀ 84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਸੋ ਅੱਜ ਦੀ ਸਪਾਂਸਰਸ਼ਿਪ ਲਈ ਅਸੀਂ ਭੈਣ ਜਸਵਿੰਦਰ ਕੌਰ ਅਤੇ ਭਾਈ ਗੁਰਦੇਵ ਸਿੰਘ ਔਰਾਂ ਦੀ ਸਾਰੀ ਫੈਮਿਲੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਵੀ ਅਪੀਲ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਸੱਚੋ ਸੱਚ ਨੂੰ ਵੱਧ ਤੋਂ ਵੱਧ ਸਪਾਂਸਰ ਕਰੋ। ਸਪਾਂਸਰਸ਼ਿਪ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਸਾਡੇ ਫੋਨ ਨੰਬਰ ਤੇ 5166619184 ਸੇਮ ਨੰਬਰ ਤੇ WhatsApp ਕਰ ਸਕਦੇ ਹੋ, ਸਾਨੂੰ ਈਮੇਲ ਵੀ ਕਰ ਸਕਦੇ info@tv84.tv ਤੇ। ਸੋ ਵਿਊਅਰਸ ਪਹਿਲੇ ਸੈਗਮੈਂਟ ਵਿੱਚ ਆਪਾਂ ਗੱਲਬਾਤ ਕਰਨ ਚਾਹ ਰਹੇ ਹਾਂ ਕਿ ਅੱਜ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਨੂੰ ਭਾਰਤੀ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਸੰਬੋਧਨ ਕੀਤਾ ਜਦੋਂ ਯੂਨਾਈਟਿਡ ਨੇਸ਼ਨਸ ਦੇ ਬਾਹਰ ਸਿੱਖਾਂ ਅਤੇ ਕਸ਼ਮੀਰੀਆਂ ਵੱਲੋਂ ਰੋਸ ਵਿਖਾਵਾ ਕੀਤਾ ਜਾ ਰਿਹਾ ਸੀ। ਇੱਕ ਹਫ਼ਤਾ ਪਹਿਲਾਂ ਤੱਕ ਬਾਂਦਰਾਂ ਵਾਂਗ ਟਪੂਸੀਆਂ ਮਾਰ ਕੇ ਦੁਨੀਆ ਨੂੰ ਭਰਮਾਉਣ ਵਾਲਾ ਐਸ ਜੈ ਸ਼ੰਕਰ ਜਿਹੜਾ ਇਵੇਂ ਲੱਗ ਰਿਹਾ ਸੀ ਕਿ ਜਿਵੇਂ ਇੱਕ ਹਫ਼ਤੇ ਵਿੱਚ ਉਸ ਦੀ ਜਿਹੜੀ ਉਮਰ ਹੈ ਉਹ 10 ਸਾਲ ਘਟ ਗਈ ਹੋਵੇ। ਸੋ ਇਸ ਨੂੰ ਕਹਿੰਦੇ ਨੇ ਅਰਸ਼ ਤੋਂ ਫਰਸ਼ ਤੇ ਆਉਣਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ ਦੇਖਣ ਸੁਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ ਕੀ ਵਿਚਾਰ ਨੇ? ਦੇਖੋ ਸਭ ਤੋਂ ਪਹਿਲਾਂ ਅਸੀਂ ਦੱਸਦੇ ਹੀ ਹੈ ਵੀ ਅਸੀਂ ਇਸ ਲਈ ਥੋੜਾ ਲੇਟ ਪ੍ਰੋਗਰਾਮ ਕਰ ਰਹੇ ਹਾਂ ਕਿਉਂਕਿ ਸਾਡੀ ਚਾਹਨਾ ਸੀ ਕਿ ਅੱਜ ਵਰਦੇ ਮੀਂਹ ਦੇ ਵਿੱਚ ਜਿਹੜਾ ਜ਼ੋਰਦਾਰ ਪ੍ਰੋਟੈਸਟ ਸਿੱਖਾਂ ਔਰ ਕਸ਼ਮੀਰੀਆਂ ਨੇ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ ਕੀਤਾ ਉਸ ਦੀ ਕਵਰੇਜ ਜਲਦੀ ਤੋਂ ਜਲਦੀ ਸਾਡੇ ਵਿਊਅਰਸ ਤੱਕ ਪਹੁੰਚੇ ਕਿਉਂਕਿ ਜਦੋਂ ਬਹੁਤ ਜ਼ਿਆਦਾ ਮੀਂਹ ਹੋਏ ਉੱਥੋਂ ਲਾਈਵ ਕਰਨਾ ਸੰਭਵ ਨਹੀਂ ਸੀ ਔਰ ਅਸੀਂ ਆਪਣੀ ਟੈਕਨੀਕਲ ਟੀਮ ਦਾ ਸ਼ੁਕਰੀਆ ਅਦਾ ਕਰਦੇ ਹਾਂ ਤੁਹਾਡਾ ਵੀ। ਤੁਸੀਂ ਸਵੇਰੇ 9 ਵਜੇ ਦੇ ਤੋਂ ਬਾਅਦ ਦੇ ਆਏ ਹੋਏ ਹੋ। ਕੋਈ ਗੱਲ ਨਹੀਂ, ਤੁਸੀਂ ਨਾਲ ਹੀ ਸੀ ਕਿ ਅਸੀਂ ਜਿੱਥੇ ਇਸ ਨੂੰ ਕਵਰ ਕੀਤਾ ਉੱਥੇ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਕਿ ਜਿੰਨੀ ਜਲਦੀ ਅਸੀਂ ਇਸ ਨੂੰ ਜਿਹੜਾ ਉਹ ਟੈਲੀਕਾਸਟ ਕਰ ਸਕਦੇ ਸੀ ਅਸੀਂ ਕੀਤਾ। ਇਸ ਲਈ ਲੇਟ ਹੋਣ ਦੀ ਮੁਆਫੀ ਵੀ ਚਾਹੁੰਦੇ ਔਰ ਇਸ ਦੀ ਵੀ ਅਸੀਂ ਗੱਲਬਾਤ ਕਰਾਂਗੇ। ਔਰ ਭਾਈ ਗੁਰਦੇਵ ਸਿੰਘ, ਭੈਣ ਜੀ ਜਸਵਿੰਦਰ ਕੌਰ, ਉਹਨਾਂ ਦਾ ਪਰਿਵਾਰ ਤੁਸੀਂ ਨਾਂ ਲਏ ਨੇ, ਬੇਟਾ ਜਸਪ੍ਰੀਤ ਸਿੰਘ, ਉਹਨਾਂ ਦੀ ਸਿੰਘਣੀ ਪਰਮਵੀਰ ਕੌਰ ਔਰ ਉਹਨਾਂ ਦੀ ਭੈਣ ਜਸਪ੍ਰੀਤ ਸਿੰਘ, ਉਹਨਾਂ ਦੀ ਨਿਮਰਤ ਕੌਰ, ਭਾਈ ਗੁਰਦੇਵ ਸਿੰਘ ਔਰ ਭੈਣ ਜੀ ਜਸਵਿੰਦਰ ਕੌਰ ਦੀ ਬੇਟੀ ਨਿਮਰਤ ਕੌਰ, ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਵੈਸੇ ਤਾਂ ਇਹ ਇੱਕ ਆਵਾਜ਼ ਹੀ ਦੂਰ ਹੁੰਦੇ ਨੇ, ਇੱਕ ਵਾਰੀ ਕਹਿਣਾ ਹੁੰਦਾ ਹੈ ਬਸ ਉਹ ਤਾਂ ਪਹਿਲਾਂ ਹੀ ਹਾਜ਼ਰ ਹੁੰਦੇ ਨੇ। ਬਿਲਕੁਲ ਸੋ ਨਾਈਸ। ਔਰ ਅੱਜ ਕਿਉਂਕਿ ਇੱਕ ਖਾਸ ਮੌਕਾ ਵੀ ਹੈ ਜਿੱਥੇ ਅਸੀਂ ਇਹ ਸਾਰਾ ਹਫਤਾ 35 ਮਿਲੀਅਨ ਸਿੱਖਾਂ ਦੇ ਬਲੱਡ 'ਚ ਜਿੰਨਾ ਐਡਰਨਲਿਨ ਦਾ ਰਸ਼ ਹੋਇਆ ਔਰ ਕਈਆਂ ਦੀ ਸ਼ੂਗਰ ਘਟੀ ਹੋਏਗੀ, ਕਈਆਂ ਨੂੰ ਦਾ ਸਾਹ ਚੜ੍ਹਨਾ ਘਟਿਆ ਹੋਏਗਾ ਕਿਉਂਕਿ ਅਲਟੀਮੇਟਲੀ ਜਿਵੇਂ ਤੁਹਾਡੀ ਮੈਂਟਲ ਸਿਚੁਏਸ਼ਨ ਹੁੰਦੀ ਹੈ ਉਹ ਤੁਹਾਡੇ ਸਰੀਰ ਤੇ ਵੀ ਅਸਰ ਪਾਉਂਦੀ ਹੈ ਕਿਉਂਕਿ ਅਸੀਂ ਚੜ੍ਹਦੀ ਕਲਾ ਜਿੰਨੀ ਇਸ ਹਫ਼ਤੇ ਦੇ ਵਿੱਚ 4 ਚਫੇਰੇ ਦੇਖੀ ਹੈ ਉਹ ਭਾਵੇਂ ਲਿਖਤਾਂ ਚੋਂ ਝਲਕਦੀ ਹੈ, ਗੱਲਾਂ ਚੋਂ ਝਲਕਦੀ ਹੈ ਔਰ ਅੱਜ ਵੀ ਜਦੋਂ ਕਿ ਇਸ ਵਰਦੇ ਮੀਂਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਨਿਊਯਾਰਕ, ਨਿਊ ਜਰਸੀ ਤੋਂ ਸ਼ਮੂਲੀਅਤ ਜਿਨ੍ਹਾਂ ਨੇ ਕੀਤੀ
ਉਹਨਾਂ ਦੇ ਵਿੱਚ ਇੱਕ ਉਤਸ਼ਾਹ ਸੀ, ਇੱਕ ਜਿਸ ਨੂੰ ਤੁਸੀਂ ਸੈਲੀਬ੍ਰੇਟਰੀ ਮੂਡ ਸੀ। ਹਾਲਾਂ ਅਸੀਂ ਉਸ ਦੇ ਉੱਤੇ ਹਮੇਸ਼ਾ ਹੀ ਇਹਨਾਂ ਸਾਰੇ ਦਿਨਾਂ 'ਚ ਕੌਸ਼ਨ ਦੀ ਅਪਰੋਚ ਵੀ ਦੇ ਰਹੇ ਹਾਂ, ਔਰ ਉਸ ਦੇ ਉੱਤੇ ਅਸੀਂ ਗੱਲ ਵੀ ਕਰਾਂਗੇ। ਲੇਕਿਨ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੇ ਹਫ਼ਤਾ ਪਹਿਲਾਂ ਤੱਕ ਆਪਣਿਆਂ 'ਚ ਵੀ ਕੁਛ ਜਿਹੜੇ ਨੇ ਇਸ ਕਿਸਮ ਦੇ ਸੀ ਕਿ ਜੀ ਇੰਡੀਆ ਤਾਂ ਹੁਣ ਵੱਡੀ ਗਲੋਬਲ ਪਾਵਰ ਬਣ ਗਈ, ਸਟ੍ਰੈਟੇਜਿਕ ਪਾਰਟਨਰਸ਼ਿਪ ਹੈ, G20 'ਚ ਸਾਰੇ ਗਏ, ਉੱਥੇ ਕੋਈ ਬੋਲਿਆ ਨਹੀਂ ਹੈ, ਉਹ ਈਵਨ ਉਹਨੂੰ ਪ੍ਰੈਸ ਕਾਨਫਰੰਸ ਨਹੀਂ ਬਾਈਡਨ ਨੂੰ ਕਰਨ ਦਿੱਤੀ। ਅਮਰੀਕਾ ਜਿਹੜਾ ਹੈ ਉਹ ਇੰਡੀਆ ਦੀ ਖਾਤਰ ਹੁਣ ਉਹ ਘੱਟ ਗਿਣਤੀਆਂ ਸਿੱਖਾਂ ਜਾਂ ਕਸ਼ਮੀਰੀਆਂ ਜਾਂ ਮੁਸਲਮਾਨਾਂ ਦੀ ਗੱਲ ਨਹੀਂ ਕਰੇਗਾ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਪਰਦੇ ਦੇ ਪਿੱਛੇ ਕੀ ਚੱਲ ਰਿਹਾ ਹੁੰਦਾ ਹੈ, ਉਹ ਅਕਾਲ ਪੁਰਖ ਦੇ ਕੋਲ ਹੁੰਦਾ ਹੈ। ਕਦੋਂ ਕਿਸੇ ਨੂੰ ਧਰਤੀ ਤੋਂ ਚੁੱਕ ਕੇ ਅਸਮਾਨ ਤੇ ਲੈ ਜਾਣਾ ਤੇ ਕਦੋਂ ਅਰਸ਼ ਤੋਂ ਫਰਸ਼ ਤੇ ਪਟਕਾ ਦੇਣਾ, ਉਸ ਨੂੰ ਅਸੀਂ ਬੜੀ ਚੰਗੀ ਤਰ੍ਹਾਂ, ਉਹ ਭਾਵੇਂ ਰਾਜਾ ਔਰ ਰੰਕ ਦੀ ਗੱਲ ਹੋਏ ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਭਾਈ ਨਦਰੋ ਪੁੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ, ਕਿ ਜੇ ਰੱਬ ਨੂੰ ਨਾ ਮਨਜ਼ੂਰ ਹੋਏ ਤਾਂ ਜਿਹੜੇ ਸੁਲਤਾਨ ਨੇ, ਬਾਦਸ਼ਾਹ ਨੇ, ਉਹ ਘਾਹ ਖਾਣ ਤੇ ਮਜਬੂਰ ਹੁੰਦੇ ਨੇ, ਔਰ ਦਰ ਉਹ ਜੇ ਭਿੱਖਿਆ ਵੀ ਮੰਗਣ ਤਾਂ ਉਹਨਾਂ ਦੇ ਉਸ ਠੂਠੇ ਦੇ ਵਿੱਚ ਕੋਈ ਜਿਹੜਾ ਉਹ ਭਿੱਖਿਆ ਵੀ ਜਿਹੜਾ ਉਹਨਾਂ ਨੂੰ ਦੇਣ ਨੂੰ ਤਿਆਰ ਨਹੀਂ ਹੁੰਦਾ। ਔਰ ਇਹੀ ਹੈ ਕਿ ਵੀ ਧਰਤੀ ਨੂੰ ਤੋਂ ਚੁੱਕ ਕੇ ਅਸਮਾਨ ਤੇ ਲਿਜਾਣ ਵਾਲਾ ਵੀ ਉਹੀ ਹੈ। ਔਰ ਬਹੁਤ ਵਾਰ ਹੁੰਦਾ ਇਹ ਹੈ ਕਿ ਜਦੋਂ ਤੁਸੀਂ ਹਿਊਮਿਲਿਟੀ ਦੇ ਨਾਲ ਇੰਡੀਵਿਜੂਅਲ ਲਾਈਫ 'ਚ ਵੀ, ਔਰ ਜਦੋਂ ਅਸੀਂ ਪੋਲੀਟੀਕਲ ਸਿਸਟਮ ਵੀ ਦੇਖਦੇ ਹਾਂ, ਜਿਹੜੇ ਸਿਸਟਮ ਲੰਬਾ ਵਕਤ ਸਰਵਾਈਵ ਕੀਤੇ ਨੇ, ਠੀਕ ਹੈ ਹਰ ਸਿਸਟਮ ਦੀਆਂ ਖਾਮੀਆਂ ਵੀ ਰਹੀਆਂ, ਬਾਦਸ਼ਾਹੀ ਸਿਸਟਮ 'ਚ ਜ਼ੁਲਮ ਵੀ ਹੋਣਗੇ, ਪਰ ਫਿਰ ਵੀ ਜਿੱਥੇ ਅਦਲ ਹੁੰਦਾ ਹੈ, ਇਨਸਾਫ ਹੁੰਦਾ ਹੈ, ਉਹ ਸੁਸਾਇਟੀਜ਼ ਜਿਹੜੀਆਂ ਨੇ ਲੰਬਾ ਵਕਤ ਸਰਵਾਈਵ ਕਰਦੀਆਂ ਨੇ, ਔਰ ਰਜੀਮ ਵੀ ਲੰਮਾ ਵਕਤ ਸਰਵਾਈਵ ਕਰਦੇ ਨੇ। ਤੇ ਜਦੋਂ ਤੁਸੀਂ ਮਹਿਜ਼ ਧੱਕੇ ਦੇ ਉੱਤੇ ਉਤਰ ਆਉਂਦੇ ਹੋ, ਤੁਸੀਂ ਸਮਝਦੇ ਹੋ ਕਿ ਭਾਈ ਤੁਹਾਡੇ ਕੋਲ ਤਾਕਤ ਹੈ ਔਰ ਤੁਸੀਂ ਜਿਹੜਾ ਉਸ ਦਾ ਅੰਨਾ ਇਸਤੇਮਾਲ ਕਰੋ, ਤਾਂ ਫਿਰ ਉਹ ਮੈਨੂੰ ਹਬੀਬ ਜ਼ਾਲਬ ਜਿਹੜੇ ਪਾਕਿਸਤਾਨ ਦੇ ਬੜੇ ਲੋਕ ਸ਼ਾਇਰ ਹੋਏ ਨੇ, ਜਿਹੜਾ ਉਹਨਾਂ ਨੇ ਜਦੋਂ ਉਹ ਵੰਗਾਰਦੇ ਸੀ ਫੌਜੀ ਡਿਕਟੇਟਰਾਂ ਨੂੰ, ਉਹ ਅਯੂਬ ਖਾਨ ਹੋਏ, ਉਹ ਯਹੀਆ ਖਾਨ ਹੋਏ, ਜਾਂ ਜ਼ਿਆਉਲ ਹੱਕ ਦੇ ਜ਼ਮਾਨੇ ਤੱਕ, ਤੇ ਉਸ ਦੇ ਉੱਤੇ ਉਹਨਾਂ ਦਾ ਇੱਕ ਬੜਾ ਪਪੂਲਰ ਕਪਲਟ ਹੈ ਕਿ ਵੀ ਜਦੋਂ ਫੌਜੀ ਡਿਕਟੇਟਰ ਮਾਰਸ਼ਲ ਲਾਅ ਜਾਂ ਉਸ ਆਪਣੀ ਤਾਕਤ ਦੇ ਨਸ਼ੇ 'ਚ ਹੁੰਦੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਵੀ ਤੁਮਸੇ ਪਹਿਲੇ भी एक शख्स जो यहाँ तख्ते नशीं था उसको भी अपने खुदा होने का इतना ही यकीन था कि भाई ਜਿਹੜਾ ਤੇਰੇ ਤੋਂ ਪਹਿਲਾਂ ਵੀ ਇੱਥੇ ਬੈਠਾ ਸੀ, ਜਿਸ ਹੰਕਾਰ 'ਚ ਉਹ ਸੀ, ਉਹਨੂੰ ਵੀ ਲੱਗਦਾ ਸੀ ਵੀ ਉਹ ਰੱਬ ਹੈ, ਤੇ ਅੱਜ ਤੈਨੂੰ ਵੀ ਲੱਗਦਾ ਵੀ ਤੂੰ ਰੱਬ ਹੈ। ਹੁਣ ਇਹ ਤਿਕੜੀ ਜਿਹੜੀ ਖੂਨੀ ਇਹਨਾਂ ਦੀ ਮੋਦੀ ਔਰ ਅਮਿਤ ਸ਼ਾਹ ਔਰ ਅਜੀਤ ਡੋਵਲ ਦੀ, ਇਹਨਾਂ ਨੇ ਸਮਝਿਆ ਪਿਛਲੇ 9 ਸਾਲਾਂ ਦੇ ਵਿੱਚ ਜਿਸ ਕਿਸਮ ਦਾ ਇਹਨਾਂ ਨੇ ਆਪਣਾ ਸਾਰਾ ਵਿਹਾਰ ਆਮ ਘੱਟ ਗਿਣਤੀਆਂ ਨਾਲ ਤਾਂ ਜੋ ਕਰ ਹੀ ਰਹੇ ਨੇ, ਉਹ ਤਾਂ ਅਸੀਂ ਰੋਜ਼ਾਨਾ ਦੁਹਰਾਉਂਦੇ ਹਾਂ। ਭਾਰਤ ਦੇ 20-22 ਕਰੋੜ ਮੁਸਲਮਾਨਾਂ ਨਾਲ ਕੀ ਹੋ ਰਿਹਾ ਹੈ, ਕਸ਼ਮੀਰ ਦੇ ਵਿੱਚ ਕੀ ਕਰ ਰਹੇ ਨੇ, ਸਿੱਖ ਕੌਮ ਦੇ ਨਾਲ ਕੀ ਹੋ ਰਿਹਾ, ਪਰ ਜੇ ਤੁਸੀਂ ਕੁੱਲ ਮਿਲਾ ਕੇ ਉੱਥੋਂ ਦੇ ਗਰੀਬਾਂ ਦੀ, ਉਹ ਦਲਿਤ ਹੋਣ, ਉਹ ਆਦੀਵਾਸੀ ਹੋਣ, ਉਹ ਸ਼ਡਿਊਲ ਟਰਾਈਬ ਹੋਣ, ਉਹਨਾਂ ਦਾ ਹਾਲ ਵੀ ਦੇਖੋ, ਅਨਇੰਪਲੋਇਮੈਂਟ ਦਾ ਲੈਵਲ ਅਦਰਵਾਈਜ਼ ਤੇ ਬਦਤਰ ਹੈ। ਪਰ ਜੇ ਤੁਸੀਂ ਹਰ ਚੀਜ਼ ਨੂੰ ਜਦੋਂ ਤੁਸੀਂ ਲੋਕਾਂ ਨੂੰ ਭਰਮਾਉਣਾ, ਉਦੋਂ ਤੁਸੀਂ ਵੱਡੀ ਜਿਹੜੀ ਹੈ ਮੋਟੀ ਗੱਲ ਕਰੋ, ਜਿਵੇਂ ਹਰ ਇੱਕ ਦੇ ਅਕਾਊਂਟ 'ਚ 15-15 ਲੱਖ ਰੁਪਈਏ ਲਿਆਉਣ ਦੀ ਗੱਲ ਸੀ, ਤੇ ਜਦੋਂ ਤੁਸੀਂ ਮੁਕਰਨਾ ਔਰ ਤੇ ਉਹ ਅਮਿਤ ਸ਼ਾਹ ਨੂੰ ਜਦੋਂ ਰਿਮਾਈਂਡ ਕਰਾਇਆ ਗਿਆ ਇਹ ਬਿੱਲੇ ਰੰਗੇ ਦੀ ਜੋੜੀ ਦਾ ਜਿਹੜਾ दूसरा खूनी चेहरा है, तो कहता अरे भाई ये तो एक जुमला था भी ਤੁਹਾਡੇ ਲਈ ਕੋਈ ਜਿਹੜਾ ਮੂੰਹ ਕੱਢਿਆ ਲਫ਼ਜ਼ ਹੈ ਉਸ ਦੀ ਉਨੀ ਅਹਿਮੀਅਤ ਵੀ ਨਹੀਂ ਹੈ ਜਿੰਨੀ ਥੁੱਕ ਦੀ ਵੈਲਿਊ ਹੁੰਦੀ ਹੈ। ਥੁੱਕ ਨੂੰ ਵੀ ਘੱਟੋ ਘੱਟ ਉਹ ਇੱਕ ਟੈਸਟ ਦੇ ਲਈ ਉਹਦੇ ਤਾਂ ਰੱਖਿਆ ਜਾਂਦਾ, ਉਹ ਵੀ ਤੁਹਾਡੀਆਂ ਸਰੀਰ ਦੀਆਂ ਬਿਮਾਰੀਆਂ ਤੁਹਾਡੀਆਂ ਦੱਸ ਰਹੀ ਹੁੰਦੀ ਹੈ। ਸੋ ਜਦੋਂ ਇਸ ਲੈਵਲ ਦੇ ਰਜੀਮ ਹੁੰਦੇ ਨੇ ਔਰ ਜਿਸ ਅੰਦਾਜ਼ ਦੇ ਵਿੱਚ G20 ਤੋਂ ਬਾਅਦ, ਹਾਲਾਂ ਵਰਤਾਰਾ ਤਾਂ ਇਹਨਾਂ ਦਾ ਲੰਬੇ ਵਕਤ ਤੋਂ ਇਵੇਂ ਚੱਲ ਰਿਹਾ ਸੀ ਕਿ ਜੀ ਅਸੀਂ ਐਜ਼ ਇਫ ਜਿਹੜਾ ਉਹ ਦੁਨੀਆ ਦੀ ਪਾਵਰ ਬਣ ਗਿਆ, ਰੀਜਨਲ ਪਾਵਰ ਬਣ ਗਿਆ, ਹੁਣ ਤਾਂ ਵਿਸ਼ਵ ਗੁਰੂ ਬਣ ਗਏ ਸੀ। ਔਰ ਬਿਲਕੁਲ ਬੇਪਰਵਾਹੀ ਨਾਲ ਉਹਨਾਂ ਨੇ ਇਹੀ ਨਹੀਂ ਵੀ ਘੱਟ ਗਿਣਤੀਆਂ ਨੂੰ ਤਾਂ ਇੱਕ ਪਾਸੇ ਰੱਖ ਦਿਓ, ਵਿਦਨ ਸਿਸਟਮ ਜਿਵੇਂ ਉਹਨਾਂ ਨੇ ਕਿ ਜੀ ਹੁਣ ਇੰਡੀਆ ਨਹੀਂ ਹੁਣ ਭਾਰਤ ਹੈ, ਉਸ ਦੇ ਥੱਲੇ ਕਨਸਟੀਟਿਊਸ਼ਨ ਜਦੋਂ ਇਹਨਾਂ ਨੇ ਨਵੀਂ ਬਿਲਡਿੰਗ ਦੇ ਵਿੱਚ ਗਏ ਔਰ ਜਿਹੜੀਆਂ ਕਾਪੀਆਂ ਦਿੱਤੀਆਂ ਗਈਆਂ
ਉਹਦੇ 'ਚ ਇੰਡੀਆ ਦੇ ਸੈਕੂਲਰ ਔਰ ਸੋਸ਼ਲਿਸਟ ਹੋਣ ਦੀ ਲਾਈਨ ਵਿੱਚੋਂ ਕੱਢੀ ਹੋਈ ਸੀ, ਕਿਉਂਕਿ ਇਹ ਬਾਅਦ 'ਚ ਆਈ ਸੀ ਕਨਸਟੀਟਿਊਸ਼ਨਲ ਅਮੈਂਡਮੈਂਟ ਨਾਲ ਇੰਦਰਾ ਗਾਂਧੀ ਦੇ ਜ਼ਮਾਨੇ 'ਚ। ਜਦੋਂ ਪੁੱਛਿਆ ਗਿਆ ਉਹ ਕਹਿੰਦੇ ਜੀ ਨਹੀਂ, ਜਿਹੜਾ ਡਰਾਫਟ ਓਰੀਜਨਲ 26 ਜਨਵਰੀ 1950 ਨੂੰ ਸੀ ਕਨਸਟੀਟਿਊਸ਼ਨ ਦਾ, ਉਹਦੇ 'ਚ ਜਿਹੜਾ ਉਹ ਸੈਕੂਲਰ ਔਰ ਸੋਸ਼ਲਿਸਟ ਨਹੀਂ ਸੀ ਲਿਖਿਆ। ਯਾਨੀ ਜਿਹੜੀ ਬਿਲਕੁਲ ਇਹਨਾਂ ਦੀ ਲਾਈਨ ਉਸ ਨੂੰ ਇੱਕ ਹਿੰਦੂ ਨੇਸ਼ਨ, ਹਿੰਦੂ ਰਾਸ਼ਟਰ ਬਣਾਉਣ ਦੀ ਹੈ, ਉਹਦੇ ਬਿਲਕੁਲ ਕਰੀਬ ਪਹੁੰਚੇ ਹੋਏ। ਉਹਨਾਂ ਨੂੰ ਲੱਗਦਾ ਸੀ ਕਿ ਵੀ ਇੱਥੇ ਅਸੀਂ ਜੋ ਮਰਜ਼ੀ ਕਰੀਏ, ਜਿਵੇਂ ਅਸੀਂ ਜਿਹੜਾ ਜੈਨੋਸਾਈਡ ਤੋਂ ਬਾਅਦ ਇੱਕ ਜਦੋਂ ਹੁਣ ਮੋਦੀ ਅਮਰੀਕਾ ਦੀ ਧਰਤੀ ਤੇ ਉਤਰਦਾ ਹੈ, ਉਹ ਉਹੀ ਦਿਨ ਸੀ 18 ਜੂਨ ਦਾ, ਜਿਸ ਦਿਨ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਔਰ ਉਹੀ 4 ਦਿਨ ਨੇ ਉਹਦੇ ਸਟੇ ਦੇ, ਜਦੋਂ ਮਨੀਪੁਰ ਦੇ ਵਿੱਚ 400 ਤੋਂ ਜ਼ਿਆਦਾ ਚਰਚ ਸਾੜੇ ਜਾ ਰਹੇ ਨੇ। ਕੁਕੀ ਟਰਾਈਬ ਜਿਹੜਾ ਲੱਖ ਦੇ ਕਰੀਬ ਬੰਦਾ ਘਰੋਂ ਬੇਘਰ ਕੀਤਾ ਹੋਇਆ, ਔਰ ਖੁੱਲ੍ਹੇਆਮ ਜਿਹੜੀ ਹੈ ਫੌਜ ਔਰ ਦੂਸਰੀ ਉਹਨਾਂ ਦੀਆਂ ਬੀਬੀਆਂ ਨਾਲ, ਬੱਚਿਆਂ ਨਾਲ ਕੀ ਸਲੂਕ ਕਰ ਰਹੀ ਹੈ। ਔਰ ਉਹ ਬਿਲਕੁਲ ਉਸ ਨੂੰ ਕੋਈ ਲਫ਼ਜ਼ ਤੱਕ ਨਹੀਂ, ਅੱਜ ਤੱਕ ਮਨੀਪੁਰ ਦੇ ਉੱਤੇ ਕੋਈ ਲਫ਼ਜ਼ ਉਹਦੇ ਮੂੰਹੋਂ ਨਹੀਂ ਨਿਕਲਿਆ ਹੈ ਅਜੇ ਤੱਕ। ਜਿਹੜਾ ਉੱਥੇ ਜੋ ਈਵਨ ਵਿਦਨ ਵੀ ਜਿਹਨਾਂ ਉਹ ਪ੍ਰਵਾਨ ਕੁੜੀਆਂ ਨੂੰ ਸੱਦ ਕੇ ਆਪਣਾ ਜਦੋਂ ਮੈਡਲ ਜਿੱਤ ਕੇ ਆਈਆਂ ਆਪਣੀ ਕੋਠੀ 'ਚ, ਉਹਨੇ ਕਿਹਾ ਜੀ ਇਹ ਦੇਸ਼ ਕੀ ਬੇਟੀਆਂ ਔਰ ਫਲਾਣਾ ਢਿਮਕਾ, ਉਹ ਵਿਚਾਰੀਆਂ ਜੰਤਰ ਮੰਤਰ ਤੇ ਉਹਨਾਂ ਦੀ ਖਿੱਚ ਧੂ ਪੁਲਿਸ ਕਰਦੀ ਰਹੀ। ਦੂਸਰਾ ਰਿਹਾ ਉਹ ਗੁੰਡਾ ਜਿਹੜਾ ਉਹ ਬ੍ਰਿਜ ਬੋਨ ਕੇ ਕੌਣ ਹੈ, ਉਹਦੇ ਖਿਲਾਫ ਐਕਸ਼ਨ ਕੀ ਲੈਣਾ ਸੀ, ਇੱਕ ਲਫ਼ਜ਼ ਤੱਕ ਨਹੀਂ ਕਿਹਾ ਗਿਆ। ਸੋ ਜਦੋਂ ਇਹ ਪਾਰਟ ਹੁੰਦਾ ਹੈ, ਔਰ ਇਹ ਕਿਉਂਕਿ ਮੈਂ ਇਸ ਨੂੰ ਇਸ ਲਈ ਵੀ ਇੱਕ ਆਪਣੇ ਜੀਵਨ ਦੇ ਵਿੱਚ ਮੈਂ ਸਮਝਦਾ ਕਿ ਵੀ ਰੂਹਾਨੀਅਤ ਹੀ ਡਿਸਾਈਡ ਕਰਦੀ ਹੈ, ਤੇ ਇਹ ਰੂਹਾਨੀਅਤ ਦਾ ਹੀ ਸਿਧਾਂਤ ਹੈ। ਔਰ ਅਕਾਲ ਪੁਰਖ ਨੂੰ ਦੇ ਵਿੱਚ ਯਕੀਨ ਰੱਖਣ ਵਾਲੀ ਹਰ ਕੌਮ, ਉਹ ਸਿੱਖ ਨੇ, ਮੁਸਲਮਾਨ ਨੇ, ਕ੍ਰਿਸਚਨ ਨੇ ਜਾਂ ਹਿੰਦੂ ਵੀ, ਜਿਹੜੇ ਰੱਬ ਦੇ ਵਿੱਚ ਕਿਸੇ ਰੂਪ 'ਚ ਵੀ ਯਕੀਨ ਰੱਖਦੇ ਹੋਣਗੇ, ਉਹ ਇਹ ਜ਼ਰੂਰ ਮੰਨਦੇ ਨੇ, ਜਿਹਨੂੰ ਸਾਡੇ ਗੁਰੂ ਸਾਹਿਬਾਨ ਨੇ ਯਾਦ ਦਹਾਨੀ ਕਰਵਾਈ ਕਿ ਖਾਲਕ ਖਲਕ ਮੈਂ ਖਾਲਕ ਪੂਰ ਰਹੋ ਸਭ ਥਾਈਂ, ਕਿ ਖਾਲਕ ਜਿਹੜਾ ਹੈ ਉਹ ਖਲਕਤ ਦੇ ਵਿੱਚ ਵਸਦਾ ਹੈ। ਭਾਈ ਨੰਦ ਲਾਲ ਜੀ ਦਾ ਰਹਿਤਨਾਮਾ ਯਾਦ ਕਰਵਾਉਂਦਾ ਹੈ ਕਿ ਭਾਈ ਜਦੋਂ ਖਲਕਤ ਦੁਖੀ ਹੁੰਦੀ ਹੈ, ਫਿਰ ਖਾਲਕ ਦੀ ਦਰਗਾਹ ਦੇ ਵਿੱਚ ਗੁਜ਼ਾਰਿਸ਼ ਹੁੰਦੀ ਹੈ, ਅਪੀਲ ਹੁੰਦੀ ਹੈ, ਅਰਦਾਸ ਹੁੰਦੀ ਹੈ, ਤੇ ਫਿਰ ਖਾਲਕ ਜਿਹੜਾ ਉਹ ਉਸ ਕਿਸਮ ਦਿਆਂ ਨੂੰ ਹੰਕਾਰੀਆਂ, ਨਿੰਦਕਾਂ ਪਿੱਠ ਦੇ, ਫਿਰ ਉਹਨਾਂ ਦੇ ਵੱਲ ਰੱਬ ਦੀ ਪਿੱਠ ਹੁੰਦੀ ਹੈ ਹੰਕਾਰੀਆਂ ਦੇ, ਨਿੰਦਕਾਂ ਦੀ, ਔਰ ਫਿਰ ਅਦਲ ਦਾ ਰਸਤਾ ਖੁੱਲਦਾ। ਔਰ ਇਹ ਇੱਕ ਹਫ਼ਤੇ ਦੇ ਵਰਤਾਰੇ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਸੋ ਇਸ ਨੇ ਹੋਪ ਦਿੱਤੀ। ਔਰ ਇਹੀ ਜਦੋਂ ਅੱਜ ਭਾਈ ਗੁਰਦੇਵ ਸਿੰਘ ਜੀ ਔਰ ਉਹਨਾਂ ਦੀ ਸਿੰਘਣੀ ਸਾਹਿਬਾਂ ਭੈਣ ਜੀ ਜਸਵਿੰਦਰ ਕੌਰ ਕਹਿ ਰਹੇ ਸੀ ਕਿ ਖਾਲਿਸਤਾਨ ਛੇਤੀ ਬਣੇ, ਮੈਂ ਕਿਹਾ ਬਣਾਉਣਾ ਤਾਂ ਸਾਨੂੰ ਆਪ ਨੂੰ ਹੀ ਪੈਣਾ, ਲੇਕਿਨ ਜਿਸ ਕਿਸਮ ਦੇ ਹਾਲਾਤ ਨੇ ਇਹਨੇ ਸਾਨੂੰ ਲਿਆ ਕੇ ਸਾਡੀ ਮੂਵਮੈਂਟ ਨੂੰ ਸੈਂਟਰਲ ਸਟੇਜ ਦੇ ਉੱਤੇ ਖੜਾ ਕਰ ਦਿੱਤਾ। ਔਰ ਇਹ ਸਤਿਗੁਰੂ ਦੀ ਕਲਾ ਹੈ, ਮੈਂ ਸਮਝਦਾ ਵੀ ਟਾਈਮਿੰਗ ਉਹਦੀ ਔਰ ਉਸ ਨੂੰ। ਸੋ ਉਹ ਜਿਹੜੀ ਐਗਜ਼ੂਬਰੇਸ਼ਨ ਸੀ ਆਫ ਹੋਪ, ਆਫ ਕੌਨਫੀਡੈਂਸ, ਵੀ ਕੈਨ ਡੂ ਇਟ, ਉਹ ਅੱਜ ਦੇ ਪ੍ਰੋਟੈਸਟ ਦੇ ਵਿੱਚ ਵੀ ਨਜ਼ਰ ਆ ਰਹੀ ਸੀ। ਔਰ ਉਹਦੇ 'ਚ ਮੈਂ ਈਵਨ ਉਹੀ ਉਤਸ਼ਾਹ ਆਪਣੇ ਕਸ਼ਮੀਰੀ ਭਰਾਵਾਂ ਜਾਂ ਪਾਕਿਸਤਾਨੀ ਮੀਡੀਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਇਆ ਹੋਇਆ ਸੀ। ਔਰ ਕਿਉਂਕਿ ਦੇਖੋ ਜਦੋਂ ਮੁਲਕ ਅਪ ਟੂ ਡਾਊਨ ਜਾਂਦੇ ਨੇ, ਉਹਨਾਂ ਦੇ ਵਿੱਚ ਇੱਕ ਨਿਰਾਸ਼ਤਾ ਦਾ ਆਲਮ ਵੀ ਹੁੰਦਾ ਹੈ। ਪਾਕਿਸਤਾਨ ਜਿਨ੍ਹਾਂ ਹਾਲਾਤਾਂ 'ਚੋਂ ਪਿਛਲੇ ਕੁਝ ਸਮੇਂ ਤੋਂ ਗੁਜ਼ਰ ਰਿਹਾ ਹੈ, ਇੱਕ ਨਿਰਾਸ਼ਤਾ, ਇੱਕ ਪਾਸੇ ਦਾ ਇੰਡੀਆ ਦਾ ਇੰਨਾ ਖੌਫ, ਔਰ ਉਸ ਨੂੰ ਉੱਥੋਂ ਦੇ ਬੈਠੇ ਪੋਲੀਟੀਸ਼ੀਅਨ ਵੀ ਦੇਖੋ ਜੀ, ਮੋਦੀ ਕਹਾਂ ਲੈ ਗਿਆ ਭਾਰਤ ਕੋ, ਚੰद्रमा पे ले गया, हम कहाँ आ गए। ਫਿਰ ਉਹਨਾਂ ਨੂੰ ਲੱਗਦਾ ਸੀ ਵੀ ਉਹ ਕਸ਼ਮੀਰ 'ਚ ਵੜ ਕੇ ਉਹਨਾਂ ਨੇ ਅਜੇ 2 ਹਫ਼ਤੇ ਪਹਿਲਾਂ ਰਾਵਲਾਕੋਟ 'ਚ ਕਸ਼ਮੀਰੀ ਐਕਟਿਵਿਸਟ ਮਾਰਿਆ, ਉਸ ਤੋਂ ਪਹਿਲਾਂ ਰਾਵਲਪਿੰਡੀ 'ਚ ਮਾਰਿਆ, ਇਸਲਾਮਾਬਾਦ 'ਚ ਮਾਰਿਆ ਕਸ਼ਮੀਰੀ। ਭਾਈ ਪਰਮਜੀਤ ਸਿੰਘ ਪੰਜਵਾੜ ਨੂੰ ਤਾਂ ਮਈ ਮਹੀਨੇ 'ਚ ਮਾਰਿਆ ਲਾਹੌਰ ਦੇ ਵਿੱਚ। ਔਰ ਉਹ ਬਿਲਕੁਲ ਬੇਬਸੀ, ਕਿਉਂਕਿ ਇੰਡੀਆ ਨੇ ਐਸਾ ਨੈਰੇਟਿਵ ਪਾਕਿਸਤਾਨ ਬਾਰੇ ਸਾਰੇ UN ਦੇ ਤੋਂ ਦੂਜੇ ਤੋਂ ਲੈ ਕੇ ਸਿਰਜਿਆ ਸੀ ਕਿ ਜੀ ਇਹ ਤਾਂ ਐਪੀ ਸੈਂਟਰ ਹੈ ਦਹਿਸ਼ਤਗਰਦੀ ਦਾ। ਹਾਲਾਂ ਉਹਨਾਂ ਦੇ ਕੋਲੋਂ ਕੁਲਭੂਸ਼ਣ ਯਾਦਵ ਤੋਂ ਲੈ ਕੇ ਕ੍ਰੈਡੀਬਲ ਇਨਫੋਰਮੇਸ਼ਨ ਹੋਣ ਦੇ ਬਾਵਜੂਦ। ਸੋ ਜਦੋਂ ਇਹ ਜਿਹੜਾ ਇੱਕ ਵਾਰ ਮੂੰਹ ਪੈਂਦਾ ਹੈ, ਔਰ ਬਹੁਤ ਵਾਰੀ ਹਾਲਾਂ ਸ਼ੇਰ ਬਾਰੇ ਕਿਹਾ ਜਾਂਦਾ ਵੀ ਉਹ ਆਦਮਖੋਰ ਨਹੀਂ ਹੁੰਦਾ, ਪਰ ਜੇ ਇੱਕ ਵਾਰੀ ਉਹ ਆਦਮਖੋਰ ਬਣ ਜਾਏ, ਖਾ ਲੇ ਆਦਮੀ ਕਿਸੇ ਨੂੰ, ਫਿਰ ਉਹਦੇ ਮੂੰਹ ਨੂੰ, ਇਹ ਜਿਹੜਾ ਟਰਮ ਹੈ ਕਿ ਜੀ ਉਹਦੇ ਮੂੰਹ ਨੂੰ ਲਹੂ ਲੱਗ ਗਿਆ, ਫਿਰ ਉਹ ਹਮਲੇ ਕਰਦਾ। ਇਸ ਲਈ ਆਦਮਖੋਰ ਸ਼ੇਰ ਨੂੰ ਜਦੋਂ ਅਸੀਂ ਈਵਨ ਆਪਣੇ ਗੁਰੂ ਸਾਹਿਬਾਨ ਦੇ ਵੇਲੇ ਵੀ ਸ਼ੇਰ ਦੇ ਸ਼ਿਕਾਰ ਦੀ ਗੱਲ ਦੇਖਦੇ ਤੇ ਤੁਸੀਂ ਬਹੁਤ ਵਾਰੀ ਦੇਖੋਗੇ ਕਿ ਸੰਗਤ ਉਸ ਇਲਾਕੇ ਦੀ ਜਾਂ ਆਮ ਲੋਕ ਅਪੀਲ ਕਰਦੇ ਸੀ ਜੀ ਇਸ ਜੰਗਲ ਦੇ ਵਿੱਚ ਇੱਕ ਆਦਮਖੋਰ ਸ਼ੇਰ ਹੈ ਔਰ ਉਹ ਹਮਲੇ ਕਰਦਾ, ਕਿਉਂਕਿ ਫਿਰ ਜੇ ਤੁਸੀਂ ਉਹਨੂੰ ਨਹੀਂ ਡੱਕਦੇ ਤੇ ਉਹ ਆ ਕੇ ਹੋਰਾਂ ਨੂੰ ਖਾਂਦਾ ਸੀ। 6ਵੇਂ ਪਾਤਸ਼ਾਹ ਜਾਂ 10ਵੇਂ ਪਾਤਸ਼ਾਹ ਦੇ
ਜਿਹੜੇ ਸ਼ਿਕਾਰ ਨੇ ਇਸ ਕਿਸਮ ਦੇ ਆਦਮਖੋਰ ਸ਼ੇਰਾਂ ਦੇ ਜਸਟ ਔਨ ਦਾ ਸਾਈਡ ਲਾਈਨ। ਸੋ ਜਿਹਦੇ ਮੂੰਹ ਨੂੰ ਲਹੂ ਲੱਗ ਜਾਂਦਾ ਹੈ ਉਹ ਫਿਰ ਉਸੇ ਲਹੂ ਨੂੰ ਵਾਰ-ਵਾਰ ਪੈਂਦਾ। ਔਰ ਉਹਨਾਂ ਨੂੰ ਇੰਡੀਅਨ ਅਜੀਤ ਡੋਵਲ ਔਰ ਇਹ ਕਾਤਲ ਤਿਕੜੀ ਨੂੰ ਲੱਗਿਆ ਕਿ ਵੀ ਅਸੀਂ ਵੀ ਆਰ ਗੈਟਿੰਗ ਅਵੇ ਵਿਦ ਐਵਰੀਥਿੰਗ ਵਿਦ ਇਨ ਕੰਟਰੀ। ਅਸੀਂ ਹਜ਼ਾਰਾਂ ਜਿਹੜੇ ਨੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨਾਲ 80s 90s 'ਚ ਮਾਰੇ, ਕੀ ਕਰ ਲਿਆ ਸਿੱਖਾਂ ਨੇ ਦੁਨੀਆ ਭਰ 'ਚ ਬੈਠ ਕੇ। ਲੇਕਿਨ ਇਹ ਜਿਹੜਾ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਜਿਵੇਂ ਇਹ ਰੰਗ ਬਦਲਿਆ ਦੁਨੀਆ ਭਰ ਦੇ ਵਿੱਚ, ਔਰ ਮੈਂ ਦੇਖ ਰਿਹਾ ਸੀ ਕਿ ਵੀ ਇਹਦੇ ਬਾਵਜੂਦ ਕਿ ਇੰਡੀਆ, ਵਰਲਡ ਗੁਰੂ, ਗਵਾਂਢੀ ਕੋਈ ਵੀ ਮੁਲਕ ਜਿਹੜਾ ਉਹ ਭਾਰਤ ਦੇ ਨਾਲ ਨਹੀਂ ਖਲੋਤਾ। 5 ਆਈਜ਼ ਤਾਂ ਹੈ ਹੀ ਨੇ ਜਿਨ੍ਹਾਂ ਨੇ ਕਿਹਾ ਕਿ ਵੀ ਕੋਆਪਰੇਟ ਕਰੋ ਕੈਨੇਡਾ ਦੇ ਨਾਲ ਜੋ ਇਨਵੈਸਟੀਗੇਸ਼ਨ ਔਰ ਦੂਸਰੇ। ਔਰ ਈਵਨ ਕੱਲ ਸਟੇਟ ਡਿਪਾਰਟਮੈਂਟ ਦੇ ਆਫੀਸ਼ੀਅਲ ਨੇ, ਉਸ ਤੋਂ ਪਹਿਲਾਂ ਐਂਟਨੀ ਬਲਿੰਕਨ ਨੇ, ਉਸ ਤੋਂ ਪਹਿਲਾਂ ਉਹਨਾਂ ਦੀ ਦੂਸਰੀ ਸਿਕਿਉਰਿਟੀ ਐਡਵਾਈਜ਼ਰ ਨੇ, ਵਾਈਟ ਹਾਊਸ ਸਪੋਕਸਪਰਸਨ ਨੇ, 5 ਨੇ ਰੋ ਅਮਰੀਕਾ ਦੇ ਵਿੱਚ ਅਸੀਂ ਦੇਖਿਆ ਉਹਨਾਂ ਨੇ ਇੰਡੀਆ ਨੂੰ ਕਿਹਾ ਕਿ ਵੀ ਕੋਆਪਰੇਟ ਕਰੋ ਚੁੱਪ ਕਰਕੇ, ਔਰ ਇਹ ਜਿਹੜੀ ਹੈ ਤੁਹਾਡੇ ਦੇ ਉੱਤੇ ਜ਼ਿੰਮੇਵਾਰੀ ਆਉਂਦੀ। ਤੇ ਮੈਂ ਦੇਖ ਰਿਹਾ ਸੀ, ਮੈਂ ਕਿਹਾ ਇੰਡੀਆ ਦੇ ਹੱਕ 'ਚ ਕਿਸੇ ਨੇ ਰਸ਼ੀਆ ਤੋਂ ਹੀ ਬਿਆਨ ਦਵਾ ਦਿੰਦਾ, ਇੱਕ ਚੋਰ ਦਾ ਯਾਰ ਚੋਰ ਹੀ ਬਣ ਜਾਂਦਾ। ਪਰ ਚਲੋ ਚੋਰ ਦਾ ਯਾਰ ਚੋਰ ਨਹੀਂ, ਵੈਸੇ ਤਾਂ ਉਹ ਮੂਸੇ ਦਾ ਗਵਾਹ ਡੱਡੂ ਜ਼ਰੂਰ ਬਣ ਜਾਂਦਾ। ਤੇ ਉਹ ਡੱਡੂ ਇੱਕ ਸ੍ਰੀਲੰਕਾ ਉਹਨਾਂ ਨੂੰ ਲੱਭਿਆ। ਹੁਣ ਦਿਲਚਸਪ ਗੱਲ ਇਹ ਹੈ, ਮੈਂ ਐਸ ਜੈ ਸ਼ੰਕਰ ਕਿਵੇਂ 10 ਸਾਲ ਬੁੱਢਾ ਹੋ ਗਿਆ ਨਾ ਇਸ ਹਫ਼ਤੇ 'ਚ ਇਹਦੀ ਗੱਲ ਕਰਨ ਤੋਂ ਪਹਿਲਾਂ, ਜਦੋਂ ਅਸੀਂ ਜਸਟਿਨ ਟਰੂਡੋ ਦੀ ਗੱਲ ਕਰਦੇ ਹਾਂ, ਜਸਟਿਨ ਟਰੂਡੋ ਇੱਕ ਨੋਬਲ ਸੋਲ ਹੈ। ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਜੀ ਉਹਨੇ ਸਿੱਖਾਂ ਦੇ ਹੱਕ 'ਚ ਜਾਂ ਜਸਟਿਸ ਦੇ ਹੱਕ ਜਾਂ ਫਰੀडम ਦੇ ਹੱਕ 'ਚ ਗੱਲ ਕੀਤੀ, ਕਿਉਂਕਿ ਬਹੁਤਿਆਂ ਦੀ ਮੈਮਰੀ ਹੁੰਦੀ ਨਹੀਂ ਲੰਮੀ, ਪੜ੍ਹਨ ਦਾ ਵੀ ਸ਼ੌਕ ਨਹੀਂ ਹੁੰਦਾ। 2 ਕ੍ਰੂਸ਼ਲ ਮੁੱਦਿਆਂ ਦੇ ਉੱਤੇ ਜਸਟਿਨ ਟਰੂਡੋ ਨੇ, ਜਿਹਨੂੰ ਕਹਿੰਦੇ ਨੇ ਕਿ ਕੈਨੇਡਾ ਦੀ ਜਿਹੜੀ 200-250 ਸਾਲ ਦੀ ਹਿਸਟਰੀ ਹੈ, ਉਹਦੇ ਜਿਹੜੇ ਵੱਡੇ ਬਲੰਡਰ ਹੋਏ, ਜਿਹਦੇ ਲਈ ਹਰ ਸੁਸਾਇਟੀ ਸ਼ਰਮਿੰਦਾ ਹੁੰਦੀ ਹੈ ਜੋ ਉਹਦੇ ਤੋਂ ਗਲਤੀ ਹੋਈ ਹੁੰਦੀ ਹੈ, ਉਹਨੇ ਸਮੂਹਕ ਤੌਰ ਤੇ ਪਾਰਲੀਮੈਂਟ 'ਚ ਖਲੋ ਕੇ ਪਾਰਲੀਮੈਂਟਰੀ ਤਰੀਕੇ ਨਾਲ ਮੁਆਫੀ ਮੰਗੀ ਲੋਕਾਂ ਤੋਂ। ਇੱਕ ਨੇਟਿਵਸ ਤੋਂ ਜਿਨ੍ਹਾਂ ਦੇ ਬਾਰੇ ਆਇਆ ਕਿ ਭਾਈ ਉਹਨਾਂ ਨਾਲ ਕੀ ਹੁੰਦਾ ਰਿਹਾ, ਉਹਨਾਂ ਦੇ ਬੱਚੇ ਕਿਵੇਂ ਕੱਢ ਕੇ ਸਕੂਲਾਂ 'ਚੋਂ, ਚਰਚਿਜ਼ ਨੇ ਦੂਜਿਆਂ ਨੇ ਕੀ ਕੀਤਾ ਉਹਦੇ ਲਈ। ਦੂਸਰਾ, ਜਦੋਂ ਸਿੱਖ ਸਭ ਤੋਂ ਪਹਿਲਾਂ ਕਾਮਾਗਾਟਾ ਮਾਰੂ, ਜਿਹਨੂੰ ਗੁਰੂ ਨਾਨਕ ਜਹਾਜ਼, ਜਿਹਦਾ ਨਾਮ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੇ ਰੱਖਿਆ ਸੀ, ਉਸ ਦੇ ਲਈ ਪਿਛਲੇ ਵਰ੍ਹਿਆਂ ਜਸਟਿਨ ਟਰੂਡੋ ਨੇ ਪਾਰਲੀਮੈਂਟ 'ਚ ਪ੍ਰੋਪਰ ਫਾਰਮਲ ਫਾਰਮ 'ਚ ਉਸ ਦਿਨ ਨੂੰ ਹੁਣ ਯਾਦ ਕੀਤਾ ਜਾਂਦਾ ਹੈ ਕਿ ਇਹ ਮਾਫੀ। ਫਿਰ ਕੱਲਾ ਇਹੀ ਨਹੀਂ ਹੈ, ਬੰਦਾ ਕੋਈ ਕਹਿੰਦਾ ਜੀ ਇੱਕ ਚੀਜ਼ 400 ਸਾਲ ਪਹਿਲਾਂ ਹੋਈ, ਇੱਕ 100 ਸਾਲ ਪਹਿਲਾਂ ਹੋਈ, ਉਹਦੇ ਤੁਹਾਡੇ ਸਾਹਮਣੇ ਕੋਈ ਜਿਹੜੇ ਹੈ ਉਹਦੇ ਲਈ ਤੁਹਾਨੂੰ ਕੋਈ ਕਿਤੇ ਜਵਾਬਦੇਹ ਨਹੀਂ ਬਣਾਇਆ ਜਾ ਸਕਦਾ ਵੀ ਇਹ ਤਾਂ ਜਸਟ ਪੁਟਿੰਗ ਦਾ ਲਿਡ ਔਨ ਦਾ ਪਾਸਟ ਹਿਸਟਰੀ। ਤਮਿਲ ਜੈਨੋਸਾਈਡ, ਹੁਣ ਅਸੀਂ ਦੇਖਦੇ ਹਾਂ ਵੀ ਉਹੀ ਤਮਿਲ ਪ੍ਰਭਾਕਰਨ ਜਿਹਨੂੰ ਰਾਹ ਨੇ ਟ੍ਰੇਨਡ ਕੀਤਾ, ਲਿਆਂਦਾ, ਸ੍ਰੀਲੰਕਾ ਦੇ ਵਿੱਚ ਵਾੜਿਆ, ਕਿਵੇਂ ਜਿਹੜਾ ਉਹ ਸਾਰੇ ਨੂੰ ਸਿਹਾਲੀਜ਼ ਔਰ ਉਹਨਾਂ ਨੂੰ ਪੜਵਾਇਆ। ਫਿਰ ਜਦੋਂ ਰਾਜੀਵ ਗਾਂਧੀ ਦਾ ਪੀਰੀਅਡ ਆਇਆ ਜੀ, ਹੁਣ ਸਮਝੌਤਾ ਇਹ ਉਹ, ਭਾਵੇਂ ਉਹਦੀ ਕੀਮਤ ਉਹਨੂੰ ਵੀ ਦੇਣੀ ਪਈ ਰਾਜੀਵ ਗਾਂਧੀ ਨੂੰ ਆਪਣੀ ਜ਼ਿੰਦਗੀ ਦੇ ਨਾਲ, ਲੇਕਿਨ ਫਿਰ ਇਹਨਾਂ ਨੇ ਤਮਿਲਾਂ ਨੂੰ ਡਿਚ ਕਰ ਦਿੱਤਾ। ਸਿਹਾਲੀਜ਼ ਗਵਰਨਮੈਂਟ ਨੇ ਜੋ ਜ਼ੁਲਮ ਕੀਤਾ, ਔਰ ਇਹ ਜਿਹੜਾ ਸ੍ਰੀਲੰਕਾ ਦਾ ਫਾਈਨਲੀ ਜਿਹਨੂੰ ਇਹ 2009 'ਚ ਕਹਿੰਦੇ ਨੇ ਜੀ ਅਸੀਂ ਫਿਨਿਸ਼ ਕਰਤਾ, ਜਾਫਨਾ 'ਚ ਬਹੁਤ ਵੱਡੇ ਪੈਮਾਨੇ ਤੇ ਜੈਨੋਸਾਈਡ ਕੀਤਾ ਗਿਆ ਤਮਿਲਾਂ ਦਾ। ਹੁਣ ਇਸੇ ਹੀ ਜਸਟਿਨ ਟਰੂਡੋ ਦੀ ਅਗਵਾਈ ਦੇ ਵਿੱਚ ਕੈਨੇਡਾ ਦੀ ਪਾਰਲੀਮੈਂਟ ਨੇ ਜਿਹੜਾ 18 ਮਈ ਦਾ ਦਿਨ ਹੈ ਉਹ ਤਮਿਲ ਜੈਨੋਸਾਈਡ ਰਿਮੈਂਬਰੈਂਸ ਡੇ ਵਜੋਂ ਰੈਕਗਨਾਈਜ਼ ਕੀਤਾ। ਅਜੇ ਤੱਕ ਇਹ ਨਵੰਬਰ 84 ਰੈਕਗਨਾਈਜ਼ ਨਹੀਂ ਹੋਇਆ। ਔਰ ਮੈਨੂੰ ਇਹ ਲੱਗਦਾ ਵੀ ਜਿਹੜੀਆਂ ਅਸੀਂ ਮੰਗਾਂ ਹੁਣ ਇਹ ਸਾਰੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਕਰ ਰਹੇ ਹਾਂ, ਉਹਦੇ 'ਚ ਜਸਟਿਨ ਟਰੂਡੋ ਦੀ ਸਰਕਾਰ ਤੋਂ ਇਹ ਵੀ ਮੰਗ ਹੋਣੀ ਚਾਹੀਦੀ ਹੈ ਕਿ ਜਿਵੇਂ ਤੁਸੀਂ 18 ਮਈ ਦਾ ਦਿਨ ਤਮਿਲ ਜੈਨੋਸਾਈਡ ਰਿਮੈਂਬਰੈਂਸ ਡੇ ਦੇ ਤੌਰ ਤੇ ਰੈਕਗਨਾਈਜ਼ ਕੀਤਾ ਪਾਰਲੀਮੈਂਟ 'ਚ, ਔਰ ਇਸ ਬਾਰੇ 'ਚ ਹੀ ਜਦੋਂ 18 ਮਈ ਨੂੰ ਜਸਟਿਨ ਟਰੂਡੋ ਨੇ ਪਾਰਲੀਮੈਂਟ ਨੂੰ ਐਡਰੈਸ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜੀਆਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਟਰੂਡੋ ਔਨ May 18th said that the stories of Tamil Canadians affected by the conflict serve as an enduring reminder that human rights, peace and democracy cannot be taken for granted। ਜੀ ਜੋ ਤਮਿਲਾਂ ਨਾਲ ਹੋਇਆ, ਕਿਉਂਕਿ ਕੈਨੇਡਾ 'ਚ ਵੱਡੀ ਗਿਣਤੀ 'ਚ ਸ੍ਰੀਲੰਕਾ ਦੇ ਤਮਿਲ ਵਸਦੇ ਨੇ, ਉਹਨਾਂ ਦੀ ਲੌਬੀ ਦਾ ਵੀ ਨਤੀਜਾ ਸੀ। ਪਰ ਕਿਉਂਕਿ ਫਰੀडम ਲਵਿੰਗ, ਜਸਟਿਸ ਲਵਿੰਗ ਬੰਦਾ ਹੈ, ਉਹਨੇ ਕਿਹਾ ਇਹ ਜਿਹੜੀਆਂ ਉਹਨਾਂ ਦੀਆਂ ਕਹਾਣੀਆਂ ਨੇ ਤਮਿਲਾਂ ਦੇ ਨਾਲ ਜੋ ਹੋਇਆ, ਉਹ ਦੱਸਦਾ
ਕਿ ਭਾਈ ਇਹ ਅਸੀਂ ਹਿਊਮਨ ਰਾਈਟਸ ਲਈ, ਅਮਨ ਲਈ ਔਰ ਡੈਮੋਕ੍ਰੇਸੀ ਦੇ ਲਈ ਖੜੇ ਹੈ, ਅਸੀਂ ਖਲੋਵਾਂਗੇ ਔਰ ਇਹਨੂੰ ਅਸੀਂ ਫॉर ਗ੍ਰਾਂਟਡ ਨਹੀਂ ਲੈ ਸਕਦੇ। ਹੁਣ ਕਿਉਂਕਿ ਅੱਜ ਵੀ ਸਿਹਾਲੀ ਹਕੂਮਤ ਜਾਂ ਜਿਨ੍ਹਾਂ ਨੇ ਤਮਿਲਾਂ ਦੇ ਉੱਤੇ ਕੀਤੇ ਨੇ ਉਹਨਾਂ ਦੇ ਉੱਤੇ ਵੀਜ਼ਾ ਪਾਬੰਦੀਆਂ ਨੇ। ਕੈਨੇਡਾ ਇੰਟਰਨੈਸ਼ਨਲ ਕੋਰਟ ਦੇ ਆਫ ਜਸਟਿਸ ਤੋਂ ਲੈ ਕੇ ਇੰਟਰਨੈਸ਼ਨਲ ਫੋਰਮ ਤੇ ਮੰਗ ਕਰਦਾ ਹੈ ਵੀ ਇਹ ਜਿਹੜੀ ਗਵਰਨਮੈਂਟ ਹੈ ਜਿਹਨੇ 'ਚ ਉਹਨਾਂ ਨੇ ਕੀਤਾ ਇਹ ਕ੍ਰਿਮੀਨਲ ਐਕਟੀਵਿਟੀਜ਼ ਕੀਤੀਆਂ ਨੇ, ਹੀਨਸ ਕ੍ਰਾਈਮ, ਉਹ ਜਵਾਬਦੇਹ ਬਣਾਏ ਜਾਣ। ਔਰ ਇਹੀ ਜਿਹੜਾ ਮੂਸੇ ਦਾ ਗਵਾਹ ਡੱਡੂ ਤਮਿਲ ਉਹਨਾਂ ਦਾ ਜਿਹੜਾ ਸ੍ਰੀਲੰਕਾ ਦਾ ਫੋਰਨ ਮਿਨਿਸਟਰ ਹੈ ਸਾਬਰੀ, ਉਹਨੇ ਕਿਹਾ ਜੀ ਇਹ ਕੈਨੇਡਾ ਵਾਲੇ ਤਾਂ ਜਿਹੜੇ ਨੇ ਇਹਨਾਂ ਨੇ ਦੇਖੋ ਸਾਡੇ ਤੇ ਵੀ ਲਾਇਆ ਉਹਨਾਂ ਨੇ ਇਹ ਜਿਹੜਾ ਉਹ ਦਾ ਕੈਨੇਡੀਅਨ PM ਹੈਜ਼ ਅ ਵੇ ਆਫ ਕਮਿੰਗ ਆਊਟ ਵਿਦ ਥੀਸ ਆਊਟਰੇਜੀਅਸ ਐਲੀਗੇਸ਼ਨਸ ਵਿਦਆਊਟ ਐਨੀ ਸਪੋਰਟਿੰਗ ਪ੍ਰੂਫ। ਉਹ ਵੀ ਜਿਵੇਂ ਇਹ ਕਹਿੰਦੇ ਸਾਨੂੰ ਪ੍ਰੂਫ, ਉਹਨੂੰ ਸ੍ਰੀਲੰਕਾ ਵਾਲਿਆਂ ਨੂੰ ਜਿਨ੍ਹਾਂ ਨੇ ਹਜ਼ਾਰਾਂ ਤਮਿਲ ਮਾਰਤੇ ਅਜੇ ਉਹ ਸਬੂਤ ਲੱਭ ਰਹੇ ਨੇ। ਸੋ ਇਹ ਸਾਰੇ ਦੇ ਵਿੱਚ ਜਿਹੜਾ ਅਸੀਂ ਸਮਝਦੇ ਹਾਂ ਕਿ ਇਹ ਜਸਟਿਨ ਟਰੂਡੋ ਨੂੰ ਸਿਰਫ ਕਿ ਜੀ ਮੈਂ ਸਿੱਖ ਵੋਟਾਂ ਲਈ 2% ਵੋਟਾਂ ਨੇ ਉਹ ਸਿੱਖਾਂ ਦੇ ਲਈ ਕਰ ਰਿਹਾ, ਇਵੇਂ ਕਾਰਨ ਨਹੀਂ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਵੀ ਇੰਡੀਆ ਦੀ ਜਦੋਂ ਅਸੀਂ ਆਈਸੋਲੇਸ਼ਨ ਦੇਖਦੇ ਹਾਂ, ਜਿਹੜਾ ਇੰਡੀਆ ਸਮਝਦਾ ਸੀ ਕਿ ਜੀ ਉਹਨੇ ਪਾਕਿਸਤਾਨ ਨੂੰ ਆਈਸੋਲੇਟ ਕਰਤਾ, ਇੱਕ ਰੌਕ ਸਟੇਟ ਬਣਾਤਾ, ਸਿੱਖ ਕੌਮ ਉੱਥੇ ਅਸੀਂ ਮਾਰਤੇ, ਬਾਹਰਲਿਆਂ ਨੂੰ ਇੰਨਾ ਬਦਨਾਮ ਕਰਤਾ ਕਿ ਕੋਈ ਆਵਾਜ਼ ਚੁੱਕ ਨਹੀਂ ਸਕਦਾ। ਅੱਜ ਜਸਟਿਨ ਟਰੂਡੋ ਔਰ ਜਿਨ੍ਹਾਂ ਨੂੰ ਕੋਈ ਸ਼ੱਕ ਹੈ ਉਹ ਜਾ ਕੇ ਉਹਦੀ UN ਜਨਰਲ ਅਸੈਂਬਲੀ ਦੇ ਵਿੱਚ ਸਪੀਚ ਦੇਖ ਲੈਣ, ਉਹਦੀ ਬਾਡੀ ਲੈਂਗੁਏਜ, ਉਹਦੀ ਸ਼ਕਲ ਔਰ ਉਹਦੇ ਚ ਵਾਕਈ ਜਦੋਂ ਕਦੇ ਸੁਣੀਦਾ ਸੀ ਕਿ ਇਹਦਾ ਜੀ ਉਹਦਾ ਜਵਾਨ ਪੁੱਤਰ ਚਲਾ ਗਿਆ ਤੇ ਉਹਨਾਂ ਨੇ ਕਹਿਣਾ ਕਿ ਜੀ ਇੱਕ ਰਾਤ ਦੇ ਵਿੱਚ ਹੀ ਉਹ 10 ਸਾਲ ਬੁੱਢਾ ਹੋ ਗਿਆ। ਸੋ ਹੁਣ ਇਹਨੂੰ ਜੈ ਸ਼ੰਕਰ ਨੂੰ, ਜਿਹਨੂੰ ਇੱਕ ਜਿਹੜਾ ਕਦੇ ਇੱਕ ਕਿਸੇ ਪਿੰਡ ਦਾ ਪੰਚ ਵੀ ਨਹੀਂ ਸੀ ਬਣਿਆ, ਸਰਪੰਚ ਤਾਂ ਦੂਰ ਦੀ ਗੱਲ ਹੈ, ਸਿਰਫ ਉਹਦੀ ਹਿੰਦੂਤਵਾ ਆਈਡੀਓਲੋਜੀ ਕਰਕੇ ਜਿਹੜਾ ਉਹਨੂੰ ਰਿਟਾਇਰ ਹੋਣ ਤੋਂ ਬਾਅਦ ਇੰਡੀਅਨ ਫੋਰਨ ਸਰਵਿਸ ਤੋਂ ਮੋਦੀ ਨੇ ਲਿਆ ਕੇ ਸਿੱਧਾ ਫੋਰਨ ਮਿਨਿਸਟਰ ਬਣਾਇਆ। ਔਰ ਜਿਸ ਕਿਸਮ ਦੀ ਐਗਰੈਸਿਵ ਉਹ ਡਿਪਲੋਮੇਸੀ ਤੇ ਕੀ ਕਰਨੀ ਉਹ ਰਿਡੀਕਿਊਲ ਕਰਦਾ ਸੀ। ਕਦੇ ਵੈਸਟ ਨੂੰ ਨੇ ਇਹ ਕਹਿ ਦੇਣਾ ਕਿ ਜੀ ਸਾਨੂੰ ਹੁਣ ਅੱਖਾਂ ਨਾ ਦਿਖਾਓ, ਅਸੀਂ ਪਾਵਰ ਬਣ ਗਏ ਆ, ਅਸੀਂ ਰੂਲਸ ਆਫ ਦਾ ਗੇਮ ਤੁਹਾਡਿਆਂ ਨਾਲ ਸੈੱਟ ਨਹੀਂ ਕਰਾਂਗੇ, ਇਹਨਾਂ ਨਾਲ ਨਹੀਂ। ਜੇ ਰਸ਼ੀਆ ਨੂੰ ਕੰਡੈਮ ਕਰਨ ਦੀ ਗੱਲ ਨਹੀਂ, ਸਾਡੀ ਇੰਡੀਪੈਂਡੈਂਟ ਪਾਲਿਸੀ ਯਾਰ ਫਲਾਣਾ। ਔਰ ਪਾਕਿਸਤਾਨ ਦੇ ਵੀ ਕੁਝ ਲੀਡਰ ਐਪਰੀਸ਼ੀਏਟ ਕਰ, ਦੇਖੋ ਜੀ ਮੋਦੀ ਔਰ ਜੈ ਸ਼ੰਕਰ ਉਹਨੇ ਇਹ ਕਿਹਾ ਉਹ ਕਿਹਾ, ਇਹ ਦੇਖ ਰਹੇ ਸੀ, ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤਰ, ਜਿਹੜਾ ਉਹ ਵਕਤ ਆਏਗਾ। ਔਰ ਉਸ ਦੇ ਸਾਹਮਣੇ ਅਸੀਂ ਦੇਖ ਰਹੇ ਹਾਂ ਵੀ ਅੱਜ ਇੱਕ ਪਾਸੇ ਉਹੀ ਕੌਮ ਜਿਸ ਨੂੰ ਇਹ ਸਮਝਦੇ ਸੀ ਕਿ ਇਹ ਢਾਈ ਟੋਟਰੂ ਇਹਨਾਂ ਨੇ ਚੁੱਪ ਕਰਵਾ ਦਿੱਤਾ ਹੈ, ਉਹ ਸ਼ੇਰਾਂ ਦੀ ਮਾਨਤ ਗੱਜ ਰਹੇ ਸੀ ਵਰਦੇ ਮੀਂਹ ਦੇ ਵਿੱਚ ਵੀ, ਚਾਰ ਚਫੇਰਾ ਆਸਮਾਨ ਤੱਕ ਆਵਾਜ਼ਾਂ ਸੀ। ਔਰ ਅੰਦਰ ਭਿੱਜੀ ਬਿੱਲੀ ਨਹੀਂ, 10 ਸਾਲ ਬੁੱਢਾ ਹੋਇਆ ਜੈ ਸ਼ੰਕਰ ਜਿਹੜਾ ਉਹ ਅੰਮ੍ਰਿਤ ਕਾਲ ਦੀ ਗੱਲ ਕਰ ਰਹੇ ਸੀ। ਉਹ ਇਵੇਂ ਸੀ, ਹਾਲਾਂ ਸਾਹਮਣੇ ਕੁਰਸੀਆਂ ਖਾਲੀ ਸੀ, ਅੱਜ ਲਾਸਟ ਡੇ ਸੀ UN ਜਨਰਲ ਅਸੈਂਬਲੀ ਦਾ। ਸੋ ਪਹਿਲਾ ਜਲੂਸ ਤਾਂ ਇਹਨਾਂ ਦਾ ਇਹੀ ਨਿਕਲਿਆ ਔਰ ਕਿਹਦੇ ਨਾਲ ਇਕੁਅਲ ਮਿਲਿਆ ਜਦੋਂ ਮਾਰਨਿੰਗ ਉਹਨੇ ਐਡਰੈਸ ਕੀਤਾ। ਥਰਡ ਰੇਟ ਇੱਕ ਜਮਾਇਕਾ ਦਾ ਫੋਰਨ ਮਿਨਿਸਟਰ ਬੋਲਿਆ, ਇੱਕ ਭੂਟਾਨ ਦਾ ਬੋਲਿਆ। ਹੁਣ ਉਹ ਇੰਡੀਆ ਜਿਸ ਦੇ ਲਈ 22 ਤਰੀਕ ਰਿਜ਼ਰਵ ਸੀ ਕਿ ਜੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਮੋਦੀ ਨੇ ਐਡਰੈਸ ਕਰਨਾ ਹੈ, ਉਹ G20 ਤੋਂ ਬਾਅਦ ਜਿਹੜੀਆਂ ਉਹਨੇ ਨਵੀਆਂ ਜੈਕਟਾਂ ਸਵਾਈਆਂ ਸੀ ਜਾਂ ਦੂਜੀਆਂ ਨੇ ਕਿ ਵਿਸ਼ਵ ਗੁਰੂ ਪਧਾਰੇਗਾ ਇੱਥੇ ਹਿਲਦਾ, ਉਹ ਤਾਂ ਹਿੰਮਤ ਹੀ ਨਹੀਂ ਪਈ ਤੇ ਇਹਨੂੰ ਵਿਚਾਰੇ 10 ਸਾਲ ਬੁੱਢੇ ਕੀਤੇ ਨੂੰ ਉਹਨਾਂ ਨੇ ਭੇਜਿਆ। 3 ਦਿਨ ਹੋ ਗਏ ਇਹਨਾਂ ਨੂੰ ਆਇਆ, 7 ਦਿਨ ਦਾ ਉਹਦਾ ਅਮਰੀਕਾ ਦਾ ਟੂਰ ਹੈ। ਉਹ ਬਿਲਕੁਲ ਕੋਈ ਪ੍ਰੈਸ ਕਾਨਫਰੰਸ, ਕੋਈ ਦੂਜਾ ਤੀਜਾ ਨਹੀਂ। ਔਰ ਅੰਦਰ ਵੀ ਜਿਵੇਂ ਉਹ ਖਾਲੀ ਕੁਰਸੀਆਂ, ਲਾਸਟ ਡੇ ਅੱਜ ਕੰਕਲੂਡ ਹੋ ਗਿਆ UN ਸੈਸ਼ਨ और वो अमृत काल और शुरू कर रहा है नमस्ते भारत की ओर से नमस्ते, क्योंकि वो हिंदू सैल्यूटेशन भी और कि इंडिया नू भारत कहना है। और फिर वो इस दे उत्ते 78वां सैशन सी ते G20 दे सोले कि जी असी इसलिए एक्सैप्ट कीती क्योंकि भारत इंटरनेशनल अरीना जिम्मेवार। ਉਹ 20 ਮੁਲਕ ਨੇ ਰੋਟੇਸ਼ਨ ਵਾਈਜ਼ ਆਂਦਾ ਹੈ। ਤੁਹਾਡੇ ਤੋਂ ਇੰਡੋਨੇਸ਼ੀਆ ਕਿਹੜਾ ਵਰਲਡ ਪਾਵਰ ਹੈ, ਤੁਹਾਡੇ ਤੋਂ ਪਹਿਲਾਂ ਇੰਡੋਨੇਸ਼ੀਆ ਨੇ ਪ੍ਰੈਜ਼ੀਡੈਂਸੀ ਕੀਤੀ, ਅਗਲੇ ਸਾਲ ਦੀ ਬ੍ਰਾਜ਼ੀਲ ਦੇ ਕੋਲ ਹੈ, ਬ੍ਰਾਜ਼ੀਲ ਕਿਹੜਾ ਵਰਲਡ ਪਾਵਰ ਹੈ। ਲੇਕਿਨ ਇਹ ਜਿਵੇਂ ਦੱਸਣਾ ਕਿ ਵੀ ਇਹ ਪਤਾ ਨਹੀਂ ਇਹਨਾਂ ਨੂੰ ਕੋਈ ਬਰੀਫਿੰਗ ਨਹੀਂ ਹੁੰਦੀ, ਇਹਨਾਂ ਦੀ ਅਕਲ ਰੱਬ ਨੇ ਤਾਂ ਪੁੱਠੀ ਕੀਤੀ ਹੋਈ ਹੈ ਕਿ ਵੀ ਤੁਸੀਂ ਕਿਹਨੂੰ ਬੇਵਕੂਫ ਬਣਾ ਰਹੇ ਹੋ। ਲੋਕ ਹੱਸਦੇ ਨੇ ਜਦੋਂ ਤੁਸੀਂ ਇਹਨਾਂ ਦੇ ਹੁਣਾ ਪਿਛਲੇ ਇੱਕ ਹਫ਼ਤੇ 'ਚ ਜਿੰਨੇ ਰਾਈਟ ਅਪ ਆਏ ਜਾਂ ਦੂਜੇ, ਉਹਨਾਂ ਨੇ ਉਹ ਮੋਦੀ ਨੂੰ ਰਿਡੀਕਿਊਲ ਕੀਤਾ। ਉਹਨਾਂ ਨੇ ਕਿਹਾ ਕਿ ਵੀ ਇਹ ਬਿਲਕੁਲ ਜੋਕਰ ਕਾਮੇਡੀਅਨ ਔਰ ਆਪਣੇ ਝੂਠ ਤੇ ਆਪ ਯਕੀਨ ਕਰਨ ਵਾਲੇ ਲੋਕ। ਉਹਨਾਂ ਨੇ ਕਿਹਾ ਵੀ ਕਿੱਥੇ ਲੈ ਗਏ, ਕਿੱਥੇ ਇੰਡੀਆ 'ਚ ਭਾਵੇਂ ਉਹ ਨਹਿਰੂ ਦਾ ਜ਼ਮਾਨਾ, ਦੂਜੇ ਭਾਵੇਂ ਸਿੱਖ ਹੇਟਿੰਗ ਲੋਕ ਸੀ, ਲੇਕਿਨ
ਉਹਨਾਂ ਦਾ ਕੋਈ ਸਟੈਂਡਰਡ, ਕੋਈ ਮਿਜ਼ਾਜ, ਕੋਈ ਉਹਨਾਂ ਦਾ ਲੈਵਲ, ਇਹ ਜਿਹਨੂੰ ਚੰਬੜਦਾ ਹੈ ਉਹਨੂੰ ਬਾਂਦਰ ਦੀ ਤਰ੍ਹਾਂ ਚੰਬੜ ਜਾਂਦਾ ਹੈ, ਉਹਨੂੰ ਛੱਡਦਾ ਨਹੀਂ। ਦਿੱਲੀ ਜਦੋਂ ਬਾਈਡਨ G20 ਗਏ, ਉਹ ਜਦੋਂ ਟੋਸਟ ਕੀਤਾ ਜਾਂਦਾ ਹੈ, ਉਹਨੇ ਕੋਈ ਜੋਕ ਕੀਤਾ ਹੀ ਕਰ ਰਿਹਾ, ਉਹਨੂੰ ਨਾ ਸਮਝ ਆਇਆ ਨਾ ਦੂਜਾ। ਪਰ ਮਤਲਬ ਇਹ ਆਪਣਾ ਜਲੂਸ ਕਢਾਉਣ ਵਾਲੀ ਗੱਲ। ਪਰ ਐਸ ਜੈ ਸ਼ੰਕਰ ਜਿਹੜਾ ਹਮੇਸ਼ਾ ਇਹ ਫਖਰ, ਔਰ ਅੱਜ ਉਹਦੀ ਉਹ ਹਾਲਤ ਦੇਖ ਕੇ ਚੰਗਾ ਲੱਗਾ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਭਾਈ ਜਿਨ੍ਹਾਂ ਨੇ ਕਦੇ ਚੰਮ ਦੀਆਂ ਚਲਾਈਆਂ ਹੁੰਦੀਆਂ ਨੇ, ਜਦੋਂ ਉਹੀ ਚੰਮ ਦਾ ਜਿਹੜਾ ਹੰਟਰ ਹੈ, ਉਹ ਜਿਨ੍ਹਾਂ ਦੇ ਉੱਤੇ ਉਹ ਚੰਮ ਦੀਆਂ ਚਲਾਈਆਂ ਹੁੰਦੀਆਂ ਉਹ ਫੜ ਕੇ ਸਿਰ 'ਚ ਮਾਰ ਰਹੇ ਹੁੰਦੇ ਨੇ, ਤੇ ਫਿਰ ਲੱਗ ਰਿਹਾ ਹੁੰਦਾ ਵੀ ਨਹੀਂ ਇਹੀ ਰੈਟਰੀਬਿਊਸ਼ਨ ਹੈ, ਇਹੀ ਰੱਬ ਦਾ ਇਨਸਾਫ ਹੈ। ਔਰ ਅਲਟੀਮੇਟਲੀ ਜਿਹੜਾ ਉਹ ਜਵਾਬ ਦੇ ਇਹ ਕਰੇ ਸੋ ਇਹ ਕਰ ਪਾਵੇ, ਕਿ ਜਿਹੜਾ ਹੱਥ ਕਰਦਾ ਉਸ ਨੂੰ ਉਸ ਦਾ ਜਿਹੜਾ ਉਹ ਖਮਿਆਜ਼ਾ ਭੁਗਤਣਾ ਪੈਂਦਾ ਆਪਣੀ ਕਰਤੂਤ ਦਾ। ਸੋ ਅਸੀਂ ਜਿੱਥੇ ਸਾਡੇ ਕਸ਼ਮੀਰੀ ਭੈਣ ਭਰਾ, ਹਾਲਾਂ ਉਹਨਾਂ ਨੇ ਪਰਮਿਟ ਅਰਲੀ ਦਾ ਲਿਆ ਹੋਇਆ ਸੀ, ਜੋ ਹੀ ਦੇਖਦੇ ਨੇ ਸਿੱਖਾਂ ਨੂੰ ਉਹਨਾਂ ਨੂੰ ਚਾਅ ਚੜ ਜਾਂਦਾ ਵੀ ਆ ਗਏ ਸਾਡੇ ਸਰਦਾਰ ਭਰਾ। ਔਰ TV 84 ਦੀ ਡਾਕਟਰ ਫਾਈ, ਸਵਾਰ ਖਾਨ ਸਾਹਿਬ ਔਰ ਦੂਸਰੇ ਸਾਰੇ ਉਹਨਾਂ ਦੇ ਆਜ਼ਾਦ ਕਸ਼ਮੀਰ ਤੋਂ ਵੀ ਲੀਡਰ ਆਏ ਹੋਏ ਸੀ, ਉਹਨਾਂ ਨੂੰ ਵੀ ਤੁਸੀਂ ਬੜਾ ਜਿਹੜਾ ਉਹ ਬੜੇ ਚੰਗੇ ਮਿਜ਼ਾਜ ਦੇ ਵਿੱਚ ਇੰਟਰਵਿਊ ਕੀਤਾ। ਔਰ ਸਾਰੀਆਂ ਹੀ ਆਰਗੇਨਾਈਜੇਸ਼ਨਸ, ਮੈਂ ਸਮਝਦਾ ਕਿ ਵੀ ਇਹ ਜਿਹੜੀ ਟੁਗੈਦਰਨੈਸ ਹੈ, ਜਿਹੜੀ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨੇ ਵੀ, ਉਸ ਤੋਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੇਲੇ, ਦੀਪ ਸਿੱਧੂ ਦੇ ਵੇਲੇ, ਸੋ ਉਹ ਜਿਹੜਾ ਐਮੋਸ਼ਨਲ ਉਭਾਰ ਔਰ ਟੁਗੈਦਰਨੈਸ ਦਾ ਰਹੀ। ਪਰ ਹੁਣ ਜਿਵੇਂ ਖਾਲਿਸਤਾਨ ਦੇ ਮੁੱਦੇ ਦੇ ਉੱਤੇ, ਔਰ ਜਿਹੜਾ ਇਨਕਸ਼ਾਫ ਅਸੀਂ ਕੱਲ ਕੀਤਾ ਸੀ ਕਿ ਭਾਈ ਇਹ 18 ਜੂਨ ਤੋਂ ਬਾਅਦ ਕੀ ਹੋਇਆ, ਕਿਵੇਂ FBI ਨੇ ਆਪਣੇ ਜਿਹੜਾ ਉਹ ਵਾਰਨਿੰਗਸ ਦਿੱਤੀਆਂ ਜਾਂ ਦੂਜੀਆਂ, ਕੁਦਰਤੀ ਕੱਲ ਰਾਤ ਦਾ ਗਾਰਡੀਅਨ ਜਿਹੜੀ ਪ੍ਰੈਸਟੀਜੀਅਸ ਪਬਲੀਕੇਸ਼ਨ ਹੈ ਦੁਨੀਆ ਦੇ ਲੈਵਲ ਤੇ, ਉਹਨਾਂ ਦੀ ਬੀਬੀ ਜਿਹੜੀ ਬਿਊਰੋ ਚੀਫ ਹੈ ਵਾਸ਼ਿੰਗਟਨ DC ਦੇ ਵਿੱਚ, ਉਸਨੇ ਇੰਟਰਵਿਊ ਵੀ ਕੀਤਾ ਸੀ। ਔਰ ਅੱਜ ਦਾ ਗਾਰਡੀਅਨ ਦੀ ਸਟੋਰੀ ਵੀ ਆਈ ਹੈ ਜਿਹਦੇ 'ਚ ਉਹਨਾਂ ਨੇ ਸਾਡਾ ਵੀ ਜ਼ਿਕਰ ਕੀਤਾ ਹੈ ਕਿ ਵੀ ਇਹ ਸਾਰਾ ਸਿੱਖ ਕੌਮ ਦੇ ਹੈਡਲਾਈਨ ਹੀ ਇਸ ਕਿਸਮ ਦੀ ਹੈ ਕਿ ਵੀ ਕਿਵੇਂ ਜਿਹੜੇ ਪ੍ਰੋਮੀਨੈਂਟ ਸਿੱਖ ਨੇ ਅਮਰੀਕਾ 'ਚੋਂ ਅੰਡਰ ਥ੍ਰੈਟ ਆਏ ਔਰ ਕਿਵੇਂ ਜਿਹੜਾ ਉਹ ਸਾਰਾ ਵਾਪਰਿਆ। ਸੋ ਉਹ ਦੇਖਣ ਤੋਂ ਬਾਅਦ ਸਾਡੇ ਅੱਜ ਬਹੁਤ ਸਾਰੇ ਵਿਊਅਰਸ ਨੇ ਪਰਸਨਲ ਮੈਸੇਜ ਵੀ ਭੇਜੇ ਨੇ, ਸੇਫਟੀ ਦੀ ਜਿਹੜੀ ਅਰਦਾਸ ਕਾਮਨਾ ਦੁਆ ਕੀਤੀ ਹੈ, ਅਸੀਂ ਸਭ ਦਾ ਸ਼ੁਕਰੀਆ ਵੀ ਅਦਾ ਕਰਦੇ ਹਾਂ। ਔਰ ਅਸੀਂ ਸਾਰੇ ਹੀ ਜਿਨ੍ਹਾਂ ਨੇ ਇਸ ਮੌਸਮ ਦੇ ਵਿੱਚ ਪਾਰਟਿਸਿਪੇਸ਼ਨ ਕੀਤੀ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਆਪਣੇ ਪੇਕਿਆਂ ਤੋਂ ਸਾਨੂੰ ਜ਼ਰੂਰ ਸ਼ਿਕਾਇਤ ਹੈ ਕਿ ਸਾਡੇ ਵਾਸ਼ਿੰਗਟਨ ਤੋਂ ਜਿਹੜੇ ਨਵੇਂ ਵੀਰ ਨਹੀਂ ਆਏ, ਉਹਨਾਂ ਦਾ ਜਿਹੜਾ ਉਹਨਾਂ ਨੂੰ ਅਸੀਂ ਸ਼ਿਕਾਇਤਨਾਮਾ ਜਿਹੜਾ ਹੈ ਉਹ ਭੇਜ ਰਹੇ ਹਾਂ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ, ਔਰ ਬ੍ਰੇਕ ਤੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਕਰਦੀ, ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV 84 ਹੱਕ, ਸੱਚ, ਇਨਸਾਫ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰ ਰਿਹਾ ਹੈ। ਇਹ ਆਵਾਜ਼ ਤੁਹਾਡੇ ਪਿਆਰ ਸਦਕਾ, ਤੁਹਾਡੇ ਵਿਸ਼ਵਾਸ ਸਦਕਾ, ਤੁਹਾਡੇ ਡੋਨੇਸ਼ਨ ਸਦਕਾ ਹੀ ਹੋ ਸਕਦੀ ਹੈ। ਸੋ ਅਸੀਂ ਚਾਹਾਂਗੇ ਕਿ ਤੁਸੀਂ TV 84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ TV84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV 84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 3601 37th Avenue, ਲੌਂਗ ਆਈਲੈਂਡ ਸਿਟੀ, ਨਿਊਯਾਰਕ 11101 USA, ਜਾਂ ਫਿਰ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ 5166191984। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@tv84.tv ਤੇ। ਅਸੀਂ ਤੁਹਾਡੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੋਵਾਂਗੇ। ਸੋ ਉੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ। ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ। जग ते कीता पग ने है उच्चा साडा मान जग ते। ਆਉਣ ਵਾਲੀ 30 ਸਤੰਬਰ ਦਿਨ ਸ਼ਨੀਵਾਰ ਨੂੰ ਰਿਚਮੰਡ ਹਿੱਲ ਨਿਊਯਾਰਕ ਦੇ 골ਡਨ ਟੈਰੇਸ ਹਾਲ ਵਿਖੇ ਦਸਤਾਰ ਪ੍ਰਾਈਡ 8th ਐਨੂਅਲ ਈਸਟ ਕੋਸਟ ਟਰਪਨਟਾਈਨ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 9 ਤੋਂ 11, 12 ਤੋਂ 14, 15 ਤੋਂ 18, 19 ਤੋਂ 22 ਅਤੇ 23 ਤੋਂ 30 ਸਾਲ ਦੇ ਨੌਜਵਾਨਾਂ ਦੇ ਦਸਤਾਰ ਮੁਕਾਬਲੇ ਹੋਣਗੇ। ਤੁਸੀਂ 23 ਸਤੰਬਰ ਤੱਕ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। 9 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਕੰਪੀਟੀਸ਼ਨ ਸਵੇਰੇ 9 ਵਜੇ ਹੋਵੇਗਾ ਸ਼ੁਰੂ ਤੇ ਫਿਰ ਹੋਵੇਗਾ ਮੈਜਿਕ ਸ਼ੋ। ਕੰਪੀਟੀਸ਼ਨ ਦੌਰਾਨ ਜੇਤੂਆਂ ਦੇ ਨਾਲ ਪਾਰਟਿਸਿਪੇਟਰੀ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਰਜਿਸਟ੍ਰੇਸ਼ਨ ਕਰਵਾਉਣ ਲਈ ਜਲਦ ਸਰਚ ਕਰੋ www.dastarpride.com/register। ਵਿਦੇਸ਼ਾਂ 'ਚ ਦਸਤਾਰ ਦੀ ਸ਼ਾਨ ਲਈ ਅਜਿਹੇ ਸ਼ੋ ਹੋਣੇ ਵਧੇਰੇ ਲਾਜ਼ਮੀ ਨੇ, ਸੋ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਜ਼ਰੂਰ ਬਣੋ ਜੀ। ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ, ਪੱਗ ਬੰਨਣੀ ਨਾ ਜਾਇਓ ਭੁੱਲੋ
ਕੀ ਤੁਹਾਨੂੰ 30 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ, ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬੌਬਟੇਲ ਨੂੰ ਕਾਲ ਕਰੋ। ਬੌਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees। ਅੱਜ ਹੀ ਕਾਲ ਕਰੋ ਬੌਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410 204 2084 ਅਗੇਨ 410 204 2084। Keep safe। ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਨੇ ਕਿਵੇਂ ਭਾਰਤ ਦੇ ਤੇਜ਼ ਤਰਾਰ ਵਿਦੇਸ਼ ਮੰਤਰੀ ਨੂੰ ਸ਼ਾਹ ਰਗ ਤੋਂ ਜੜਾਏ ਉਹ ਫੜ ਕੇ ਧਰਤੀ ਤੇ ਪਟਕਿਆ। ਸੋ ਇਹ ਡਿਪਲੋਮੈਟਿਕ ਇਤਿਹਾਸ ਦਾ ਇੱਕ ਵਿਸ਼ੇਸ਼ ਚੈਪਟਰ ਬਣਨ ਜਾ ਰਿਹਾ। ਸੋ UK ਤੋਂ TV84 ਦੇ ਥਿੰਕਰ ਸਰਦਾਰ ਸਵਿੰਦਰ ਸਿੰਘ ਥਾਂਦੀ ਜੀ ਨੇ ਸਾਨੂੰ ਲਿਖਤ ਭੇਜੀ ਹੈ, ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ? ਦੇਖੋ, ਸਾਡੇ ਇੱਕ ਵੀਰ ਨੇ ਲਿਖਿਆ ਵੀ ਟੋਬੇ ਦਾ ਗਵਾਹ ਡੱਡੂ। ਵੈਸੇ ਜਦੋਂ ਅਸੀਂ ਮੂਸੇ ਦਾ ਗਵਾਹ ਡੱਡੂ ਕਹਿੰਦੇ ਹਾਂ, ਇਹ ਪੁਰਾਤਨ ਚ ਮੂਸਾ ਲਫ਼ਜ਼ ਵੀ ਡੱਡੂ ਦੇ ਲਈ ਇਸਤੇਮਾਲ ਹੁੰਦਾ ਸੀ ਕਿ ਇੱਕ ਜੈਨੋਸਾਈਡ ਕਰਨ ਵਾਲਾ ਜਿਹੜਾ ਉਹ ਦੂਜਾ ਜੈਨੋਸਾਈਡ ਕਰਨ ਵਾਲੇ ਦਾ ਗਵਾਹ ਹੈ। ਤੁਹਾਡਾ ਇਹ ਅਖਾਣ ਵੀ ਖੂਬਸੂਰਤ ਹੈ ਕਿ ਭਾਈ ਉਹਨੇ ਡੱਡੂ ਨੇ ਟੋਬੇ 'ਚ ਹੀ ਰਹਿਣਾ, ਉਹਦੀ ਗਵਾਹੀ ਦੇਗਾ, ਉਹ ਟੋਬੇ ਦੀ ਹਾਮੀ ਭਰੇਗਾ। ਅਸੀਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਹੁੰਦੇ ਹਾਂ ਭਾਈ ਸਵਿੰਦਰ ਸਿੰਘ ਥਾਂਦੀ, ਜਿਨ੍ਹਾਂ ਨੂੰ ਤੁਸੀਂ ਅੱਜ ਕਿਹਾ ਕਿ ਭਾਈ ਸਾਡੇ ਅੱਗੇ ਤਾਂ ਸਿਰਫ ਵਿਊਅਰ ਤੱਕ ਲਫ਼ਜ਼ ਸੀ, ਸਾਡੇ ਚਿੰਤਕ ਵੀ ਨੇ, ਫਿਲਾਸਫਰ ਵੀ ਨੇ, ਔਰ ਮੈਂ ਸਮਝਦਾ ਐਨਾਲਿਸਟ ਵੀ ਨੇ, ਔਰ ਬਹੁਤ ਮਿਹਨਤ ਕਰਦੇ ਨੇ। ਔਰ ਮੈਂ ਕੁਦਰਤੀ ਦੇਖ ਵੀ ਰਿਹਾ ਸੀ ਕਿ ਉਹਨਾਂ ਦੀ ਲਿਖਤ ਆਈ ਨਹੀਂ, ਲੇਕਿਨ ਲਿਖਤ ਤਾਂ ਉਹਨਾਂ ਦੀ 2 ਦਿਨ ਸਪਟੈਂਬਰ 21 ਦੀ ਹੈ, ਬਟ ਸਮਹਾਉ ਸਾਡੀ ਮੇਲ ਦੇ ਵਿੱਚ ਹੀ ਕਿਤੇ ਸ਼ੋ ਨਹੀਂ ਹੋਈ ਜਾਂ ਚਲੀ ਗਈ ਪਿੱਛੇ। ਔਰ ਅੱਜ ਮੈਂ ਜਦੋਂ ਦੁਬਾਰਾ ਰਿਵਿਊ ਕਰ ਰਿਹਾ ਸੀ ਉੱਥੋਂ ਪ੍ਰੋਟੈਸਟ ਤੋਂ ਆ ਕੇ, ਤੇ ਮੈਨੂੰ ਇਹ ਨਜ਼ਰ ਆਇਆ ਵੀ ਉਹਨਾਂ ਨੇ ਤਾਂ ਸਪਟੈਂਬਰ 21 ਨੂੰ ਹੀ ਇਹ ਸਾਰੀਆਂ ਡਿਵੈਲਪਮੈਂਟਸ ਦੇ ਉੱਤੇ ਆਪਣਾ ਐਨਾਲਿਸਿਸ ਲਿਖਿਆ ਸੀ। ਸੋ ਉਹ ਕਿਉਂਕਿ ਉਹਨਾਂ ਨੇ ਤਾਂ ਉਹਦਾ ਟਾਈਟਲ ਹੀ ਐਸ ਜੈ ਸ਼ੰਕਰ ਦਾ ਕੈਲਸ ਡਿਪਲੋਮੈਟ। ਹਾਲਾਂਕਿ ਡਿਪਲੋਮੈਟ ਨਾਲ ਕੋਈ ਦੁਸ਼ਮਣੀ ਨਹੀਂ ਪਾਲਦੇ, ਮੁਲਕ ਵੀ ਨਹੀਂ ਪਾਲਦੇ, ਕਿਉਂਕਿ ਉਹ ਰਾਜਦੂਤ ਹੁੰਦੇ ਨੇ। ਇਸ ਲਈ ਜਦੋਂ ਜੰਗ ਦੀ ਸਥਿਤੀ ਵੀ ਹੁੰਦੀ ਹੈ, ਜਿਹੜੇ ਦੂਤ ਭੇਜੇ ਜਾਂਦੇ ਸੀ ਉਹਨਾਂ ਦਾ ਕੋਈ ਨੁਕਸਾਨ ਨਹੀਂ ਸੀ ਕਰ ਸਕਦਾ। ਜੇ ਉਹਦਾ ਕਈ ਜ਼ਾਲਮ ਕਰਦੇ ਸੀ ਵੀ ਮਾਰੀ ਉਹਨੂੰ ਹੀ ਮਾਰਤਾ, ਤੇ ਉਹ ਐਲਾਨੇ ਜੰਗ ਹੁੰਦਾ ਸੀ ਔਰ ਉਹ ਫਿਰ ਉਹ ਬਹੁਤ ਬੁਰੀ ਤਰ੍ਹਾਂ ਫੜਕਾਉਂਦੇ ਸੀ। ਔਰ ਇਹ ਇੱਕ ਕੁਦਰਤੀ ਅਮਲ ਰਿਹਾ। ਔਰ ਮੈਨੂੰ ਸਿੱਖ ਇਤਿਹਾਸ ਦਾ ਵੀ ਇੱਕ ਵਾਕਿਆ ਹੈ ਕਿ ਫਕੀਰ ਅਜ਼ੀਜ਼ੁਦੀਨ ਜਿਹੜੇ ਸਿੱਖਾਂ ਦੇ ਉਸ ਰੂਲ ਦੇ ਵੇਲੇ ਫੋਰਨ ਮਿਨਿਸਟਰ ਸੀ ਔਰ ਬਹੁਤ ਕਰੀਬ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਇਹ ਹੱਕ ਦਿੱਤਾ ਹੋਇਆ ਸੀ ਕਿ ਜੇ ਦਰਬਾਰ 'ਚ ਮੈਂ ਕੋਈ ਫੈਸਲਾ ਕੀਤਾ ਤੇ ਉਸ ਦੇ ਉੱਤੇ ਜੇ ਤੁਹਾਨੂੰ ਲੱਗਿਆ ਕਿ ਮੈਂ ਕੋਈ ਨਿਆਂ ਨਹੀਂ ਕੀਤਾ ਤੇ ਤੁਸੀਂ ਮੇਰੇ ਈਵਨ ਬੈਡਰੂਮ, ਮੇਰੇ ਚੈਂਬਰ 'ਚ ਆ ਕੇ ਵੀ ਮੈਨੂੰ ਟੋਕ ਸਕਦੇ ਹੋ ਔਰ ਉਸ ਤੇ ਮੈਨੂੰ ਨਜ਼ਰਸਾਨੀ ਕਰਨ। ਇਹ ਛੋਟੀ ਗੱਲ ਨਹੀਂ ਹੈ। ਔਰ ਉਹਨਾਂ ਨੂੰ ਜਦੋਂ ਇੱਕ ਗੁਫ਼ਤਗੂ ਪੇਸ਼ਾਵਰ ਦਾ ਉਸ ਵੇਲੇ ਦਾ ਜਿਹੜਾ ਵੀ ਨਵਾਬ ਸੀ, ਉਦੋਂ ਅਜੇ ਸਿੱਖ ਰਾਜ ਦਾ ਪੇਸ਼ਾਵਰ ਹਿੱਸਾ ਨਹੀਂ ਸੀ ਬਣਿਆ, ਤੇ ਉਹਨਾਂ ਨੂੰ ਫਕੀਰ ਅਜ਼ੀਜ਼ੁਦੀਨ ਨੂੰ ਉਹਨਾਂ ਨੇ ਭੇਜਿਆ ਆਪਣਾ ਰਾਜਦੂਤ ਬਣਾ ਕੇ, ਐਂਬੈਸਡਰ ਜਿਹਦੇ ਲਈ ਅੱਜ ਅਸੀਂ ਲਫ਼ਜ਼ ਇਸਤੇਮਾਲ ਕਰਦੇ ਹਾਂ। ਔਰ ਉਹ ਜਿੱਥੇ ਗੁਫ਼ਤਗੂ ਜਾਂ ਦੂਜੀ ਹੋਈ ਤਾਂ ਉਹਦੀ ਨੀਅਤ ਮਾੜੀ ਸੀ ਨਵਾਬ ਦੀ ਜਾਂ ਦੂਜੀ। ਉਹਨੇ ਪਹਿਲਾਂ ਤਾਂ ਉਹਨੂੰ ਠਿੱਠ ਕੀਤਾ ਕਿ ਵੀ ਤੂੰ ਇੱਕ ਮੋਮਨ ਹੋ ਕੇ ਕਾਫਰਾਂ ਦੇ ਦਰਬਾਰ 'ਚ ਉਹਨਾਂ ਨੇ ਆਪਣੇ ਮਹਾਰਾਜੇ ਦੀ ਜੋ ਸਿਫਤ ਦੇ ਵਿੱਚ ਕਿਹਾ ਕਿ ਔਰ ਉਹਨੂੰ ਇਹ ਕੀਤਾ, ਪਰ ਉਹਦੀ ਨਜ਼ਰ ਮਾੜੀ ਕਿ ਵੀ ਅਸੀਂ ਤੈਨੂੰ ਜਿਹੜਾ ਉਹ ਕੈਦ ਕਰਾਂਗੇ ਔਰ ਤੈਨੂੰ ਕੈਦ 'ਚ ਰੱਖਾਂਗੇ। ਔਰ ਉਹਨਾਂ ਨੂੰ ਸੀ ਕਿ ਵੀ ਮਹਾਰਾਜਾ ਇਹਨਾਂ ਨੂੰ ਬਹੁਤ ਪਿਆਰ ਕਰਦਾ, ਇਹਦੇ ਲਈ ਜੋ ਵੀ ਜੇ ਅਸੀਂ ਇਹਨੂੰ ਪ੍ਰਿਜ਼ਨਰ ਬਣਾ ਲਿਆ ਤੇ ਜੋ ਵੀ ਅਸੀਂ ਸ਼ਰਤਾਂ ਦਿਆਂਗੇ ਉਹ ਮੰਨੇਗਾ। ਔਰ ਉਹਨਾਂ ਨੇ ਫਕੀਰ ਅਜ਼ੀਜ਼ੁਦੀਨ ਨੇ ਬੜੇ ਸਹਿਜ ਦੇ ਵਿੱਚ ਕਿਹਾ ਕਿ ਦੇਖੋ ਮੈਂ ਤਾਂ ਫਕੀਰ ਆਦਮੀ ਹਾਂ, ਮੈਨੂੰ ਤੁਸੀਂ ਕੈਦ ਕਰ ਲਓ, ਮਾਰ ਦਿਓ, ਕੋਈ ਫਰਕ ਨਹੀਂ ਪੈਂਦਾ, ਪਰ ਤੁਹਾਡੀ ਪ੍ਰਜਾ ਦਾ ਔਰ ਦੂਸਰਿਆਂ ਦਾ ਫਿਰ ਬਹੁਤ ਨੁਕਸਾਨ ਹੋਏਗਾ। ਤੁਸੀਂ ਇਸ ਗੱਲ ਨੂੰ ਤੇ ਨਾਲ ਜਿਹੜਾ ਇੱਕ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇਸ ਗੱਲ ਨੂੰ ਸਮਝਦੇ ਸੀ ਕਿ ਵੀ ਇਹ ਜਿਹੜਾ ਇਸ ਕਿਸਮ ਦੀ ਵੀ ਹਰਕਤ ਕਰ ਸਕਦਾ ਬੰਦਾ ਹੈ। ਔਰ ਉਹ ਜਿਹੜਾ ਇੱਕ ਨਾਲ ਹੋਰ ਭੇਖ 'ਚ ਗਿਆ ਹੋਇਆ ਸੀ, ਉਹਨਾਂ ਨੇ ਉਹਨੂੰ ਨਵਾਬ ਨੂੰ ਕਿਹਾ ਕਿ ਨਵਾਬ ਸਾਹਿਬ ਕਿਲੇ ਦੇ ਵਿੱਚ ਤੁਸੀਂ ਬੈਠੇ ਹੋ, ਜ਼ਰਾ ਬਾਹਰ ਨਿਕਲ ਕੇ ਜਾਂ ਕਿਸੇ ਨੂੰ ਭੇਜੋ ਕਿਲੇ ਦੇ ਉੱਪਰ ਚੜ੍ਹ ਕੇ ਦੇਖੇ। ਤੇ ਉਹਨਾਂ ਨੇ ਦੇਖਿਆ ਵੀ 4 ਚੁਫੇਰੇ ਜਿਹੜੀਆਂ ਸਿੱਖ ਫੌਜ ਨੇ ਆਪਣੇ ਢੰਗ ਨਾਲ ਪੋਜੀਸ਼ਨ ਲਈ ਹੋਈ ਸੀ। ਉਹਨਾਂ ਨੇ ਕਿਹਾ ਵੀ ਇੱਥੋਂ ਫਿਰ ਇੱਕ ਜਿਹੜਾ ਇੱਕ ਤਿਨਕਾ ਹੈ ਉਹ ਵੀ ਮਹਿਫੂਜ਼ ਨਹੀਂ ਹੋਏਗਾ। ਸੋ ਉਹਦੇ ਆਨਰ ਦੇ ਨਾਲ ਫਕੀਰ ਅਜ਼ੀਜ਼, ਮੈਂ ਇਸ ਲਈ ਕਹਿ ਰਿਹਾ ਕਿ ਐਂਬੈਸਡਰਸ ਕਦੇ ਵੀ ਕਿਲਰ ਨਹੀਂ ਹੁੰਦੇ, ਉਹ ਤਾਂ
ਸੁਲਾਹਕੁਨ ਹੁੰਦੇ ਨੇ ਦੋਨੋਂ, ਉਹ ਕਿਸੇ ਵੀ ਜਿਹੜੀਆਂ ਲੜ ਰਹੀਆਂ ਧਿਰਾਂ ਨੇ ਉਹਨਾਂ ਵੱਲੋਂ ਵੀ ਉਹ ਜਿਹੜਾ ਉਹ ਸੁਲਾਹ ਕਰਵਾਉਣ ਜਾਂਦੇ ਨੇ। ਲੇਕਿਨ ਜਿਸ ਅੰਦਾਜ਼ 'ਚ ਇਸ ਐਸ ਜੈ ਸ਼ੰਕਰ ਨੇ, ਇਸ ਸਾਊਥ ਦੇ ਬ੍ਰਾਹਮਣ ਨੇ, ਜਦੋਂ ਅਸੀਂ ਸਾਊਥ ਨਾਰਥ ਦੀ ਗੱਲ ਕਰਦੇ ਹਾਂ, ਇਹ ਜਿਹੜੇ ਜਿਸ ਨੂੰ ਹਿੰਦੀ ਵੀ ਨਹੀਂ ਆਉਂਦੀ ਹੈ ਔਰ ਦੂਜਾ, ਲੇਕਿਨ ਜਿਹੜੇ ਫਿਰ ਸਾਊਥ ਦੇ ਵਿੱਚ ਉੱਥੋਂ ਹੀ ਸ਼ੰਕਰ ਵੀ ਨਿਕਲਿਆ ਸੀ, ਨਬੂਦਰੀ ਬ੍ਰਾਹਮਣ ਸੀ ਕੇਰਲਾ ਦਾ, ਸੁਬਰਾਮਨੀਅਮ ਸਵਾਮੀ ਵੀ ਉੱਥੋਂ ਦਾ ਹੀ ਹੈ, ਔਰ ਇਹ ਵੀ ਐਸ ਜੈ ਸ਼ੰਕਰ ਕਰਨਾਟਕਾ ਦਾ। ਕਿਉਂਕਿ ਜਿਸ ਅੰਦਾਜ਼ 'ਚ ਇਸ ਨੇ ਸਾਰੀ ਹਿੰਦੂਤਵੀ ਨਫ਼ਰਤ ਦੀ ਰਾਜਨੀਤੀ ਨੂੰ ਪ੍ਰਮੋਟ ਕੀਤਾ ਗਲੋਬਲੀ, ਔਰ ਜਦੋਂ ਅਸੀਂ ਹੁਣ ਤਾਂ ਪ੍ਰੂਵਨ ਹੈ ਜੇ ਉੱਥੋਂ ਦਾ ਸਟੇਸ਼ਨ ਚੀਫ RSS ਦਾ ਇਹਨਾਂ ਦਾ ਰਾਅ ਦਾ ਕੱਢਿਆ ਆਟਵਾ 'ਚੋਂ, ਅਮਰੀਕਾ ਦੇ ਵਿੱਚ ਜਿਹੜਾ ਰਾਅ ਦਾ ਸਟੇਸ਼ਨ ਚੀਫ ਹੈ ਉਹਨੂੰ ਉਹਦੇ ਕ੍ਰੈਡੈਂਸ਼ੀਅਲ ਉਹਨੂੰ 3 ਮਹੀਨੇ ਪਹਿਲਾਂ ਦਾ ਕੱਢਿਆ ਹੋਇਆ, ਕਿਉਂਕਿ ਜ਼ਾਹਰ ਹੈ ਹੁਣ ਕੋਈ ਭੁਲੇਖਾ ਨਹੀਂ ਹੈ ਜਦੋਂ ਅਸੀਂ ਕਹਿੰਦੇ ਹਾਂ ਕਿ ਵੀ ਇਹ ਜਿਹੜਾ 5 ਆਈਜ਼ ਕੰਟਰੀਜ਼ ਨੇ ਇਨ ਜਨਰਲ ਐਂਡ ਕੈਨੇਡਾ ਅਮਰੀਕਾ ਨੇ ਦੇ ਕਾਟ ਇੰਡੀਆ ਬਾਈ ਦਾ ਜਗਲਰ, ਇਹ ਸ਼ਾਹ ਰਾਗ ਹੈ। ਤੇ ਜਦੋਂ ਸ਼ਾਹ ਰਾਗ ਜਿਹੜੀ ਹੈ ਉਹਨੂੰ ਤੁਸੀਂ ਬਲੀਡਿੰਗ ਤੇ ਪਾ ਦਿੰਦੇ ਹੋ ਤਾਂ ਫਿਰ ਤਾਂ ਕੋਈ ਚਾਂਸ ਨਹੀਂ ਹੁੰਦਾ ਬਚਣ ਦਾ ਕਿ ਵੀ ਉਹਨਾਂ ਨੇ ਫੜ ਲਿਆ ਇਹ ਜਿੰਨੀਆਂ ਚਲਾਕੀਆਂ ਕਰ ਰਿਹਾ ਸੀ। ਔਰ ਐਸ ਜੈ ਸ਼ੰਕਰ ਉਹ ਨਵਾਂ ਬਾਬੂ ਜਿਹੜਾ ਉਹਨਾਂ ਨੂੰ ਮਿਲਿਆ ਅਨਪੜ੍ਹ ਖੋਤਿਆਂ ਨੂੰ, ਖੂਨੀਆਂ ਨੂੰ, ਮੋਦੀ ਅਮਿਤ ਸ਼ਾਹ ਨੂੰ, ਉਹ ਜੋ ਕਰਦਾ ਗਿਆ ਉਹਨੂੰ ਲੱਗਾ ਕਿ ਵੀ ਇਹ ਹੈ। ਔਰ ਇਹ ਕਿਉਂਕਿ ਜ਼ਿੰਮੇਵਾਰੀ ਜਦੋਂ ਅਸੀਂ ਕਹਿੰਦੇ ਹਾਂ ਅਕਾਊਂਟੇਬਿਲਿਟੀ, ਔਰ ਗਾਰਡੀਅਨ ਵਾਲੀ ਨੇ ਹਾਲਾਂ ਬੀਬੀ ਨੇ ਆਪਣੀ ਲਿਮਟਿਡ ਦਾਇਰਾਕਾਰ 'ਚ ਸਟੋਰੀ ਕੀਤੀ ਹੈ, ਉਹ ਤਾਂ ਸਿੱਖਾਂ ਦੀ ਸੇਫਟੀ ਨੂੰ ਲੈ ਕੇ ਚਿੰਤਤ ਸੀ ਔਰ ਉਹਦੇ ਤੇ ਜੋ FBI ਜਾਂ ਦੂਜਿਆਂ ਦੀ ਟੇਕ ਸੀ। ਲੇਕਿਨ ਉਹਨੂੰ ਮੈਂ ਇਹ ਕਹਿ ਰਿਹਾ ਸੀ ਕਿ ਵੀ ਗੱਲ ਸਿਰਫ ਇਹ ਨਹੀਂ ਹੈ ਕਿ ਵੀ ਜੇ ਤੁਸੀਂ ਪ੍ਰੋਟੈਕਸ਼ਨ ਜਾਂ ਦੂਜੇ ਦੀ ਗੱਲ ਕਰਦੇ ਹੋ, ਇੰਡੀਅਨ ਰੌਗ ਐਲੀਮੈਂਟ ਜਿਹੜੇ ਵੜੇ ਹੋਏ ਨੇ ਇੱਥੇ, ਇਹਨਾਂ ਤੇ ਬੰਦ ਕਰਾਓ, ਇੱਥੋਂ ਚੁਕਾਓ ਇਹਨਾਂ ਦੇ ਸਾਰੇ, ਕਿਉਂਕਿ ਕੋਈ ਤੁਰ ਜਾਂਦਾ। ਹੁਣ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਹੜੇ ਅਫਸੋਸ ਦਾ ਸੁਨੇਹਾ ਪੜਿਆ, ਪਾਰਲੀਮੈਂਟ 'ਚ ਫੈਮਿਲੀ ਨਾਲ ਹਮਦਰਦੀ ਕੀਤੀ, ਜਗਮੀਤ ਸਿੰਘ ਉੱਥੇ ਫੈਮਿਲੀ ਨੂੰ ਮਿਲ ਕੇ ਆਏ, ਸਰੀ ਗੁਰਦੁਆਰੇ 'ਚ ਉਹਨਾਂ ਨੇ 2 ਦਿਨ ਪਹਿਲਾਂ ਜਗਮੀਤ ਸਿੰਘ ਨੇ ਐਡਰੈਸ ਵੀ ਕੀਤਾ, ਉਹਨਾਂ ਦੀ ਛੋਟੀ ਬੱਚੀ ਹੈ, ਉਹਨਾਂ ਨੇ ਕੁੱਛੜ ਚੁੱਕਿਆ ਹੋਇਆ ਤੇ ਮਾਈਕ ਤੋਂ ਉਹ ਬੋਲ ਰਹੇ ਨੇ। ਲੇਕਿਨ ਇਹੀ ਕਿ ਭਾਈ ਉਸ ਤੋਂ ਪਹਿਲਾਂ ਕਿ ਤੁਸੀਂ ਇਹ ਕਹੋ ਜੀ ਆਵਰ ਪ੍ਰੇਅਰਸ ਆਰ ਵਿਦ ਦਾ ਡਿਪਾਰਟਡ, ਨੋ, ਮੇਕ ਸ਼ੋਰ ਕਿ ਹੁਣ ਤਾਂ ਸਾਹਮਣੇ ਆ ਗਏ ਵੀ ਇਹ ਕਾਤਲ ਨੇ, ਕਿ ਵੀ ਇਹਨਾਂ ਦੇ ਸਾਰਾ ਜਿਹੜਾ ਡੇਰਾ ਡੰਡਾ ਇੱਥੋਂ ਚੁਕਵਾਓ ਇਹਨਾਂ ਦਾ। ਔਰ ਉਹਦੇ ਲਈ ਸਭ ਤੋਂ ਵੱਡਾ ਜ਼ਿੰਮੇਵਾਰ ਇਹ ਖੂਨੀ ਹੈ ਬੰਦਾ, ਕਿਉਂਕਿ ਇਹਦੀ ਫੋਰਨ ਮਿਨਿਸਟਰ ਹੈ, ਇਹ ਰਿਪਰੈਜ਼ੈਂਟ ਕਰਦਾ ਹੈ। ਔਰ ਜੇ ਐਮਬੈਸੀਆਂ ਜਿਹੜੀਆਂ ਨੇ ਉਹ ਜਵਾਬਦੇਹ ਨੇ ਫੋਰਨ ਆਫਿਸ ਨੂੰ ਇਹ ਹੈਡ ਕਰਦਾ। ਹੁਣ ਇਹ ਜਿਹੜਾ ਝੂਠਾ ਨੈਰੇਟਿਵ ਹੀ ਨਹੀਂ ਸਿਰਜਿਆ ਪਿਛਲਾ ਕਿੰਨਾ ਕੈਨੇਡਾ ਦੇ ਉੱਤੇ ਪ੍ਰੈਸ਼ਰ, ਕੱਲਾ ਜਸਟਿਨ ਟਰੂਡੋ ਨੂੰ ਹਿਊਮਿਲੇਟ ਕਰਨ ਦੀ ਗੱਲ ਨਹੀਂ ਹੈ, ਕਿੰਨੇ ਕਦੇ ਡਿਮਾਰਸ਼ੇ, ਕਦੇ ਪ੍ਰੋਟੈਸਟ, ਕਦੇ ਟਰੈਵਲ ਐਡਵਾਈਜ਼ਰੀਜ਼, ਕਦੇ ਜੀ ਸਾਡੇ ਮਿਸ਼ਨਾਂ ਤੇ ਹਮਲਾ ਹੋ ਗਿਆ, ਸਾਡੇ ਫਲਾਣੇ, ਸਭ ਕਨਕੌਕਟਡ। ਤੇ ਜਦੋਂ ਸੱਚ ਸਾਹਮਣੇ ਆਇਆ ਵੀ ਇਹ ਕੀ ਹੈ, ਔਰ ਸਾਡੇ ਵੀਰ ਸੁਵਿੰਦਰ ਸਿੰਘ ਥਾਂਦੀ ਜੀ ਨੇ ਦਾ ਕੈਲਸ ਡਿਪਲੋਮੈਟ ਲਿਖਿਆ, ਔਰ ਇਹ ਬਿਲਕੁਲ ਠੀਕ ਲਫ਼ਜ਼ ਹੈ, ਜ਼ਾਲਮ। ਔਰ ਉਹਨਾਂ ਨੇ ਜਿਵੇਂ ਉਹਨਾਂ ਦਾ ਸਟਾਈਲ ਹੈ, ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਟਾਈਮ ਲਾਈਨ ਵੀ ਦਿੱਤੀ ਕਿ 2020 'ਚ ਕੀ ਹੁੰਦਾ ਹੈ, 2023 'ਚ ਕੀ ਹੁੰਦਾ ਹੈ, ਔਰ ਇਹ ਸਾਰੇ ਪੀਰੀਅਡਸ ਫਿਰ ਜਿਹੜੇ ਪੁਆਇੰਟ ਕੰਸੀਡਰ ਕਰਨ ਵਾਲੇ ਨੇ ਉਹ ਕੀ ਨੇ। ਸੋ ਉਹਨਾਂ ਨੇ ਕਿਹਾ, ਔਰ ਕਿਉਂਕਿ ਇਹ ਉਹਨਾਂ ਦੀ ਲਿਖਤ ਇੱਕ ਦਿਨ ਪਹਿਲਾਂ ਦੀ ਹੈ ਜਦੋਂ ਕਿ ਐਸ ਜੈ ਸ਼ੰਕਰ ਨੇ ਅਜੇ ਬੋਲਣਾ ਸੀ, ਕਿਉਂਕਿ ਅਸੀਂ ਲੇਟ ਦੇਖੀ ਇਸ ਲਈ ਅਸੀਂ ਦੇਖ ਰਹੇ ਹਾਂ। ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਰਿਪਰੈਜ਼ੈਂਟ ਕਰੇਗਾ ਟੈਰਰਿਸਟ ਸਟੇਟ ਜਿਹੜੀ 76 ਸਾਲਾਂ ਤੋਂ ਜਿਹੜੀ ਹੈ ਉਹ ਆਪਣੇ ਆਪ ਨੂੰ ਜਿਹੜੀ ਹੈ ਉਹ ਡੈਮੋਕ੍ਰੇਸੀ ਦੇ ਨਾਂ ਥੱਲੇ ਵੇਚਦੀ ਰਹੀ ਹੈ। One main reason why India is walking towards the green mile, which is inevitable, is its pathetic display of diplomacy which Jai Shankar leads। ਕਿ ਵੀ ਉਹਨਾਂ ਨੂੰ ਜਿਸ ਪਾਸੇ ਉਹਨੇ ਤੋਰਿਆ, ਕਿਉਂਕਿ ਉਹ ਤਾਂ ਅਨਪੜ੍ਹ ਦੋਵੇਂ, ਉਹ ਬਾਣੀਆਂ, ਔਰ ਇਹ ਜਿਹੜਾ ਉਹ ਉਸ ਕਿਸਮ ਦਾ ਹੀ ਜਿਹੜਾ ਘਰੋਂ ਦੌੜਿਆ ਹੋਇਆ ਔਰ ਸਿਰਫ RSS ਦਾ ਪ੍ਰਚਾਰਕ। ਹੁਣ ਟਾਈਮ ਲਾਈਨ 'ਚ ਉਹਨਾਂ ਨੇ ਕਿਹਾ ਕਿ ਵੀ ਇਹ 1 ਦਸੰਬਰ 2020 ਨੂੰ ਜਸਟਿਨ ਟਰੂਡੋ ਨੇ ਫਾਰਮਰਸ ਦੇ ਹੱਕ ਦੇ ਵਿੱਚ ਜਿਹੜੀ ਹੈ ਸਟੇਟਮੈਂਟ ਦਿੱਤੀ, ਜਿਹੜੇ ਐਜੀਟੇਟ ਕਰ ਰਹੇ ਸੀ। ਔਰ ਉਸ ਵੇਲੇ ਜਿਹੜਾ ਇਹਨਾਂ ਨੇ ਇਹ ਕਿਹਾ ਸੀ ਫੋਰਨ ਮਿਨਿਸਟਰ ਨੇ ਐਸ ਜੈ ਸ਼ੰਕਰ ਨੇ ਕਿ ਜੀ ਟਰੂਡੋ ਇਜ਼ ਇਲ ਇਨਫੋਰਮਡ, ਕਿ ਐਵੇਂ ਗਲਤ ਉਹਦੇ ਕੋਲ ਜਾਣਕਾਰੀਆਂ ਨੇ। ਫਿਰ ਜਦੋਂ 8 ਦਸੰਬਰ 2020 ਨੂੰ 12 ਦਿਨ ਹੋ ਗਏ ਸੀ ਫਾਰਮਰਸ ਪ੍ਰੋਟੈਸਟ ਨੂੰ, ਤੇ ਜਿਹੜਾ ਪੁਰਾਣਾ ਐਂਬੈਸਡਰ ਹੈ ਇੰਡੀਆ ਦਾ ਸੀ ਈਰਾਨ ਔਰ UAE 'ਚ, KC ਸਿੰਘ, ਉਹ ਸਟੇਟਮੈਂਟ ਦਿੰਦਾ ਕਰਨ ਥਾਪਰ ਦੇ ਨਾਲ ਗੱਲਬਾਤ ਦੇ ਵਿੱਚ ਕਿ ਇੰਡੀਅਨ ਡਿਪਲੋਮੇਸੀ ਲੈਕਸ ਡਾਇਰੈਕਸ਼ਨ ਐਂਡ ਜੈ ਸ਼ੰਕਰ's unfamiliarity with politics is his Achilles heel।
India invites UK PM Boris Johnson for Republic Day celebrations while snubbing PM Trudeau for siding with the protesting farmers. हालां जा बोरिस जॉनसन भी नहीं सी सकिया, उन्होंने बाहरों भी सिक्का ने कहा भी जा तू जरा, पर मतलब ईवन उन्हों का ही जो साबका एंबेसडर सी KC सिंह उन्हें ये कहा सी कि भी इनू कोई सियासत का नहीं पता है, ये बाबू दफ्तर चो फड़ के ले आंदा है और ये मरवाएगा, कहना वो यही चाहते होंगे ने जिवें पोलाइट लैंगुएज दे विच। और फिर 2023 सिचुएशन आ गई 3 साल बाद। अच्छा 5 जून 2023 ਨੂੰ ਕੈਨੇਡਾ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਇਹ ਅਨਾਉਂਸ ਕਰਦੀ ਹੈ ਕਿ ਇੰਡੀਆ ਅਮੰਗ ਟੌਪ ਐਕਟਰਸ ਫॉर ਫੋਰਨ ਇੰਟਰਫੇਰੈਂਸ ਇਨ ਕੈਨੇਡਾ। ਜੂਡੀ ਥਾਮਸ ਸ਼ਾਇਦ ਉਹਦਾ ਨਾਮ ਹੈ। ਉਹਨੇ ਜਿਹੜਾ ਉਹ 5 ਜੂਨ 2023 ਨੂੰ ਕਿਹਾ ਜੀ ਇੰਡੀਆ ਵੀ ਉਹਨਾਂ ਮੁਲਕਾਂ 'ਚ ਸ਼ਾਮਲ ਹੈ ਜਿਹੜਾ ਕੈਨੇਡਾ ਦੇ ਅੰਦਰੂਨੀ ਮਾਮਲੇ 'ਚ ਦਖਲਅੰਦਾਜ਼ੀ ਕਰ ਰਿਹਾ। 15 ਜੂਨ 2023 ਭਾਈ ਅਵਤਾਰ ਸਿੰਘ ਖੰਡਾ ਪਾਸਡ ਅਵੇ ਇਨ UK। ਅਸੀਂ ਕੁਝ ਦਿਨਾਂ ਬਾਅਦ ਦੇਖਦੇ ਹਾਂ ਇਸ 5 ਜੂਨ ਤੋਂ ਬਾਅਦ 10 ਦਿਨ ਬਾਅਦ UK ਦੇ ਵਿੱਚ ਅਵਤਾਰ ਸਿੰਘ ਖੰਡਾ ਚੜਾਈ ਕਰ ਜਾਂਦੇ ਨੇ। ਅੱਛਾ 16 ਜੂਨ 2023 ਜੈ ਸ਼ੰਕਰ appears on the Ranveer show stating I had actually landed from a plane when I saw this man climbing up the Indian High Commission in London and was trying to pull down the flag. It got under my skin. ਹੁਣ ਜਿਸ ਦਿਨ ਭਾਈ ਅਵਤਾਰ ਸਿੰਘ ਖੰਡਾ ਦੀ ਜਿਹੜੀ ਹੈ ਮੌਤ ਹੁੰਦੀ ਹੈ, ਡੈਥ ਹੁੰਦੀ ਹੈ, ਸ਼ਹਾਦਤ ਹੁੰਦੀ ਹੈ, ਉਸ ਤੋਂ ਜਿਹੜਾ ਉਹ ਕੁਛ ਦਿਨ ਆਲਮੋਸਟ ਉਸੇ ਟਾਈਮ 15 ਜੂਨ ਨੂੰ ਭਾਈ ਅਵਤਾਰ ਸਿੰਘ ਜਿਹੜੇ ਨੇ ਉਹ ਚੜਾਈ ਕਰਦੇ ਨੇ। 16 ਜੂਨ ਨੂੰ S ਜੈ ਸ਼ੰਕਰ ਕਹਿ ਰਿਹਾ ਕਿ ਜਦੋਂ ਮੈਂ ਉਤਰਿਆ ਹੀ ਜਹਾਜ਼ ਤੇ ਗਿਆ ਤੇ ਮੈਂ ਦੇਖਿਆ ਇਹ ਬੰਦਾ, ਹਾਲਾਂਕਿ ਇਹ ਵੀ ਝੂਠ ਸੀ, ਉਹ ਤਾਂ ਅਵਤਾਰ ਸਿੰਘ ਖੰਡਾ ਉਸ ਪ੍ਰੋਟੈਸਟ ਨੇ ਉਹਨੇ ਕਿਹਾ ਜੀ ਉਹਨੇ ਭਾਰਤ ਦਾ ਝੰਡਾ ਲਾਇਆ ਤੇ ਮੈਂ ਤਾਂ ਜਿਹੜਾ ਅੰਦਰ ਤੱਕ ਮੈਨੂੰ ਰੋਹ ਚੜ ਗਿਆ। ਮਤਲਬ ਇਹ ਹੈ ਕਿ ਵੀ ਇਹ ਤਸੱਲੀ ਦਾ ਇਜ਼ਹਾਰ ਸੀ ਕਿ ਜਿਸ ਬੰਦੇ ਨੇ ਝੰਡਾ ਲਾਇਆ ਸੀ ਉਹਨੂੰ ਅਸੀਂ ਮਾਰ ਦਿੱਤਾ। ਇਹ ਅੰਡਰਸਟੇਟਮੈਂਟ ਜਿਵੇਂ ਹੈ, ਪਰ ਇਹ ਹੈ। ਫਿਰ 18 ਜੂਨ 2023 ਭਾਈ ਹਰਦੀਪ ਸਿੰਘ ਨਿੱਜਰ ਇਜ਼ ਅਸੈਸੀਨੇਟਡ। 18 ਜੂਨ ਨੂੰ ਇਹ ਹੁਣ ਟਾਈਮ ਲਾਈਨ ਹੈ ਕਿ S ਜੈ ਸ਼ੰਕਰ ਕਿਵੇਂ ਇਸ ਸਾਰੇ ਨੂੰ ਸੁਪਰਵਾਈਜ਼ ਕਰ ਰਿਹਾ। 3 ਜੁਲਾਈ 2023 ਜੈ ਸ਼ੰਕਰ ਸਲੈਮਸ ਖਾਲਿਸਤਾਨ ਐਟ SCO ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ 'ਚ ਉੱਥੇ ਜਾ ਕੇ ਉਹ ਖਾਲਿਸਤਾਨੀਆਂ ਨੂੰ ਔਰ ਖਾਲਿਸਤਾਨ ਨੂੰ ਭੰਡ ਰਿਹਾ। 4 ਜੁਲਾਈ 2023 US UK ਕੰਡੈਮ ਹਾਂਗਕਾਂਗ ਬਾਉਂਟੀਜ਼ ਫॉर ਐਗਜ਼ਾਈਲਡ ਪੋਲੀਟੀਕਲ ਡਿਸੀਡੈਂਟਸ ਬਾਈ ਚਾਈਨਾ, ਕਿਉਂਕਿ ਉਹਨਾਂ ਨੇ ਬਾਉਂਟੀ ਰੱਖੀਆਂ ਕਿ ਜੀ ਆਹ ਨੇ ਜਿੱਥੇ ਵੀ ਹੋਣ ਇਹਨਾਂ ਨੂੰ, ਤੇ US ਔਰ UK ਦੋਨੋਂ ਕੰਡੈਮ ਕਰ। 5 ਜੁਲਾਈ 2023 ਫੇਕ ਨਿਊਜ਼ ਆਫ ਗੁਰਪਤਵੰਤ ਸਿੰਘ ਪੰਨੂ's ਡੈਥ ਸਰਵਿਸਿਜ਼ ਔਨ ਸੋਸ਼ਲ ਮੀਡੀਆ ਕਿ ਜੀ ਐਕਸੀਡੈਂਟ ਫਲਾਣੇ ਹਾਈਵੇ ਤੇ ਦੂਜੇ ਤੀਜੇ ਮਾਰੇ ਗਏ। 15 ਜੁਲਾਈ ਇਹ ਉਹਨਾਂ ਨੇ ਬੜੀ ਰਿਸਰਚ ਕਰਕੇ ਦਿੱਤਾ ਔਰ ਮੈਂ ਇਨਸਾਫ ਕਰਨਾ ਚਾਹੁੰਦਾ ਦਿਖਤ ਦੇ ਨਾਲ। 15 ਜੁਲਾਈ ਨੂੰ ਕਹਿੰਦੇ ਨੇ ਜੈ ਸ਼ੰਕਰ ਟੇਕਸ ਅਪ ਇਸ਼ੂ ਆਫ ਖਾਲਿਸਤਾਨ ਵਿਦ ਹਿਸ ਕੈਨੇਡੀਅਨ ਕਾਊਂਟਰਪਾਰਟ ਮੈਲਨੀ ਜੋਲੀ ਐਟ ਏਸ਼ੀਆਨ ਇਨ ਜਕਾਰਤਾ ਇੰਡੋਨੇਸ਼ੀਆ ਪ੍ਰੈਸਿਸ ਔਨ ਸਿਕਿਉਰਿਟੀ ਆਫ ਇੰਡੀਅਨ ਡਿਪਲੋਮੈਟਸ। ਹੁਣ ਉਦੋਂ ਬੀਬੀ ਮੈਲਨੀ ਦੇ ਨਾਲ ਕੈਨੇਡੀਅਨ ਫੋਰਨ ਮਿਨਿਸਟਰ ਨਾਲ ਉੱਥੇ ਜਕਾਰਤਾ 'ਚ ਫਿਰ ਖਾਲਿਸਤਾਨ ਦਾ ਇਸ਼ੂ ਰੇ, ਕਿਉਂਕਿ ਅੰਦਰ ਇਹਨਾਂ ਦੇ ਕੋਵਰਟ ਆਪਰੇਸ਼ਨ ਚੱਲ ਰਹੇ ਨੇ ਪਰ ਬਾਹਰੋਂ ਇਹ ਦੱਸ ਰਹੇ ਨੇ ਜੀ ਵੀ ਅਸੀਂ ਵਿਕਟਮ ਹੈ। ਟਿਪੀਕਲ ਜਿਹੜਾ ਬਾਬੂਪਣਾ ਇਹਨੂੰ 6 ਅਗਸਤ 2023 ਨੂੰ UK ਦਾ ਹੋਮ ਸੈਕਟਰੀ ਜਿਹੜਾ ਉਹ ਸਟੇਟਮੈਂਟ ਇਸ਼ੂ ਕਰਦਾ ਹੈ, ਉਹ ਹਾਈਲਾਈਟ ਕਰ ਰਿਹਾ ਕਿ ਈਰਾਨ ਦਾ ਜਿਹੜਾ ਇਸਲਾਮਿਕ ਰੈਵੋਲੂਸ਼ਨ ਗਾਰਡ ਕਾਰਪਸ ਹੈ ਇਹ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਸਭ ਤੋਂ ਵੱਡਾ ਖਤਰਾ ਹੈ। ਹੁਣ ਇੱਕ ਪਾਸੇ ਖਾਲਿਸਤਾਨੀਆਂ ਨੂੰ ਐਲੀਮੀਨੇਟ ਕਰਨ ਦੀ ਲਾਈਨ ਹੈ ਤੇ UK ਔਰ ਇਹ UK ਦਾ ਇਹ ਕਿਵੇਂ ਇਨ ਕਾਹੂਟ ਨੇ ਇੰਡੀਅਨਸ ਦੇ ਨਾਲ ਇਸ ਸਾਰੇ ਚੋਂ ਇਹ ਵੀ ਜ਼ਾਹਰ ਹੁੰਦਾ ਹੈ। ਵਾਂਸ ਅਗੇਨ ਜੈ ਸ਼ੰਕਰ ਪ੍ਰੈਸਿਸ ਕੈਨੇਡਾ ਔਨ ਡਿਪਲੋਮੈਟਿਕ ਸਿਕਿਉਰਿਟੀ ਰਾਈਟ ਆਫਟਰ UK ਇਸ਼ੂ ਸਟੇਟਮੈਂਟ ਔਨ ਈਰਾਨ। ਫਿਰ 11 ਅਗਸਤ ਆ ਜਾਂਦਾ UK ਅਨਾਉਂਸਿਸ ਨਿਊ ਫੰਡਿੰਗ ਟੂ ਡੀਲ ਵਿਦ ਪ੍ਰੋ ਖਾਲਿਸਤਾਨੀ ਐਕਸਟ੍ਰੀਮਿਜ਼ਮ। 95,000 ਪਾਉਂਡ ਰੱਖਤਾ ਜੀ ਖਾਲਿਸਤਾਨੀਆਂ ਦੀ ਅਸੀਂ ਸ਼ਨਾਖਤ। 14 ਅਗਸਤ 2023 ਕਾਂਗਰਸਮੈਨ ਰੋ ਖੰਨਾ ਇਨ ਇੰਡੀਆ ਰੀਟਰੇਟਸ ਪੰਜਾਬ ਇਜ਼ ਅ ਸੈਟਲਡ ਕੁਐਸਚਨ। ਇੱਥੇ ਕਾਂਗਰਸਮੈਨ ਹਿੰਦੂ ਤਵੀਆਂ ਦਾ ਖੜਾ ਕੀਤਾ ਹੋਇਆ ਦਿੱਲੀ 'ਚ ਕਹਿੰਦਾ। 8 ਸਤੰਬਰ 2023 ਇਨ ਇੰਡੀਆ ਫॉर G20 UK PM ਰਿਸ਼ੀ ਸੁਨਕ ਸਟ੍ਰੈਸਸ that no form of extremism or violence is acceptable in UK and that is why UK was working very closely with Indian government to tackle pro-Khalistan extremism। ਇਹ UK ਦਾ ਪ੍ਰਾਈਮ ਮਿਨਿਸਟਰ ਉਹਨਾਂ ਦਾ ਖਾਸ ਜਵਾਈ ਇੰਡੀਆ ਦਾ ਔਰ ਪ੍ਰਾਊਡ ਹਿੰਦੂ ਇਹ ਕਹਿ ਰਿਹਾ।
ਔਰ 10 ਤੋਂ 12 ਸਤੰਬਰ ਦੇ ਵਿਚਾਲੇ ਕੈਨੇਡੀਅਨ ਡੈਲੀਗੇਸ਼ਨ ਅਲੋਂਗ ਵਿਦ ਪ੍ਰਾਈਮ ਮਿਨਿਸਟਰ ਟਰੂਡੋ ਇਜ਼ ਸਟੈਂਡਰਡ ਇਨ ਇੰਡੀਆ for 48 hours while Jodie Thomas, Canada's national security advisor, travels to UK to appraise UK about India's involvement in assassination of ਭਾਈ ਨਿੱਜਰ। ਹੁਣੇ ਜਿਹੜੀਆਂ G20 ਚੱਲ ਰਹੀਆਂ ਸੀ ਉਹਦੇ 'ਚ ਉਹਨਾਂ ਦੀ ਜੂਡੀ ਥਾਮਸ ਉਹ ਟਰੈਵਲ ਕਰ ਰਹੀ ਸੀ, ਇੰਗਲੈਂਡ ਵੀ ਆਈ, ਉਹ 48 ਘੰਟੇ ਫਸ ਗਿਆ। ਅੱਧੇ ਇੰਡੀਅਨ ਮੀਡੀਆ ਨੇ ਕਿਹਾ ਕਿ ਹੀ ਹੈਜ਼ ਬੀਨ ਅਰੈਸਟਡ, ਤੇ ਇੱਕ ਉਹਨਾਂ ਦੇ ਜਿਹੜਾ ਡਿਪਲੋਮੈਟ ਵੋਰਾ ਰਿਹਾ ਉਹ ਕਹਿੰਦਾ ਜੀ ਉਹ ਤਾਂ ਡਰੱਗ ਇੰਨੀ ਕੁ ਨੇ ਖਾਧੀ ਸੀ ਜਸਟਿਨ ਟਰੂਡੋ ਨੇ, ਉਹ ਤਾਂ ਡਿਨਰ ਤੇ ਨਹੀਂ ਆ ਸਕਿਆ ਪ੍ਰੈਜ਼ੀਡੈਂਟ ਦੇ, ਔਰ ਇਹ ਸਾਡੇ ਕੁੱਤਿਆਂ ਨੇ ਸੂੰਘ ਲਿਆ ਸੀ ਕਿ ਜਹਾਜ਼ ਜਿਹੜਾ ਡਰੱਗਸ ਦਾ ਭਰ ਕੇ ਲਿਜਾ, ਇਹ ਲੈਵਲ ਦੇ ਉੱਤੇ। ਹਾਲਾਂਕਿ ਇਹ ਉਹ ਪੀਰੀਅਡ ਸੀ ਕਿ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੋਡੀ ਥਾਮਸ ਸਾਰੇ ਇਹਨਾਂ ਨੂੰ ਜਿਹੜੇ I5 ਮੁਲਕ ਨੇ ਉਹਨਾਂ ਨੂੰ ਬਰੀਫ ਕਰ ਰਹੀ ਸੀ ਕਿ ਭਾਈ ਇਹ ਜਿਹੜਾ ਨਿੱਜਰ ਦਾ ਮਰਡਰ ਹੈ ਇਹਨਾਂ ਦੀਆਂ ਏਜੰਸੀਆਂ ਨੇ ਕੀਤਾ। 17 ਸਤੰਬਰ 2023 ਜੈ ਸ਼ੰਕਰ ਅਰਜਿਸ ਸ਼ਿਫਟ ਫਰੋਮ ਵੈਸਟ ਇਜ਼ ਬੈਡ ਗਾਈ ਸਿੰਡਰੋਮ। ਹੁਣ ਕਿਉਂਕਿ ਉਦੋਂ ਤੱਕ ਇਹ ਬਰੀਫ ਕਰ ਚੁੱਕੇ ਸੀ ਜਸਟਿਨ ਟਰੂਡੋ ਨੇ, ਤੇ ਹੁਣ ਜੈ ਸ਼ੰਕਰ ਵੈਸਟ ਨੂੰ ਖੁਸ਼ ਕਰਨ ਦੇ ਲਈ ਇਹ ਕਹਿੰਦਾ ਕਿ ਵੀ ਇਹ ਜਿਹੜਾ ਅਸੀਂ ਕਹਿੰਦੇ ਹਾਂ ਜੀ ਵੈਸਟ ਸਾਰਾ ਹੀ ਮਾੜਾ ਨਹੀਂ, ਇਵੇਂ ਨਹੀਂ ਹੈ, ਹੁਣ ਬਹੁਤ ਸੁਧਾਰ ਹੋ ਗਿਆ, ਹੁਣ ਬਦਲ ਗਿਆ, ਹੁਣ ਮਲਟੀਪੋਲਰ ਵਰਲਡ ਹੋ ਗਿਆ। 18 ਸਤੰਬਰ 2023 Justin Trudeau waited for the right moment to make a statement in the House of Commons about Pai Nijjar's political assassination, a diplomatic storm that has followed after the statement between India, Canada and its ally is unprecedented as sovereignty of a NATO ally has been challenged. Canada G7 ਦਾ ਮੈਂਬਰ ਵੀ ਹੈ, ਕੈਨੇਡਾ NATO ਦਾ ਮੈਂਬਰ ਵੀ ਹੈ, ਕੈਨੇਡਾ I5 ਦਾ ਮੈਂਬਰ, ਕੈਨੇਡਾ ਕੋਈ ਛੋਟਾ ਤਾਂ ਨਹੀਂ ਹੈ ਉਹਦਾ ਰੁਤਬਾ, ਸੋ ਉਹਨੇ ਸਾਰੇ ਟੇਬਲ ਟਰਨ ਕਰ ਦਿੱਤੇ। ਹੁਣ ਉਹਨਾਂ ਨੇ ਕਿਹਾ ਕਿ ਜੀ ਹੁਣ ਜਿਹੜੇ ਪੁਆਇੰਟ ਜਿਨ੍ਹਾਂ ਤੇ ਸਾਡਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਕਿ ਇੰਡੀਆਜ਼ ਫੋਰਨ ਪਾਲਿਸੀ ਅੰਡਰ ਕਰੰਟ regime has continuously tried to put Canada in a spot over Khalistan and tried to prove Canada supports extremism. On the contrary, recent scenes in Manipur and Nu exhibited how India was being polarized and divided on ethnic lines and violence openly condoned. ਕਿ ਉੱਥੇ ਉਹ ਮਨੀਪੁਰ ਹੋਏ, ਉਹ ਨੂੰ ਹੋਏ, ਸਟੇਟ ਜਿਹੜੀ ਆ ਉਹ ਐਂਡੋਰਸ ਕਰ ਰਹੀ ਆ ਵਾਇਲੈਂਸ ਨੂੰ, ਤੇ ਇੱਥੇ ਕੈਨੇਡਾ ਦੇ ਉੱਤੇ ਖਾਮਖਾਹ ਦਾ ਪ੍ਰੈਸ਼ਰ ਪਾਇਆ ਜਾ ਰਿਹਾ। ਫਿਰ ਇੰਡੀਆ ਐਂਡ UK ਸ਼ੇਅਰਿੰਗ ਇਨਫੋਰਮੇਸ਼ਨ ਵੈਰੀ ਕਲੋਜ਼ਲੀ, ਉਹ ਅਸੀਂ ਦੇਖ ਸਕਦੇ ਹਾਂ ਕਿ ਭਾਈ ਖੰਡਾ ਦੇ ਲਾਸਟ ਆਵਰਸ ਕਿਵੇਂ ਉਹਨਾਂ ਦੀ ਅੰਤਮ ਯਾਤਰਾ, ਇਹ ਸਾਰੀ ਜਿਹੜੀ UK ਦੀਆਂ ਏਜੰਸੀਆਂ ਨੇ ਅੰਡਰ ਹਿੰਦੂ ਤੋਂ ਵੀ ਸੂਨਕ ਉਹ ਉਹਨਾਂ ਦੇ ਨਾਲ ਸ਼ੇਅਰ ਕਰ ਰਹੀਆਂ ਸੀ। ਉਸੇ ਦੌਰ 'ਚ ਉਹਨਾਂ ਦੀ ਮਦਰ ਔਰ ਭੈਣ ਨੂੰ ਵੀਜ਼ਾ ਨਹੀਂ ਦਿੱਤਾ ਗਿਆ, ਉਹਨਾਂ ਦੀ ਡੈੱਡ ਬੋਡੀ ਉੱਥੇ ਨਹੀਂ ਜਾਣ ਦਿੱਤੀ ਗਈ। ਹੁਣ ਇਹਨੂੰ ਕੌਣ ਡਿਨਾਈ ਕਰ ਸਕਦਾ? ਇਹ ਕੁਝ 3 ਮਹੀਨੇ ਪਹਿਲਾਂ ਦੀਆਂ ਘਟਨਾਵਾਂ ਦਾ ਪਾਰਟ ਹੈ। ਫਿਰ 3 ਜੁਲਾਈ ਨੂੰ ਜੈ ਸ਼ੰਕਰ ਇਹ ਬਿਆਨ ਦਿੰਦਾ ਹੈ about Khalistan was UK makes a statement about Chinese interference on 4th July. ਉਧਰ ਇੰਟਰਫੀਅਰ ਇੰਡੀਆ ਕਰ ਰਿਹਾ, ਖਾਲਿਸਤਾਨੀਆਂ ਨੂੰ ਮਾਰ ਰਿਹਾ, ਤੇ UK ਸਟੇਟਮੈਂਟ ਚਾਈਨਾ ਦੀ ਇੰਟਰਫੀਅਰੈਂਸ ਦੀ ਗੱਲ ਕਰ ਰਿਹਾ, ਔਰ ਇਹ ਜਿਹਨੂੰ ਤੁਸੀਂ ਕਹਿੰਦੇ ਹੋ ਡਿਸਟਰੈਕਸ਼ਨ। ਰੀਡਿੰਗ ਬਿਟਵੀਨ ਦਾ ਲਾਈਨਸ ਇਟ ਸੀਮਡ ਜੈ ਸ਼ੰਕਰ ਵਾਸ ਆਲਰੇਡੀ ਅਪਰੇਜ਼ਡ that UK was going to make a statement on China's interference the very next day, so he chose his words and timing very carefully to slam Khalistan at its referendum movement at SCO, ਜਿਹੜਾ ਸ਼ੰਘਾਈ ਕਾਰਪੋਰੇਸ਼ਨ ਉਹਨੇ ਕਿਹਾ ਤੁਸੀਂ ਟਾਈਮਿੰਗ UK ਦੀ ਦੇਖੋ ਕਿ ਉਹ ਚਾਈਨਾ ਬਾਰੇ ਸਟੇਟਮੈਂਟ ਮੇਕ ਕਰਨ ਜਾ ਰਿਹਾ। ਫਿਰ UK ਦਾ ਹੋਮ ਸੈਕਟਰੀ ਇਹ ਸਟੇਟਮੈਂਟ ਦਿੰਦਾ ਕਿ ਈਰਾਨ ਦੀ ਇੰਟਰਫੇਰੈਂਸ ਹੋ ਰਹੀ ਹੈ 6 ਅਗਸਤ ਨੂੰ। ਕੋਇਨਸੀਡੈਂਟਲੀ 7 ਅਗਸਤ ਨੂੰ S ਜੈ ਸ਼ੰਕਰ ਇਹ ਸਟੇਟਮੈਂਟ ਦਿੰਦਾ ਅਗੇਨ ਕਿ ਕੈਨੇਡਾ ਜਿਹੜਾ ਉਹ ਪ੍ਰੋਵਾਈਡ ਕਰੇ ਸਿਕਿਉਰਿਟੀ ਇੰਡੀਅਨ ਡਿਪਲੋਮੈਟਸ ਨੂੰ, ਕਿਉਂਕਿ ਖਾਲਿਸਤਾਨੀ ਅੱਤਵਾਦੀਆਂ ਤੋਂ ਕੈਨੇਡੀਅਨ ਡਿਪਲੋਮੈਟਸ ਨੂੰ ਖਤਰਾ ਹੈ। ਹੁਣ ਜਿਹੜੀ ਕਨਕਲੂਜਨ ਵੱਲ ਅਸੀਂ ਜਾ ਰਹੇ ਕਿ ਕੈਨੇਡਾ ਆਊਟ ਪਲੇਜ਼ ਬੋਥ ਇੰਡੀਆ ਐਂਡ UK। ਹੁਣ ਇਹ ਦੋਨੋਂ ਹੀ ਹਿੰਦੂ ਤਵੀ ਛੋਰੇ ਜਿਹੜੇ ਨੇ ਉਹ S ਜੈ ਸ਼ੰਕਰ ਔਰ ਰਿਸ਼ੀ ਸੂਨਕ ਇਹ ਇਨ ਕੋਹੂਟਸ ਕੰਮ ਕਰ ਰਹੇ ਨੇ, ਪਰ ਕੈਨੇਡਾ ਨੇ ਕਿਵੇਂ ਟੇਬਲ ਇਹਨਾਂ ਦੇ ਉੱਤੇ ਪਲਟਿਆ। ਆਫਟਰ ਭਾਈ ਹਰਦੀਪ ਸਿੰਘ ਨਿੱਜਰ ਅਸੈਸੀਨੇਸ਼ਨ ਕੇਸ ਵਾਸ ਪੁੱਟ ਬਾਈ PM Trudeau at G20, media outlets loyal to Indian government snubbed PM Trudeau over his stance for human rights over trade pacts. When the Canadian delegation was stuck in New Delhi, Canada's national security advisor flew to London to appraise her UK counterparts over India's role in foreign interference. Most likely she discussed about PM Trudeau making a statement on it in the coming few days, ਕਿ ਉਹਨਾਂ ਨੇ UK ਨੂੰ ਦੱਸਤਾ ਕਿ ਵੀ ਇਹ ਹੁਣ ਇਹਦੇ ਤੇ
ਅਸੀਂ ਤੁਹਾਡੇ ਸਾਹਮਣੇ ਰੱਖਿਆ। ਹੁਣ ਪਾਰਲੀਮੈਂਟ ਦੇ ਵਿੱਚ ਜਿਹੜੀ ਹੈ ਸਟੇਟਮੈਂਟ ਦੇਗਾ। ਟਰੂਡੋ ਨੇ ਜਿਹੜੀ ਹੈ ਉਹ ਸਟੇਟਮੈਂਟ ਦਿੱਤੀ। ਜੈ ਸ਼ੰਕਰ ਵਨਸ ਅਗੇਨ coincidentally makes a statement on 17th September stating that India needs to come over the syndrome that West is not the bad guy। ਉਹਨੂੰ ਇਹ ਲੱਗਦਾ ਹੈ ਕਿ ਬਈ ਜਿਵੇਂ ਬਾਹਮਣ ਚਲਾਕੀ ਮਾਰਦੇ ਨੇ ਕਿ ਉਹਨਾਂ ਨੂੰ ਲੱਗਦਾ ਜੀ ਸਾਡੇ ਗੱਲਾਂ ਦਾ ਅਸੀਂ ਕੜਾਹ ਬਣਾਇਆ, ਘਿਓ ਪਾਈ ਜਾਓ, ਦੂਸਰਿਆਂ ਨੂੰ ਪਤਾ ਹੀ ਨਹੀਂ ਲੱਗੇਗਾ ਵੀ ਇਹ ਕੜਾਹ ਹੈ ਕਿ ਗੋਬਰ ਹੈ ਜਿਹੜਾ ਖੁਦ ਇਹ ਖਾਂਦੇ ਨੇ। ਉਹਨੂੰ ਲੱਗਦਾ ਵੀ ਸਾਰਿਆਂ ਦਾ ਜਿਹੜਾ ਉਹ ਆਹਾਰ ਇਹੀ ਹੈ ਜਿਹੜਾ ਇਹਨਾਂ ਦਾ। Looking back a few months during start of Ukraine-Russia conflict, the same Jai Shankar was snubbing the West and Europe when questioned over buying oil from Russia and prolonging the war। बड़ा ਉਹਦਾ ਇੱਕ aggressive जुमला है कि ਵੈਸਟ ਸਾਨੂੰ ਦੱਸੇਗਾ ਕੀ ਕਰਨਾ ਹੈ, ਅਸੀਂ ਇੰਡੀਪੈਂਡੈਂਟ ਹੈ, ਅਸੀਂ ਦੂਜਾ ਉਹ ਜ਼ਮਾਨੇ ਗਏ ਕਲੋਨੀਅਲ ਜ਼ਮਾਨੇ ਦੇ। ਹੁਣ ਉਹੀ ਆ ਗਿਆ ਕਿ ਜੀ ਸਾਨੂੰ ਐਵੇਂ ਸਾਡੇ ਲੋਕ ਬੈਡ ਗਾਈ ਸਮਝਦੇ ਨੇ, ਤੁਸੀਂ ਤਾਂ ਬਹੁਤ ਚੰਗੇ ਹੋ, ਸਾਡੇ ਹਜ਼ੂਰ ਸਾਡੇ ਮਾਈ ਬਾਪ। ਹੁਣ ਕਿਹਾ ਜੀ ਆਹੀ ਕਰ ਰਿਹਾ ਸੀ। all of a sudden out of the blue he wants the world to know that west is not bad guy, China is। that is absurd। ਬਿਲਕੁਲ ਕਿ ਵੀ ਉਹ ਨਜ਼ਰ ਆ ਰਿਹਾ ਵੀ ਤੁਸੀਂ ਪਾਲਾ ਬਦਲ ਰਹੇ ਹੋ। definitely someone within the UK government made Jai Shankar aware of Canada's position, which made him issue such a disparaging statement incidentally on a Sunday। The questions that arise are, if A, Canada shares its issue of sovereignty with Five Eyes intelligence group, why did Jai Shankar make the statement beforehand to prove his loyalty to the West? बिल्कुल लॉजिकल सवाल है। Why was sensitive information shared with a country that was not part of Five Eyes intelligence group, which gave Jai Shankar time once again to put up his pretense? कि भी उन्होंने उस तो बिना पंज जेडे फाइव आईज ने उन्होंने तो बिना किवें शेयर किया। UK PM Sunak makes a statement about pro-Khalistan extremism on 8th September, while Canada puts a case of India's interference in Canada's internal affairs and changing its sovereignty. Sunak making such a statement and handling 95,000 pounds to India to fight PKE definitely proves he was asked to make such a baseless statement at the behest of India। बिल्कुल ऋषि सुनक दे तां जदों चिट्ठे खुले ਇਹ ਤਾਂ ਬਿਲਕੁਲ ਜਿਹੜਾ ਉਹ ਨੰਗਾ ਹੋਏਗਾ ਇਹ ਸਾਰੇ ਦਾ ਵੀ ਲੁੱਟਿਆ ਕਿਵੇਂ ਹੈ ਇਹਨੇ ਔਰ ਕਿਵੇਂ ਇਹ ਰਾਹ ਦੇ ਲਈ ਕੰਮ ਕਰ ਰਿਹਾ ਉੱਥੇ ਪ੍ਰਾਈਮ ਮਿਨਿਸਟਰ ਬਣ ਕੇ। once again it proves where Sunak's allegiance actually lies and he should be assumed as the last trusting partner of the Five Eyes group ਕਿ ਵੀ ਉਹ ਕਿੱਥੇ ਲਾਈ ਕਰਦੇ। since all this uproar internationally, Sunak has so far not mustered the courage to talk on this issue which actually connects to his South Asian heritage। ਉਹੀ ਹਿੰਦੂਤਵਾ ਵੀ ਅਜੇ ਤੱਕ ਉਹਨੇ ਇਹਦੇ ਤੇ ਚੱਜ ਨਾਲ ਜ਼ਬਾਨ ਨਹੀਂ ਖੋਲੀ। ਕਨਕਲੂਜਨ ਚ ਉਹਨਾਂ ਨੇ ਜਿਹੜਾ ਕਿਹਾ ਉਹ ਲੈਸਨ ਹੈ ਸਾਡੇ ਸਾਰਿਆਂ ਲਈ। I had not thought of this। ਹਾਲਾਂ ਮੈਂ ਇਹ ਜ਼ਰੂਰ ਕਿਹਾ ਕਿ ਵੀ ਜਦੋਂ ਕੋਈ ਆਪਰੇਸ਼ਨ ਨੰਗਾ ਹੋ ਜਾਂਦਾ ਹੈ, ਫਾਰਵਰਡ ਆਪਰੇਸ਼ਨ ਸਾਹਮਣੇ ਆ ਜਾਂਦਾ ਹੈ ਤੇ ਉਹ ਉੱਥੇ ਹੀ ਰੁਕ ਜਾਂਦੀਆਂ ਨੇ ਏਜੰਸੀਆਂ, ਉਹ ਸਾਰਿਆਂ ਨੂੰ ਵਿਦਡਰਾ ਕਰ ਲੈਂਦੀਆਂ ਨੇ ਔਰ ਬਿਲਕੁਲ ਆਪਰੇਸ਼ਨ ਓਵਰ ਦੇ ਥੱਲੇ। ਪਰ ਉਹਨਾਂ ਨੇ ਇੱਕ ਇੰਟਰਸਟਿੰਗ ਗੱਲ ਕਹੀ ਹੈ, ਉਹਨਾਂ ਨੇ ਕਿਹਾ ਇੰਡੀਆ ਹੈਜ਼ ਆਲਰੇਡੀ ਸਟਾਰਟਡ eliminating its gangsters abroad in a move to cover up its tracks। ਹੁਣ ਜੋ ਕੰਮ ਉਹਨਾਂ ਨੇ ਕਰਵਾਇਆ ਉਹ ਤਾਂ ਗੈਂਗਸਟਰਸ ਰਾਹੀਂ ਸੀ। ਉਹਨਾਂ ਨੇ ਕਿਹਾ ਜੀ ਹੁਣ ਉਹ ਆਪਣੀਆਂ ਗੈਂਗਸਟਰ ਗੈਂਗਾਂ ਨੂੰ ਜਿਹੜਾ ਹੈ ਉਹ ਉਸ ਦੇ ਉੱਤੇ ਲਿਡ ਪਾ ਰਹੇ ਨੇ, ਉਹਨਾਂ ਨੂੰ ਐਲੀਮੀਨੇਟ ਕਰ ਰਹੇ ਨੇ। The same gangsters were hired to kill Sikh activists abroad by giving fake identities issued by India itself can now see themselves in hot waters। ਜਿਹੜੇ ਝੂਠੀਆਂ ਆਈਡੀਜ਼ ਬਣਾ ਕੇ ਉਹਨਾਂ ਨੂੰ ਦਿੱਤੀਆਂ ਜਾਂ ਸਟੇਟ ਐਕਟਰ ਬਣਾਇਆ ਉਹਨਾਂ ਨੂੰ ਪਰ ਆਮ ਲੋਕਾਂ ਦੇ ਵਿੱਚ ਵਾੜ ਕੇ ਉਹ ਹੁਣ ਜਦੋਂ ਉਸ ਨੂੰ ਵਿਦਡਰਾ ਕਰਨਗੇ ਜ਼ਾਹਰ ਹੈ ਵੀ ਗੈਂਗਸਟਰ ਜਿਹੜੇ ਨੇ ਉਹ ਵੀ ਇਨ ਦਾ ਸੂਪ ਨੇ ਜਾਂ ਇਨ ਦਾ ਹੌਟ ਵਾਟਰ ਨੇ। ਫਰੋਮ ਨਾਓ ਔਨ ਐਨੀ ਗੈਂਗਸਟਰ ਡੈਡ ਵਿਲ ਬੀ ਲੇਬਲਡ ਐਜ਼ ਏ ਖਾਲਿਸਤਾਨੀ ਟੈਰਰਿਸਟ ਟੂ ਡਿਸਕ੍ਰੈਡਿਟ ਦਾ ਰੈਫਰੈਂਡਮ ਮੂਵਮੈਂਟ। ਔਰ ਸ਼ਾਇਦ ਮੈਨੂੰ ਉਸ ਦੀ ਬੈਕਗਰਾਉਂਡ ਦੂਨਕ ਪਿੰਡ ਦਾ ਜਿਹੜਾ ਉਹਨਾਂ ਨੇ ਵਿਨੀਪੈਗ ਚ ਮਾਰਿਆ ਹੋ ਸਕਦਾ ਹੈ ਇਹ ਉਹਨਾਂ ਦਾ ਹੀ ਕੀਤਾ ਹੋਏ ਔਰ ਉਹਨਾਂ ਨੂੰ ਲੱਗਾ ਕਿ ਬਈ ਅਸੀਂ ਇੱਕ ਤਾਂ ਆਪਣੇ ਲੋਕਾਂ ਨੂੰ ਦੱਸੀਏ ਜੇ ਅਸੀਂ ਡਰੇ ਨਹੀਂ ਹੈ, ਜੇ ਉਹਨਾਂ ਨੇ ਹੋਇਆ ਸੀ ਹੋਰ ਮਾਰਤਾ। ਪਰ ਇਹ ਉਹੀ ਆਪਰੇਸ਼ਨ ਹੋਏ ਕਿ ਜਿਹੜੇ ਉਹਨਾਂ ਨੇ ਗੈਂਗਸਟਰ ਛੱਡੇ ਹੋਏ ਨੇ ਉਹਨਾਂ ਨੂੰ ਜਿਹੜਾ ਐਲੀਮੀਨੇਟ ਕਰਨ ਦੀ ਲਾਈਨ। once again it will prove how deplorable democracies like India actually function। Diaspora Sikhs needs to be very careful
and anyone promoting violence needs to be reported to concerned authorities in their respective countries. Jai Shankar's woeful diplomacy is once again in jeopardy globally, and this time the world is watching. और खालिस्तान जिंदाबाद उन्होंने कहा कि भाई इस गल का ध्यान रखो, असी भी रिपीटेडली ये कहते हैं कि किसी किस्म की भी वायलेंस इस वेले, और ईवन जे असी अपने ਜਿਹੜੇ ਸਾਡੇ ਵੱਡੇ ਵੀ ਨੇ ਬਿਆਨਬਾਜ਼ੀਆਂ ਜੇ ਜ਼ਬਾਨ ਵੀ ਬੰਦ ਰੱਖਣ ਤਾਂ ਬਿਹਤਰ ਹੋਏਗਾ, ਕਿਉਂਕਿ ਹੁਣੇ ਲੜਾਈ ਕੈਨੇਡਾ ਅਮਰੀਕਾ ਔਰ I5 ਕੰਟਰੀਜ਼ ਦੀ ਹੈ। ਅਸੀਂ ਵੀ ਸੇ ਲੈਸ ਦਾ ਬੈਟਰ ਔਰ ਹਿੰਸਾ ਤੋਂ ਦੂਰ ਰਹਿ ਕੇ ਕੋਈ ਵੀ ਭੜਕਾਟ ਵਾਲਾ ਪਾਰਟ ਜਿਹੜਾ ਏਜੰਟ ਪ੍ਰੋਵੋਕੇਟਰ ਜਿਹੜੇ ਕੁਝ ਕਰ ਸਕਦੇ ਨੇ ਉਹਨਾਂ ਤੋਂ ਬਚਣ ਦੀ ਲੋੜ ਹੈ। ਔਰ ਅਸੀਂ ਵੀਰ ਸਵਿੰਦਰ ਸਿੰਘ ਥਾਂਦੀ ਜੀ ਦਾ ਸ਼ੁਕਰੀਆ ਵੀ ਅਦਾ ਕਰਦੇ ਹਾਂ ਤੇ ਮਾਫੀ ਵੀ ਚਾਹੁੰਦੇ ਹਾਂ ਕਿ ਅਸੀਂ ਇਸ ਨੂੰ ਲੇਟ ਡਿਸਕਸ ਕਰ ਰਹੇ ਹਾਂ। ਜੀ ਰਾਜ ਸਾਹਿਬ, ਸੋ ਇੱਥੇ ਲੈਣਾ ਬ੍ਰੇਕ ਫਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਕੀ ਤੁਹਾਨੂੰ 30, 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ, ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬਾਬਟੇਲ ਨੂੰ ਕਾਲ ਕਰੋ। ਬਾਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees। ਅੱਜ ਹੀ ਕਾਲ ਕਰੋ ਬਾਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410 204 2084 ਅਗੇਨ 410 204 2084। ਕੀ ਤੁਸੀਂ ਆਪਣੇ ਟੈਕਸਸ ਨੂੰ ਲੈ ਕੇ ਚਿੰਤਤ ਹੋ? ਤੁਸੀਂ ਆਪਣੀ ਕਮਾਈ ਲਈ ਮਿਹਨਤ ਕਰਦੇ ਹੋ, ਭਾਵੇਂ ਤੁਸੀਂ ਨੌਕਰੀ ਵਿੱਚ ਹੋਵੋ ਜਾਂ ਆਪਣਾ ਬਿਜ਼ਨਸ ਚਲਾਉਂਦੇ ਹੋ। ਜਦੋਂ ਟੈਕਸ ਭਰਨ ਦਾ ਸਮਾਂ ਆਉਂਦਾ ਤਾਂ ਤੁਹਾਨੂੰ ਇੱਕ ਭਰੋਸੇਯੋਗ ਟੈਕਸ ਅਕਾਊਂਟੈਂਟ ਦੀ ਲੋੜ ਹੈ ਜੋ ਟੈਕਸ ਬੈਲੈਂਸ ਦਾ ਤੁਹਾਡੇ ਪੱਖ ਵਿੱਚ ਜਾਣਾ ਯਕੀਨੀ ਬਣਾਵੇ। ਸਿਆਟਲ ਦੀ ਜਾਣੀ ਪਹਿਚਾਣੀ ਕੰਪਨੀ ਐਕੂਰੇਟ ਅਕਾਊਂਟੈਂਟਸ ਐਂਡ ਟੈਕਸਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਅਸੀਂ ਹਰ ਤਰ੍ਹਾਂ ਦੇ ਟੈਕਸ ਭਰਨ ਵਿੱਚ ਤੁਹਾਡੀ ਮਦਦ ਕਰਾਂਗੇ। ਟੈਕਸ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਸਵਾਲ ਲਈ ਅੱਜ ਹੀ ਸਾਡੇ ਤੱਕ ਪਹੁੰਚ ਕਰੋ। ਐਕੂਰੇਟ ਅਕਾਊਂਟੈਂਟਸ ਐਂਡ ਟੈਕਸਸ। ਸਾਡੀ ਪੱਗ ਨਾਲ ਵੱਖਰੀ ਪਛਾਣ ਜੱਗ ਤੇ, ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ। ਆਉਣ ਵਾਲੀ 30 ਸਤੰਬਰ ਦਿਨ ਸ਼ਨੀਵਾਰ ਨੂੰ ਰਿਚਮੰਡ ਹਿੱਲ ਨਿਊਯਾਰਕ ਦੇ 골ਡਨ ਟੈਰੇਸ ਹਾਲ ਵਿਖੇ ਦਸਤਾਰ ਪ੍ਰਾਈਡ 8th ਐਨੂਅਲ ਈਸਟ ਕੋਸਟ ਟਰਬਨ ਟਾਈਮ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 9 ਤੋਂ 11, 12 ਤੋਂ 14, 15 ਤੋਂ 18, 19 ਤੋਂ 22 ਅਤੇ 23 ਤੋਂ 30 ਸਾਲ ਦੇ ਨੌਜਵਾਨਾਂ ਦੇ ਦਸਤਾਰ ਮੁਕਾਬਲੇ ਹੋਣਗੇ। ਤੁਸੀਂ 23 ਸਤੰਬਰ ਤੱਕ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। 9 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਕੰਪੀਟੀਸ਼ਨ ਸਵੇਰੇ 9 ਵਜੇ ਹੋਵੇਗਾ ਸ਼ੁਰੂ ਤੇ ਫਿਰ ਹੋਵੇਗਾ ਮੈਜਿਕ ਸ਼ੋ। ਕੰਪੀਟੀਸ਼ਨ ਦੌਰਾਨ ਜੇਤੂਆਂ ਦੇ ਨਾਲ ਪਾਰਟਿਸਿਪੇਟਰੀ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਰਜਿਸਟ੍ਰੇਸ਼ਨ ਕਰਵਾਉਣ ਲਈ ਜਲਦ ਸਰਚ ਕਰੋ www.dastarpride.com/register। ਵਿਦੇਸ਼ਾਂ 'ਚ ਦਸਤਾਰ ਦੀ ਸ਼ਾਨ ਲਈ ਅਜਿਹੇ ਸ਼ੋਅ ਹੋਣੇ ਵਧੇਰੇ ਲਾਜ਼ਮੀ ਨੇ, ਸੋ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਜ਼ਰੂਰ ਬਣੋ ਜੀ। ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ, ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ। ਵਿਊਅਰਸ ਵੈਲਕਮ ਬੈਕ ਟੂ ਪ੍ਰੋਗਰਾਮ। ਸੋ ਇਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਯੂਨਾਈਟਿਡ ਨੇਸ਼ਨਸ ਦੇ ਘੱਟ ਗਿਣਤੀਆਂ ਸੰਬੰਧੀ ਵਿਸ਼ੇਸ਼ ਦੂਤ ਮਿਸਟਰ ਫਰਨਾਂਡੋ ਡੀ ਵਾਰਨਸ ਨੇ ਕਿਹਾ ਹੈ ਕਿ ਭਾਰਤ ਵਿੱਚ ਮਨੁੱਖੀ ਹੱਕਾਂ ਦੀ ਹਾਲਤ ਬਹੁਤ ਗੰਭੀਰ ਅਤੇ ਖਤਰਨਾਕ ਹੈ। ਉਹਨਾਂ ਅਨੁਸਾਰ ਭਾਰਤ ਵਿੱਚ ਵਿਉਂਤਬੰਦ ਤਰੀਕੇ ਨਾਲ ਘੱਟ ਗਿਣਤੀਆਂ ਨਾਲ ਦਾ ਜਿਹੜਾ ਕਾਂਡ ਉਹ ਕੀਤਾ ਜਾ ਰਿਹਾ ਹੈ। ਸੋ ਉਹ US ਸਰਫ ਦੀ ਕਾਨਫਰੰਸ ਵਿੱਚ ਸੰਬੋਧਨ ਕਰ ਰਹੇ ਸਨ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣ ਲਈ ਲਿਖ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ ਕੀ ਵਿਚਾਰਾਂ ਨੇ? ਦੇਖੋ 18 ਸਤੰਬਰ ਦੇ ਜਸਟਿਨ ਟਰੂਡੋ ਦੇ ਬਿਆਨੀਏ ਤੋਂ ਬਾਅਦ ਇਹੀ ਨਹੀਂ ਕਿ ਭਾਰਤ ਦਾ ਅਗਲੀ ਚਿਹਰਾ ਬੇਨਕਾਬ ਹੋਇਆ। ਖਾਲਿਸਤਾਨ ਦੀ ਮੂਵਮੈਂਟ ਨੂੰ ਇੱਕ ਵੱਡਾ ਹੁਲਾਰਾ ਮਿਲਿਆ ਮੀਡੀਆ 'ਚ, ਔਰ ਕੁਝ ਕਿਉਂਕਿ ਇਹ ਖਬਰਾਂ ਇੰਨੀਆਂ ਡੋਮੀਨੇਟ ਕਰਦੀਆਂ ਨੇ ਕਿ ਜਿਹੜੀਆਂ ਡਿਵੈਲਪਮੈਂਟਸ ਹਿਊਮਨ ਰਾਈਟਸ ਗਰੁੱਪਸ ਦੇ ਵਿੱਚ ਹੋ ਰਹੀਆਂ, ਖਾਸ ਤੌਰ ਤੇ ਜਿਹੜੇ ਸੈਮਾਈ ਆਫੀਸ਼ੀਅਲ ਨੇ ਉਹਨਾਂ ਵੱਲ ਬਹੁਤਿਆਂ ਦਾ ਧਿਆਨ ਨਹੀਂ, ਸਾਡਾ ਵੀ ਘੱਟ ਸੀ। ਹੁਣ ਜਿਵੇਂ ਯੂਨਾਈਟਿਡ ਸਟੇਟਸ ਕਮਿਸ਼ਨ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀडम ਹੈ ਜਿਹੜਾ 1998 'ਚ ਕਾਂਗਰਸ ਦੇ ਐਕਟ ਦੇ ਨਾਲ ਬਣਿਆ, ਬਾਈ ਪਾਰਟੀਸਨ ਰਿਪਬਲਿਕਨ ਡੈਮੋਕ੍ਰੈਟ ਉਹਦੇ ਮੈਂਬਰ ਨੇ। ਉਹਦੀ ਰਿਪੋਰਟ ਪਿਛਲੇ 3 ਸਾਲ ਤੋਂ ਇੰਡੀਆ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ ਐਲਾਨਣ ਦੀ ਹੈ। ਹੁਣ ਇਸੇ ਤਰ੍ਹਾਂ ਯੂਨਾਈਟਿਡ ਨੇਸ਼ਨਸ, ਜਿਸ ਯੂਨਾਈਟਿਡ ਨੇਸ਼ਨਸ 'ਚ ਇਹ ਜਨਰਲ ਅਸੈਂਬਲੀ ਸੈਸ਼ਨ ਹੋਇਆ, ਯੂਨਾਈਟਿਡ ਨੇਸ਼ਨਸ ਦੀ ਇੱਕ
ਸਪੈਸ਼ਲ ਜਿਹੜੀ ਹੈ ਚੇਅਰ ਹੈ ਜਿਸ ਨੂੰ ਜਿਹੜਾ ਉਹ ਲਫ਼ਜ਼ ਇਸਤੇਮਾਲ ਕੀਤਾ ਜਾਂਦਾ ਹੈ ਰੈਪੋਰਟੀਅਰ ਯੂਨਾਈਟਿਡ ਨੇਸ਼ਨਸ ਸਪੈਸ਼ਲ ਰੈਪੋਰਟੀਅਰਸ ਔਨ ਮਾਈਨੋਰਿਟੀ ਇਸ਼ੂਜ਼। ਔਰ ਇਸ ਵੇਲੇ ਮਿਸਟਰ ਫਰਨੈਂਡ ਡੀ ਵਾਰਨੈਸ ਜਿਹੜੇ ਨੇ ਉਹ UN ਦੇ ਸਪੈਸ਼ਲ ਰੈਪੋਰਟੀਅਰ ਨੇ ਮਾਈਨੋਰਿਟੀ ਇਸ਼ੂਜ਼ ਦੇ ਉੱਤੇ। ਹੁਣ US ਸਰਫ ਨੇ ਪਿਛਲੇ ਦਿਨਾਂ ਦੇ ਵਿੱਚ ਹੀਅਰਿੰਗ ਕਿ ਵੀ ਕੀ ਚੱਲ ਰਿਹਾ ਹੈ, ਕਿਉਂਕਿ US ਸਰਫ ਦੁਨੀਆ 'ਚ ਰਿਲੀਜੀਅਸ ਫਰੀडम ਦੇ ਉੱਤੇ ਜ਼ਿਆਦਾ ਫੋਕਸ ਹੁੰਦਾ ਹੈ, ਸਿਵਲ ਲਿਬਰਟੀਜ਼ ਜਾਂ ਦੂਸਰੇ ਇਸ਼ੂਜ਼ ਦੇ ਉੱਤੇ ਫਿਰ ਜਿਹੜੀ ਸਟੇਟ ਡਿਪਾਰਟਮੈਂਟ ਦੇ ਆਪਣੇ ਵਿੰਗ ਨੇ ਉਹ ਅੱਡ ਕਰਦੇ ਨੇ। ਔਰ ਉਹਦੇ 'ਚ ਜਿਹੜੀ US ਸਰਫ ਨੇ ਹੀਅਰਿੰਗ ਰੱਖੀ ਅਬਾਊਟ ਇੰਡੀਆ, ਉਹਦੇ 'ਚ ਉਹਨਾਂ ਨੇ ਮਿਸਟਰ ਫਰਨੈਂਡ ਡੀ ਵਾਰਨੈਸ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਸਪੈਸ਼ਲ ਰਿਪੋਰਟਰ ਨੇ ਔਨ ਮਾਈਨੋਰਿਟੀ ਇਸ਼ੂਜ਼, ਉਹਨਾਂ ਨੂੰ ਵੀ ਸੱਦਿਆ। ਹੋਰ ਵੀ ਉਹਨਾਂ ਨੇ ਇੱਕ ਕਾਈਂਡ ਆਫ ਵਿਟਨੈਸਿਸ ਹੁੰਦੀਆਂ ਕਿ ਵਾਟ ਇਜ਼ ਹੈਪਨਿੰਗ ਜੀ। ਔਰ ਜੋ ਉਹਨੇ ਉੱਥੇ ਕਿਹਾ ਯੂਨਾਈਟਿਡ ਨੇਸ਼ਨਸ ਦੇ ਸਪੈਸ਼ਲ ਰਿਪੋਰਟਰ ਨੇ, ਈਵਨ ਇੰਡੀਅਨ ਮੀਡੀਆ ਨੇ ਉਹਨਾਂ 'ਚ ਕਦੀ ਕੋਈ ਖਬਰ ਵਿੱਚੋਂ ਸਲਿਪ ਕਰ ਜਾਂਦੀ ਹੈ, ਕਿਹਾ ਤਾਂ ਉਹਨੇ ਬਹੁਤ ਕੁਝ ਹੋਏਗਾ, ਮੈਂ ਉਹਦੀ ਡੀਟੇਲ ਰਿਪੋਰਟ ਨਹੀਂ ਦੇਖੀ, ਪਰ ਇਹਨਾਂ ਦੀ ਆਪਣੀ ਟਾਈਮਜ਼ ਆਫ ਇੰਡੀਆ ਦੀ ਖਬਰ ਹੈ situation in India massive, systematic and dangerous. United Nations Special Rapporteur on Minority Issues और Mr. Fernand D. Warnes ने ये कहा कि भी there is a steady and alarming erosion of fundamental rights, particularly of religious and other minorities in India. The United Nations Special Rapporteur on Minority Issues has told US ਉਹਨੇ ਕਿਹਾ ਜੀ ਸਟੈਡੀ ਲਗਾਤਾਰਤਾ ਨਾਲ ਔਰ ਅਲਾਰਮ ਕਿ ਘੰਟੀਆਂ ਵੱਜਣੀਆਂ ਚਾਹੀਦੀਆਂ ਨੇ, ਜਿਵੇਂ ਉੱਥੇ ਘੱਟ ਗਿਣਤੀਆਂ ਦੇ ਹੱਕ ਖਤਮ ਕੀਤੇ ਜਾ ਰਹੇ ਨੇ, ਉਹਨਾਂ ਦੇ ਉੱਤੇ ਜ਼ੁਲਮ ਹੋ ਰਿਹਾ। ਔਰ US ਸਰਫ ਦੇ ਇਕੱਠ ਦੇ ਵਿੱਚ ਉਹਨਾਂ ਨੇ ਕਿਹਾ, he said that the situation in India can be summarized in 3 words: massive, systematic and dangerous। ਉਹਨੇ ਕਿਹਾ ਜੇ ਭਾਰਤ ਦੀ ਸਥਿਤੀ ਨੂੰ 3 ਲਫ਼ਜ਼ਾਂ ਵਿੱਚ ਬਿਆਨਣਾ ਹੋਏ ਤੇ ਉੱਥੇ ਮੈਸਿਵ ਲੈਵਲ ਦੇ ਉੱਤੇ ਜਿਹੜਾ ਹਨਨ ਹੋ ਰਿਹਾ, ਸਿਸਟਮੈਟਿਕ ਵਿਉਂਤਬੰਦ, ਇਹ ਨਹੀਂ ਹੈ ਵੀ ਇੱਕ ਘਟਨਾ ਹੋਈ ਤਾਂ ਨਹੀਂ, ਬਿਲਕੁਲ ਉਹ ਬੈਠੇ ਨੇ ਨਾਗਪੁਰ ਦੇ ਜਿਹੜੇ ਖੜਪੇ ਸੱਪ ਨੇ ਹਿੰਦੂਤਵ ਵੀ। ਔਰ ਥਰਡਲੀ ਡੇਂਜਰਸ ਕਿ ਖਤਰਨਾਕ ਹੱਦ ਤੱਕ ਇਹਨੂੰ ਪੁਸ਼ ਕਰ ਦਿੱਤਾ ਗਿਆ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਸਾਰੇ ਦੇ ਚਲਦੇ ਇੰਡੀਆ ਰਿਸਕਸ, ਇਹ ਉਹਨਾਂ ਦੇ ਲਫ਼ਜ਼ ਨੇ UN ਸਪੈਸ਼ਲ ਰਿਪੋਰਟਰ ਦੇ, ਇੰਡੀਆ ਰਿਸਕਸ becoming one of the world's main generators of instability, atrocities and violence because of the massive scale and gravity of the violations and abuses targeting mainly religious and other minorities such as Muslims, Christians, Sikhs and others। ਇਹ ਛੋਟੀ ਸਟੇਟਮੈਂਟ ਨਹੀਂ ਹੈ। ਹੁਣ ਇਹ ਹੈ ਜਿਹੜੀ ਗਲੋਬਲ, ਹੁਣ ਕਿਉਂਕਿ ਇਹਨਾਂ ਦੀ ਇੰਨੀ ਕਰਤੂਤ ਹੀ ਸਾਹਮਣੇ ਆਈ ਵੀ ਇਹ ਤਾਂ ਬਾਹਰ ਜਿਹੜਾ ਉਹ ਐਜ਼ ਏ ਰੌਕ ਸਟੇਟ ਟਰਾਂਸਨੈਸ਼ਨਲ ਜਿਹੜਾ ਉਹ ਰਿਪਰੈਸ਼ਨ ਕਰ ਰਹੇ ਨੇ, ਪਰ ਇਹ UN ਸਪੈਸ਼ਲ ਰਿਪੋਰਟਰ ਕਹਿ ਰਿਹਾ ਕਿ ਇੰਡੀਆ ਇਸ ਵੇਲੇ ਦੁਨੀਆ ਦਾ ਉਹ ਮੁਲਕ ਬਣਦਾ ਜਾ ਰਿਹਾ ਜਿੱਥੇ ਇਨਸਟੇਬਿਲਿਟੀ ਹੈ, ਅਸਥਿਰਤਾ ਹੈ, ਜ਼ੁਲਮ ਨੇ, ਐਟਰੋਸਿਟੀਜ਼ ਨੇ ਔਰ ਹਿੰਸਾ ਹੈ। ਔਰ ਉਹਦਾ ਸਕੇਲ ਇੰਨਾ ਵੱਡਾ ਔਰ ਇਸ ਲੈਵਲ ਦੀ ਗ੍ਰੈਵਿਟੀ ਹੈ ਕਿ ਵੀ ਉਹ ਜਿਹੜਾ ਟਾਰਗੇਟ ਕਰ ਰਿਹਾ ਉਹ ਮੇਨਲੀ ਜਿਹੜੀਆਂ ਮਾਈਨੋਰਿਟੀਜ਼ ਨੂੰ, ਜਿਨ੍ਹਾਂ 'ਚ ਉਹਨਾਂ ਨੇ ਮੁਸਲਮਾਨ, ਈਸਾਈ ਔਰ ਸਿੱਖ। ਹੁਣ ਇਸ ਲੈਵਲ ਤੇ ਵੀ ਸਿੱਖਾਂ ਦੀ ਰੈਕਗਨੀਸ਼ਨ, ਇੱਕ ਪਾਸੇ UN ਦਾ ਸਪੈਸ਼ਲ ਰਿਪੋਰਟਰ ਕਹਿ ਰਿਹਾ ਕਿ ਵੀ ਇਹ ਜਿਹੜਾ ਹੈ ਉਹ ਇਸ ਲੈਵਲ ਤੇ ਉਹਨੇ ਕਿਹਾ 3 words ਮੈਸਿਵ, ਸਿਸਟਮੈਟਿਕ ਐਂਡ ਡੇਂਜਰਸ, ਤੇ ਦੂਸਰੇ ਪਾਸੇ ਇੰਟਰਨੈਸ਼ਨਲ ਮੀਡੀਆ ਨੇ ਸਾਹਮਣੇ ਲੈ ਆਂਦਾ ਕਿ ਭਾਈ ਸਾਡੇ ਨਾਲ ਕੀ ਹੋ ਰਿਹਾ। ਫਿਰ ਇਹ ਸਾਰੇ ਦੇ ਉੱਤੇ ਉਹਨਾਂ ਨੇ ਮੋਦੀ ਔਰ ਬਾਈਡਨ ਔਰ ਇਹ ਸਾਰਿਆਂ ਦੀ ਗੱਲ ਕੀਤੀ ਹੈ। ਔਰ ਇਸ ਦੇ ਉੱਤੇ ਹੀ ਜਿਹੜਾ ਈਵਨ ਫਿਰ US ਸਰਫ ਜਿਹੜਾ ਕਮਿਸ਼ਨ ਹੈ ਉਹਦਾ ਚੇਅਰਮੈਨ ਹੈ ਅਬਰਾਹਮ ਕੂਪਰ, ਉਹਨੇ ਕਿਹਾ US ਸਰਫ ਚੇਅਰ ਅਬਰਾਹਮ ਕੂਪਰ claimed Muslims, Sikhs, Christians, Dalits and Adivasis are experiencing increased level of attacks and acts of intimidation in India। ਕਿ ਭਾਈ ਇੰਨੀ ਵਾਇਲੈਂਸ ਔਰ ਉਹਨਾਂ ਦੀਆਂ ਜਿਹੜੀ ਹੈ ਹੋਂਦ ਨੂੰ ਮਿਟਾਉਣ ਦੀ ਲਾਈਨ ਹੈ। ਮੈਂ ਘੜੀ ਵੱਲ ਵੀ ਦੇਖ ਰਿਹਾ, ਹੋਰ ਵੀ ਇਸ਼ੂ ਨੇ, ਸੋ ਅਸੀਂ ਇੱਥੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਇਹੀ ਹੁੰਦਾ ਕਿ ਜਦੋਂ ਜ਼ਾਲਮ ਦਾ ਚਿਹਰਾ ਬੇਨਕਾਬ ਹੋ ਰਿਹਾ ਹੁੰਦਾ ਤੇ ਬਹੁਤ ਵਾਰ ਫਿਰ ਉਸ ਦਾ ਜਿਹੜਾ ਪਰਛਾਵਾਂ ਹੈ ਉਹ ਵੀ ਉਸ ਦਾ ਸਾਥ ਛੱਡ ਜਾਂਦਾ ਹੈ। ਇਹ ਹਾਲ ਇਸ ਵੇਲੇ ਭਾਰਤ ਦਾ ਹੈ। ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੈਲੈਂਡ ਬ੍ਰੇਕ ਵਿਊਅਰਸ, ਤੁਸੀਂ ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ। ਕੀ ਤੁਹਾਨੂੰ
30 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ, ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ, ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬਾਬਟੇਲ ਨੂੰ ਕਾਲ ਕਰੋ। ਬਾਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees। ਅੱਜ ਹੀ ਕਾਲ ਕਰੋ ਬਾਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410 204 2084 ਅਗੇਨ 410 204 2084। ਸਾਡੀ ਪੱਗ ਨਾਲ ਵੱਖਰੀ ਪਛਾਣ ਜੱਗ ਤੇ, ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ। ਆਉਣ ਵਾਲੀ 30 ਸਤੰਬਰ ਦਿਨ ਸ਼ਨੀਵਾਰ ਨੂੰ ਰਿਚਮੰਡ ਹਿੱਲ ਨਿਊਯਾਰਕ ਦੇ 골ਡਨ ਟੈਰੇਸ ਹਾਲ ਵਿਖੇ ਦਸਤਾਰ ਪ੍ਰਾਈਡ 8th ਐਨੂਅਲ ਈਸਟ ਕੋਸਟ ਟਰਪੈਂਟਾਈਨ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 9 ਤੋਂ 11, 12 ਤੋਂ 14, 15 ਤੋਂ 18, 19 ਤੋਂ 22 ਅਤੇ 23 ਤੋਂ 30 ਸਾਲ ਦੇ ਨੌਜਵਾਨਾਂ ਦੇ ਦਸਤਾਰ ਮੁਕਾਬਲੇ ਹੋਣਗੇ। ਤੁਸੀਂ 23 ਸਤੰਬਰ ਤੱਕ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। 9 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਕੰਪੀਟੀਸ਼ਨ ਸਵੇਰੇ 9 ਵਜੇ ਹੋਵੇਗਾ ਸ਼ੁਰੂ ਤੇ ਫਿਰ ਹੋਵੇਗਾ ਮੈਜਿਕ ਸ਼ੋ। ਕੰਪੀਟੀਸ਼ਨ ਦੌਰਾਨ ਜੇਤੂਆਂ ਦੇ ਨਾਲ ਪਾਰਟਿਸਿਪੇਟਰੀ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਰਜਿਸਟ੍ਰੇਸ਼ਨ ਕਰਵਾਉਣ ਲਈ ਜਲਦ ਸਰਚ ਕਰੋ www.dastarpride.com/register। ਵਿਦੇਸ਼ਾਂ 'ਚ ਦਸਤਾਰ ਦੀ ਸ਼ਾਨ ਲਈ ਅਜਿਹੇ ਸ਼ੋ ਹੋਣੇ ਵਧੇਰੇ ਲਾਜ਼ਮੀ ਨੇ, ਸੋ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਜ਼ਰੂਰ ਬਣੋ ਜੀ। ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ, ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ। ਕੀ ਤੁਸੀਂ ਆਪਣੇ ਟੈਕਸਸ ਨੂੰ ਲੈ ਕੇ ਚਿੰਤਤ ਹੋ? ਤੁਸੀਂ ਆਪਣੀ ਕਮਾਈ ਲਈ ਮਿਹਨਤ ਕਰਦੇ ਹੋ, ਭਾਵੇਂ ਤੁਸੀਂ ਨੌਕਰੀ ਵਿੱਚ ਹੋਵੋ ਜਾਂ ਆਪਣਾ ਬਿਜ਼ਨਸ ਚਲਾਉਂਦੇ ਹੋ। ਜਦੋਂ ਟੈਕਸ ਭਰਨ ਦਾ ਸਮਾਂ ਆਉਂਦਾ ਹੈ ਤਾਂ ਤੁਹਾਨੂੰ ਇੱਕ ਭਰੋਸੇਯੋਗ ਟੈਕਸ ਅਕਾਊਂਟੈਂਟ ਦੀ ਲੋੜ ਹੈ, ਜੋ ਟੈਕਸ ਬੈਲੈਂਸ ਦਾ ਤੁਹਾਡੇ ਪੱਖ ਵਿੱਚ ਜਾਣਾ ਯਕੀਨੀ ਬਣਾਵੇ। ਸਿਆਟਲ ਦੀ ਜਾਣੀ ਪਹਿਚਾਣੀ ਕੰਪਨੀ ਐਕੂਰੇਟ ਅਕਾਊਂਟੈਂਟਸ ਐਂਡ ਟੈਕਸਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਅਸੀਂ ਹਰ ਤਰ੍ਹਾਂ ਦੇ ਟੈਕਸ ਭਰਨ ਵਿੱਚ ਤੁਹਾਡੀ ਮਦਦ ਕਰਾਂਗੇ। ਟੈਕਸ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਸਵਾਲ ਲਈ ਅੱਜ ਹੀ ਸਾਡੇ ਤੱਕ ਪਹੁੰਚ ਕਰੋ। Accurate Accountants and Taxes। ਸਰਕਸ नो तो ही पढ़ देना मेरा पढ़ जाना circumstances। ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਹਰਦੀਪ ਸਿੰਘ ਨਿੱਜਰ ਦੇ ਰਾਹ ਵੱਲੋਂ ਕੀਤੇ ਗਏ ਜ਼ਾਲਮਾਨਾ ਕਤਲ ਦੇ ਹੋਰ ਵੇਰਵੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਇਸ ਕਤਲ ਵਿੱਚ 6 ਤੋਂ ਜ਼ਿਆਦਾ ਬੰਦੇ ਅਤੇ 2 ਗੱਡੀਆਂ ਦਾ ਇਸਤੇਮਾਲ ਕੀਤਾ ਗਿਆ ਹੈ ਔਰ ਨਿੱਜਰ ਵੱਲ 50 ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ ਔਰ ਜ਼ਾਹਿਰ ਹੈ ਇਹ ਪ੍ਰੋਫੈਸ਼ਨਲ ਤਰੀਕੇ ਨਾਲ ਕੀਤਾ ਗਿਆ ਕਤਲ ਹੈ। ਸੋ ਜਿਸ ਵਿੱਚ ਭਾਈ ਨਿੱਜਰ ਸਾਹਿਬ ਦੇ ਬਚਣ ਦੀ ਕੋਈ ਉਮੀਦ ਨਹੀਂ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ, ਕਦੇ ਅਸੀਂ ਇਹ ਨਹੀਂ ਸੀ ਸੋਚਿਆ ਕਿ ਇੱਕ ਵਕਤ ਆਏਗਾ ਕਿ ਜਿਹੜੀ ਸਾਡੀ ਇਨਫੋਰਮੇਸ਼ਨ ਦਾ ਸੋਰਸ ਕਿ ਇੰਡੀਅਨ ਸਟੇਟ ਜਾਂ ਉਹਨਾਂ ਦੀ ਇਸ ਰੋਗ ਸਟੇਟ ਦੀ ਕਾਤਲਾਨਾ ਏਜੰਸੀ ਨੇ ਕੀ ਕੀਤਾ ਉਸ ਦੇ ਵੇਰਵੇ ਵਾਸ਼ਿੰਗਟਨ ਪੋਸਟ ਦੇਗਾ। ਹੁਣ ਉਸ ਤੋਂ ਬਾਅਦ ਕਿ ਲੋਕਲੀ ਉਹਨਾਂ ਨੇ ਇੱਕ ਬੰਦੇ ਨੂੰ ਪਹਿਲਾਂ ਫੜਿਆ ਜਾਂ ਪੁਲਿਸ ਨੇ ਪ੍ਰੈਸ ਬਰੀਫਿੰਗ ਕੀਤੀ, ਉਸ ਤੋਂ ਬਿਯੋਂਡ ਕੋਈ ਜਾਣਕਾਰੀ ਨਹੀਂ ਸੀ। ਈਵਨ ਗੁਰਦੁਆਰੇ ਦੇ ਪ੍ਰਬੰਧਕਾਂ ਜਾਂ ਜਿਹੜੇ ਉਸ ਵੇਲੇ ਲੋਕ ਸੀ ਉਹਨਾਂ ਨੂੰ ਵੀ ਕੋਈ ਨਹੀਂ ਜਿਹੜਾ ਭਰੋਸੇ 'ਚ ਕਦੇ ਲਿਆ ਗਿਆ। ਅਚਾਨਕ 3 ਮਹੀਨੇ ਬਾਅਦ ਜਸਟਿਨ ਟਰੂਡੋ ਨੇ ਜਦੋਂ ਇਨਕਸ਼ਾਫ ਕੀਤਾ ਉਦੋਂ ਸਾਹਮਣੇ ਆਇਆ ਕਿ ਵੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਉਹ ਤਾਂ ਇੰਡੀਅਨ ਹੈਂਡ ਤੱਕ ਪਹੁੰਚ ਗਏ ਨੇ। ਲੇਕਿਨ ਹੁਣ ਜਿਸ ਕਿਸਮ ਦੀਆਂ ਡਿਟੇਲਸ ਪਹਿਲਾਂ ਤਾਂ ਸੀ ਕਿ ਆਏ 2 ਹੁੱਡੀਆਂ ਪਾਈਆਂ ਹੋਈਆਂ ਸੀ ਪਾਰਕਿੰਗ ਲੋਟ 'ਚੋਂ, ਨਿੱਜਰ ਨਿਕਲਿਆ, ਉਹਨਾਂ ਨੇ ਗੋਲੀ ਮਾਰੀ ਔਰ ਚਲੇ ਗਏ, ਰੈਨ ਅਵੇ, ਔਰ ਕੋਈ ਉਹਨਾਂ ਦੀ ਗੱਡੀ ਦੀ ਪਛਾਣ ਵੀ ਨਹੀਂ ਸੀ, ਉਹ ਵੀ ਉਹਨਾਂ ਦਾ ਨੰਬਰ ਜਾਂ ਕੁਛ ਇਸ ਕਿਸਮ ਦਾ ਦੇ ਕੇ। ਹੁਣ ਜਿਹੜੇ ਵੇਰਵੇ ਉੱਭਰ ਰਹੇ ਨੇ ਉਹ ਉਸ ਪਾਸੇ ਵਾਲੀ ਲਿਜਾ ਰਹੇ ਨੇ ਕਿ ਵੀ ਇਹ ਜਦੋਂ ਇਸ ਕਿਸਮ ਦਾ ਕੋਵਰਟ ਆਪਰੇਸ਼ਨ ਏਜੰਸੀਆਂ ਦਾ ਮਾਈਂਡ ਉਹ ਫਿਰ ਉਹਨੂੰ ਅਧੂਰਾ ਨਹੀਂ ਛੱਡਦੇ, ਜਾਂ ਉਹਨੂੰ ਅਬੰਡਨ ਕਰ ਦਿੰਦੇ ਨੇ ਜੇ ਉਹਨਾਂ ਨੂੰ ਲੱਗੇ ਕਿ ਜੀ ਖਤਰੇ ਦੇ ਸਾਈਨ ਨੇੜੇ ਨੇ ਤੇ ਉਹ ਵਾਕਵੇ ਕਰ ਜਾਣਗੇ, ਤੇ ਜਾਂ ਫਿਰ ਉਹ ਅਕੰਪਲਿਸ਼ ਕਰਨਗੇ ਔਰ ਹੱਥ ਜਿਹੜਾ ਫੜੇ ਨਾ ਜਾਣਾ ਹੁੰਦਾ। ਹੁਣ ਵਾਸ਼ਿੰਗਟਨ ਪੋਸਟ ਨੇ ਇਹ ਕੀਤਾ ਔਰ ਇਹਦੇ ਤੇ ਬੇਸਡ ਸਾਰੇ ਮੀਡੀਆ 'ਚ ਲੱਗਿਆ ਹੋਇਆ ਹੈ ਕਿ ਵੀ at least 6 men and 2 vehicles were involved in the killing of Canada-based pro-Kharistan hardliner Hardeep Singh Nijjar outside a Gurdwara in British Columbia in June, according to video reviewed by Washington Post and witness accounts। ਹੁਣ ਉਹਨਾਂ ਦੇ ਕੋਲ ਮੀਡੀਆ ਦੇ ਆਪਣੇ ਸੈੱਲ ਵੀ ਹੁੰਦੇ ਨੇ, ਉਹਨਾਂ ਨੇ
ਗਵਾਹੀਆਂ ਦੇ ਅਕਾਊਂਟ ਵੀ ਔਰ ਵੀਡੀਓ ਜਿਹੜੀ suggesting a larger and more organized operation that has previously been reported. ਜਿਹੜਾ ਪਹਿਲੀ ਰਿਪੋਰਟਿੰਗ ਸੀ ਉਸ ਤੋਂ ਵੱਖਰਾ ਹੈ ਜੀ। ਔਰ ਉਹਨਾਂ ਨੇ ਲੋਕਾਂ ਨੇ ਵੀ ਕਿਹਾ ਕਿ ਵੀ ਪੁਲਿਸ ਉੱਥੇ ਮੌਕੇ ਦੇ ਉੱਤੇ ਜਿਹੜੀ ਹੈ ਇਹ ਲੇਟ ਪਹੁੰਚੀ ਔਰ ਏਜੰਸੀਆਂ ਦੇ ਵਿੱਚ ਆਪਸੀ ਡਿਸਐਗਰੀਮੈਂਟ ਵੀ ਸੀ, ਡਿਲੇ ਉਹਦੇ ਕਰਕੇ ਹੋਇਆ। ਔਰ ਉਹਨਾਂ ਨੇ ਕਈ ਬਿਜ਼ਨਸ ਓਨਰਸ ਜਾਂ ਦੂਜਿਆਂ ਨੇ ਕਿਹਾ ਵੀ ਸਾਨੂੰ ਉਹਨਾਂ ਨੇ ਬਾਅਦ 'ਚ ਪੁੱਛਿਆ ਵੀ ਨਹੀਂ ਹੈ, ਲੇਕਿਨ ਟਰੂਡੋ ਦੇ ਕਹਿਣ ਤੋਂ ਬਾਅਦ ਸਭ ਕੁਝ ਬਦਲਿਆ। ਹੁਣ ਇਹ ਹੈ ਵੀ ਗੁਰਦੁਆਰੇ ਦਾ ਇੱਕ ਸਿਕਿਉਰਿਟੀ ਕੈਮਰਾ ਸੀ। ਹੁਣ ਇੱਥੇ ਜਦੋਂ ਅਸੀਂ ਕਹਿੰਦੇ ਹਾਂ ਗੁਰਦੁਆਰਿਆਂ ਨੂੰ ਕਿ ਭਾਈ ਸਿਕਿਉਰਿਟੀ ਕੈਮਰੇ ਤਾਂ ਲਾਓ ਹੀ ਲਾਓ, ਖਾਸ ਤੌਰ 'ਤੇ ਜਦੋਂ ਵੱਡੇ ਇਕੱਠ ਹੁੰਦੇ ਨੇ, ਐਤਵਾਰ ਨੂੰ ਹੁੰਦਾ ਹੈ ਜਾਂ ਕੋਈ ਗੁਰਪੁਰਬ ਜਾਂ ਦੂਜੇ, ਈਵਨ ਜੇ ਤੁਸੀਂ ਪ੍ਰਾਈਵੇਟ ਕੋਈ ਫੈਮਿਲੀ ਫੰਕਸ਼ਨ ਵੀ ਕਰਦੇ ਹੋ, ਜੇ 200-300 ਬੰਦਾ ਓਪਨ 'ਚ ਹੈ, ਸਿਕਿਉਰਿਟੀ ਗਾਰਡ ਹਾਇਰ ਕਰੋ। ਜਿੱਥੇ ਤੁਸੀਂ ਬਾਕੀ ਖਰਚ ਕਰਦੇ ਹੋ ਫਿਊ ਥਾਊਜ਼ੈਂਡ ਜਿਹੜੇ ਨੇ ਉਹ ਨਹੀਂ ਹੈ। ਔਰ ਇਹ ਵੀ ਹੁਣ ਜਿਹੜੀ ਡੀਟੇਲ ਐਮਰਜ ਹੋਈ ਉਹ ਜਿਹੜੀ ਹੈ ਉਹ ਲੋਕਲ ਜਿਹੜੀ ਹੈ ਉਸ ਤੋਂ ਜਿਹੜੇ ਗੁਰਦੁਆਰਿਆਂ ਦੇ ਕੈਮਰੇ ਤੋਂ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਔਰ ਉਸ ਦੇ ਮੁਤਾਬਕ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਸਿਕਿਉਰਿਟੀ ਵੀਡੀਓ ਉਹਨਾਂ ਨੇ ਦੇਖੀ ਔਰ ਉਸ ਦਾ ਨਤੀਜਾ ਇਹ ਹੈ ਕਿ the murder was captured by a Gurdwara security camera and the video has been shared with investigators according to Washington Post report। ਹੁਣ ਇਹ 90 ਸੈਕਿੰਡ ਦੀ ਰਿਕਾਰਡਿੰਗ ਹੈ, 1.5 ਮਿੰਟ ਦੀ। ਇਹ 90 second video recording of the video reviewed by Washington Post begins with Nijjar's grey pickup truck pulling out of the parking space। parking space ਚੋਂ ਉਹਨਾਂ ਦਾ ਜਿਹੜਾ ਗ੍ਰੇ ਪਿਕਅਪ ਟਰੱਕ ਹੈ ਉਹ ਨਿਕਲਦਾ ਹੈ। ਇਹ ਵਾਈਟ ਸੈਡਾਨ appears in an adjacent lot। ਇੱਕ ਵਾਈਟ ਸੈਡਾਨ ਨਿਕਲਦੀ ਹੈ, pulls up and drives parallel to the truck। ਬਿਲਕੁਲ ਉਹ ਆ ਕੇ ਬਰਾਬਰ ਉਸ ਤੇ ਡਰਾਈਵ ਕਰ ਰਹੀ ਹੈ। The vehicles are initially separated by a walkway। walkway ਹੈ ਉੱਥੋਂ ਉਹਦੇ ਤੋਂ ਦੋਨੋਂ ਸੈਪਰੇਟ ਹੋ ਜਾਂਦੀਆਂ ਨੇ। When the truck speeds up, the sedan matches its pace। ਜਦੋਂ ਹਰਜੀਤ ਸਿੰਘ ਨਿੱਜਰ ਜਿਹੜੇ ਇਕੱਲੇ ਨੇ ਔਰ ਬੁਲਟ ਪ੍ਰੂਫ ਜੈਕਟ ਵੀ ਉਹਨਾਂ ਦੇ ਪਾਈ ਹੋਈ ਸੀ, ਉਹ ਜਦੋਂ ਕਰਦੇ ਨੇ ਨਾਲ ਦੀ ਨਾਲ ਸੈਡਾਨ ਵੀ ਉਹਦੇ ਬਰਾਬਰ ਸਪੀਡ ਤੇ ਲੈ ਆਉਂਦਾ। Then the truck merges into the sedan's lane and for a moment they are side by side। ਉਹ ਉੱਥੋਂ ਨਿਕਲ ਕੇ ਉਸ ਲੇਨ 'ਚ ਲੈ ਆਉਂਦਾ ਤੇ ਨਾਲ ਦੀ ਨਾਲ ਉਹ ਸਾਈਡ ਬਾਈ ਸਾਈਡ ਆ ਜਾਂਦੇ ਨੇ। As the vehicles approach the parking lot exit, ਇਹ ਹੁਣ ਗੱਡੀ ਕੱਢਣ ਤੋਂ ਐਗਜ਼ਿਟ ਤੱਕ ਹੈ ਕਿਉਂਕਿ ਸਰੀ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਬਹੁਤ ਵੱਡਾ ਪਾਰਕਿੰਗ ਲੋਟ ਹੈ, ਤੁਹਾਨੂੰ ਕਈ ਮਿੰਟ ਵਾਕ ਕਰਨਾ ਪੈਂਦਾ। ਜਦੋਂ ਉਸ ਲੋਟ ਦਾ ਐਗਜ਼ਿਟ ਆਉਂਦਾ ਹੈ, ਜਦੋਂ ਤੁਸੀਂ ਉੱਥੇ ਤੱਕ ਪਹੁੰਚਦੇ ਹੋ ਕਿ ਵੀ as the vehicles approach the parking lot exit, the sedan pulls in front and brakes to block the truck। sedan ਜਿਹੜੀ ਹੈ ਸਾਹਮਣੇ ਆ ਜਾਂਦੀ ਹੈ ਔਰ ਉਹਨੂੰ ਟਰੱਕ ਤੁਸੀਂ ਬ੍ਰੇਕ ਵੱਜਦੀ ਹੈ, ਤੁਸੀਂ ਉਹਨੂੰ ਰੋਕਦੇ ਹੋ। Two men in hooded sweatshirts emerge from under a covered waiting area। ਉੱਤੇ covered ਹੈ ਜਿਹੜਾ ਵੇਟਿੰਗ ਹੈ, ਉੱਥੋਂ ਉਹ ਨਿਕਲਦੇ ਨੇ ਦੋ ਬੰਦੇ and move towards the truck। Each points a firearm at the driver's seat। ਦੋਨੋਂ ਜਿਹੜੇ ਨੇ ਉਹ ਗੋਲੀਆਂ ਦਾਗਦੇ ਨੇ। The sedan exits the parking lot and drives out of the way। Then the two men run in the same direction। The Washington ਉਹ ਵੇਟਿੰਗ ਏਰੀਆ 'ਚ ਵੇਟ ਕਰ ਰਹੇ ਨੇ ਹੁੱਡੀਜ਼ ਵਾਲੇ। ਇਸ ਜਿਹੜੀ ਹੈ ਉਹ ਆਉਂਦੀ ਹੈ ਗੱਡੀ ਔਰ ਕਿਵੇਂ ਇਹ ਸਾਰਾ ਸੀਨ ਉਹਨਾਂ ਨੇ ਬੁਲਾਣੇ ਔਰ ਉਹ ਜਿਹੜੇ ਨੇ authorities have not publicly discussed the white sedan or who might have been driving it, nor have they mentioned the two additional men in the getaway car। ਪਹਿਲਾਂ ਨਹੀਂ ਸੀ ਡੀਟ। Committee members say they are most concerned that the authorities didn't offer Nijjar more ਉਹ ਤਾਂ ਚਲੋ ਉਹਨਾਂ ਨੇ ਕਿਹਾ ਕਿ ਵੀ ਉਹਨੂੰ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਔਰ ਫਿਰ ਉਹਨਾਂ ਦੇ ਈਵਨ ਬੇਟੇ ਨੇ ਜਿਹੜਾ 21 ਸਾਲਾਂ ਦਾ, ਉਹਨਾਂ ਨੇ ਕਿਹਾ ਵੀ ਮੇਰੇ ਪਿਓ ਨੇ ਕਿਹਾ ਸੀ ਸਰਵੇਲੈਂਸ ਵਾਲਿਆਂ ਨੂੰ ਕਿ ਵੀ ਪੁਲਿਸ ਸਰਵੇਲੈਂਸ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਗੁਰਦੁਆਰੇ ਦੀ ਤਾਂ ਕਿ ਸਾਰੀ ਕਮਿਊਨਿਟੀ ਸੇਫ ਹੋਏ। ਸੋ ਇਹ ਜਿਹੜੀਆਂ ਨੇ ਉਹਨਾਂ ਨੇ ਕਿਹਾ ਵੀ ਪਹਿਲਾਂ ਹੀ ਕਮਿਊਨਿਟੀ ਨੂੰ ਪਤਾ ਸੀ ਵੀ ਉਹਨਾਂ ਨੂੰ ਥ੍ਰੈਟ ਹੈ। ਔਰ ਇਹ ਜਿਹੜੀ ਹੈ ਦੂਸਰੀ ਜਿਹੜੀ ਰਿਪੋਰਟਿੰਗ ਦੇ ਵਿੱਚ ਇੱਕ ਹੋਰ 'ਚ ਮੈਂਸ਼ਨ ਹੈ ਕਿ ਵੀ ਕਿਵੇਂ ਜਿਹੜੀਆਂ ਨੇ 50 ਦੇ ਕਰੀਬ ਗੋਲੀਆਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ ਔਰ ਉਸ 'ਚੋਂ 32 ਗੋਲੀਆਂ ਜਿਹੜੀਆਂ ਨੇ ਉਹ ਹਰਦੀਪ ਸਿੰਘ ਨਿੱਜਰ ਦੇ ਲੱਗਦੀਆਂ ਨੇ। ਔਰ ਇਹ ਇਸ ਦੇ ਉੱਤੇ ਜਿਹੜਾ ਕੱਲਾ ਇਹੀ ਨਹੀਂ, ਇਹ ਤਾਂ ਇੱਕ ਨਵਾਂ ਸੀਨੇਰੀਓ ਔਰ ਇੱਕ ਕਨਵਿੰਸਿੰਗ ਐਵੀਡੈਂਸ ਉਸ ਪਾਸੇ ਲਿਜਾ ਰਹੀ ਹੈ, ਇਹਨਾਂ ਦਾ ਕੰਮ ਹੈ। ਔਰ ਅਮਰੀਕਾ ਨੇ ਜਿਵੇਂ ਅਸੀਂ ਪਹਿਲਾਂ ਕਿਹਾ ਵੀ ਆਪਣਾ ਸਟੈਂਡ ਹੋਰ ਸਖਤ ਕੀਤਾ। ਉਹਨਾਂ ਦੇ ਮਿਸਟਰ ਡਿਪਾਰਟਮੈਂਟ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ
ਮੈਥਿਊ ਮਿਲਰਸ ਉਹਨੇ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ we are deeply concerned by the allegations referenced by Canadian Prime Minister Justin Trudeau. We remain in close contact with our Canadian partners. ਅਸੀਂ ਉਹਨਾਂ ਦੇ ਨਾਲ in touch ਹੈ ਔਰ ਫਿਰ ਉਹਨਾਂ ਨੇ ਕਿਹਾ we believe it is critical that Canada's investigation proceeds. Important ਹੈ ਕਿ ਕੈਨੇਡਾ ਦੀ ਜਿਹੜੀ ਇਨਵੈਸਟੀਗੇਸ਼ਨ ਉਹ ਮੰਤਕੀ ਅੰਜਾਮ ਤੱਕ ਪਹੁੰਚੇ and that the perpetrators be brought to justice. ਜਿਨ੍ਹਾਂ ਨੇ ਕੀਤੀ ਹੈ ਕਰਤੂਤ ਉਹਨਾਂ ਨੂੰ ਜਿਹੜਾ ਹੈ ਉਹ ਕਟਹਿਰੇ 'ਚ ਖੜਾ ਕੀਤਾ ਜਾਏ and we have publicly and privately urged the Indian government to cooperate in Canadian investigation. Miller said in response. ਉਹਨੇ ਕਿਹਾ ਜੀ ਅਸੀਂ ਪਬਲਿਕਲੀ ਵੀ ਉਹ ਤਾਂ ਕਹਿ ਹੀ ਰਿਹਾ ਪ੍ਰਾਈਵੇਟਲੀ ਵੀ ਉਹਨਾਂ ਨੂੰ ਇੰਡੀਆ ਨੂੰ ਕਿਹਾ ਕਿ ਕੋਆਪਰੇਟ ਕਰੋ ਔਰ ਇਹ ਜਿਹੜੀ ਹਮਾਇਤ ਹੈ ਉਹ ਕਾਫੀ ਲੈਵਲ ਦੇ ਉੱਤੇ ਈਵਨ ਇੰਗਲੈਂਡ ਦੇ ਵਿੱਚ ਮੈਂਬਰ ਪਾਰਲੀਮੈਂਟ ਨੇ ਬੀਬੀ ਜ਼ਾਰਾ ਸੁਲਤਾਨਾ ਉਹਨਾਂ ਨੇ ਵੀ ਟਵੀਟ ਕੀਤਾ ਕਿ ਲਾਸਟ ਵੀਕ Justin Trudeau, the Canadian Prime Minister, detailed alarming allegations around the murder of Hardeep Singh Nijjar, a Canadian Sikh leader. I know constituents of mine are deeply concerned by these reports and so I have raised the matter with the government ministers. Zara Sultana ਕਹਿੰਦੇ ਨੇ ਕਿ ਵੀ ਮੈਂ ਜਿਹੜਾ ਮੇਰੇ ਕੰਸਟੀਟੂਐਂਟਸ ਨੇ ਵੀ ਮੇਰੇ ਤੱਕ ਗੱਲ ਪਹੁੰਚਾਈ ਔਰ ਮੈਂ ਆਲਰੇਡੀ ਇਸ ਨੂੰ ਜਿਹੜਾ ਉਹ ਸਾਰੇ ਮਿਨਿਸਟਰਸ ਦੇ ਜਿਹੜਾ ਉਹ ਧਿਆਨ ਦੇ ਵਿੱਚ ਲਿਆਂਦਾ ਹੈ। ਈਵਨ ਅੱਜ ਮੇਨ ਖਬਰਾਂ ਚੋਂ ਅਲ ਜਜ਼ੀਰਾ ਦੀ ਖਬਰ ਹੈ ਮੁਸਲਿਮ ਕੈਨੇਡੀਅਨਸ ਐਕਸਪ੍ਰੈਸ ਐਂਗਰ concern after killing of Sikh leader. Muslim activists voice solidarity with Sikhs after murder of Hardeep Singh Nijjar, which Ottawa has linked to New Delhi. पूरी अली हर्ब दी पूरी 26 सितंबर ਦੀ ਡੇਟ ਲਾਈਨ ਦੀ ਖਬਰ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਮੁਸਲਮਾਨ ਕੈਨੇਡਾ ਦੇ ਉਹਨਾਂ ਦੀਆਂ ਆਰਗੇਨਾਈਜੇਸ਼ਨਸ ਦਾ ਵੇਰਵਾ ਹੈ ਔਰ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਕਿਹਾ ਅਸੀਂ ਪੂਰੀ ਤਰ੍ਹਾਂ ਸਿੱਖ ਕੌਮ ਦੇ ਨਾਲ ਖੜੇ। ਸੋ ਇਹ ਜਿਹੜੀਆਂ ਸਾਰੀਆਂ ਤਬਦੀਲੀਆਂ ਹੋ ਰਹੀਆਂ ਨੇ ਅਕਾਲ ਪੁਰਖ ਦੇ ਭਾਣੇ 'ਚ ਇਹ ਜ਼ਾਲਮ ਦਾ ਜ਼ੁਲਮੀ ਚਿਹਰਾ ਨੰਗਾ ਹੋ ਰਿਹਾ ਔਰ ਨਜ਼ਰ ਆ ਕਿ ਆਉਣ ਵਾਲੇ ਪੀਰੀਅਡ ਦੇ ਵਿੱਚ ਸਿੱਖ ਮੂਵਮੈਂਟ ਵੀ ਔਰ ਉੱਥੇ ਜਿਹੜੀਆਂ ਘੱਟ ਗਿਣਤੀਆਂ ਨੇ ਜਿਵੇਂ ਮੈਂ ਕਿਹਾ ਵੀ ਪਾਕਿਸਤਾਨੀ ਕਸ਼ਮੀਰੀ ਉਹਨਾਂ 'ਚ ਵੀ ਇੱਕ ਰਾਹਤ ਹੈ ਕਿ ਵੀ ਚਲੋ ਇੱਕ ਸਿੱਖ ਭਾਵੇਂ ਉਹਦੀ ਜ਼ਿੰਦਗੀ ਗਈ ਪਰ ਉਹਨੇ ਇੰਡੀਅਨ ਸਟੇਟ ਜਿਹੜੀ ਕਿ ਜਮਹੂਰੀਅਤ ਬਣ ਕੇ ਦੁਨੀਆ ਨੂੰ ਇਹ ਮਦਾਰਪੁਣਾ ਦਿਖਾ ਰਹੇ ਸੀ ਇਹ ਬੇਨਕਾਬ ਹੋਏ ਨੇ। ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਥ ਲੈਣਾ ਬ੍ਰੇਕ ਵਿਊਅਰਸ ਤੁਸੀਂ ਕਿਤੇ ਨਹੀਂ ਜਾਣਾ ਮਿਲਦੇ ਹਾਂ ਛੋਟੇ ਜਿਹੇ ਵਕਤ ਬਾਅਦ। ਕੀ ਤੁਹਾਨੂੰ 30, 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ, ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬਾਬਟੇਲ ਨੂੰ ਕਾਲ ਕਰੋ। ਬਾਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees. ਅੱਜ ਹੀ ਕਾਲ ਕਰੋ ਬਾਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410 204 2084 ਅਗੇਨ 410 204 2084। ਸਾਡੀ ਪੱਗ ਨਾਲ ਵੱਖਰੀ ਪਛਾਣ ਜੱਗ ਤੇ ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ। ਆਉਣ ਵਾਲੀ 30 ਸਤੰਬਰ ਦਿਨ ਸ਼ਨੀਵਾਰ ਨੂੰ ਰਿਚਮੰਡ ਹਿੱਲ ਨਿਊਯਾਰਕ ਦੇ 골ਡਨ ਟੈਰੇਸ ਹਾਲ ਵਿਖੇ ਦਸਤਾਰ ਪ੍ਰਾਈਡ 8th ਐਨੂਅਲ ਈਸਟ ਕੋਸਟ ਟਰਪੈਂਟਾਈਨ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ 9 ਤੋਂ 11, 12 ਤੋਂ 14, 15 ਤੋਂ 18, 19 ਤੋਂ 22 ਅਤੇ 23 ਤੋਂ 30 ਸਾਲ ਦੇ ਨੌਜਵਾਨਾਂ ਦੇ ਦਸਤਾਰ ਮੁਕਾਬਲੇ ਹੋਣਗੇ। ਤੁਸੀਂ 23 ਸਤੰਬਰ ਤੱਕ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। 9 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਕੰਪੀਟੀਸ਼ਨ ਸਵੇਰੇ 9 ਵਜੇ ਹੋਵੇਗਾ ਸ਼ੁਰੂ ਤੇ ਫਿਰ ਹੋਵੇਗਾ ਮੈਜਿਕ ਸ਼ੋ। ਕੰਪੀਟੀਸ਼ਨ ਦੌਰਾਨ ਜੇਤੂਆਂ ਦੇ ਨਾਲ ਪਾਰਟਿਸਿਪੇਟਰੀ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਰਜਿਸਟ੍ਰੇਸ਼ਨ ਕਰਵਾਉਣ ਲਈ ਜਲਦ ਸਰਚ ਕਰੋ www.dastarpride.com/register। ਵਿਦੇਸ਼ਾਂ 'ਚ ਦਸਤਾਰ ਦੀ ਸ਼ਾਨ ਲਈ ਅਜਿਹੇ ਸ਼ੋਅ ਹੋਣੇ ਵਧੇਰੇ ਲਾਜ਼ਮੀ ਨੇ ਸੋ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਜ਼ਰੂਰ ਬਣੋ ਜੀ। ਪੱਗ ਬੰਨਣੀ ਨਾ ਜਾਇਓ ਭੁੱਲੋ ਏ ਪੰਜਾਬੀਓ, ਪੱਗ ਬੰਨਣੀ ਨਾ ਜਾਇਓ ਭੁੱਲੋ। ਵਿਊਅਰਸ ਵੈਲਕਮ ਬੈਕ ਟੂ ਪ੍ਰੋਗਰਾਮ ਸੂਰੀਅਸ। ਗੱਲਬਾਤ ਕਰਨ ਜਾ ਰਹੇ ਹਾਂ ਕਿ ਪਿਛਲੇ ਇੱਕ ਹਫ਼ਤੇ ਨੇ ਹੇਠਲੀ ਉੱਤੇ ਲਿਆਂਦੀ ਹੈ ਰੋਗ ਸਟੇਟ ਇੰਡੀਆ ਦਾ ਖੂਨੀ ਚਿਹਰਾ ਦੁਨੀਆ ਸਾਹਮਣੇ ਬੇਨਕਾਬ ਹੋ ਗਿਆ ਹੈ ਅਤੇ ਖਾਲਿਸਤਾਨ ਦੀ ਮੂਵਮੈਂਟ ਨੂੰ ਬਹੁਤ ਵੱਡਾ ਹਲਾਰਾ ਮਿਲਿਆ। ਸੋ ਇਸ ਬਾਰੇ ਸਾਨੂੰ ਭੈਣ ਅਮਨਜੋਤ ਕੌਰ ਜੀ ਦੀ ਲਿਖਤ ਵਸੂਲ ਹੋਈ ਹੈ ਜਿਹੜੀ ਆਪਾਂ ਤੁਹਾਨੂੰ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨੇ ਜਾਂ ਲਿਖਣ ਲਈ ਤੁਹਾਡਾ ਸਭ ਦਾ
ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ, ਭਾਵੇਂ ਅਸੀਂ ਲੇਟ ਚੱਲ ਰਹੇ ਹਾਂ ਕਿਉਂਕਿ ਅਸੀਂ ਇਹ ਕੋਸ਼ਿਸ਼ ਕੀਤੀ ਕਿ ਪ੍ਰੋਟੈਸਟ ਜਿਹੜਾ ਅੱਜ ਯੂਨਾਈਟਿਡ ਨੇਸ਼ਨਸ ਦੇ ਬਾਹਰ ਹੋਇਆ ਉਸ ਦੀ ਕਵਰੇਜ ਅਸੀਂ ਜਲਦੀ ਤੋਂ ਜਲਦੀ ਦਿਖਾ ਸਕੀਏ। ਉਸ ਲਈ ਅਸੀਂ ਆਲਰੇਡੀ 20 ਮਿੰਟ ਲੇਟ ਜ਼ੋਨ ਦੇ ਵਿੱਚ ਸੀ ਔਰ ਜਿੱਥੇ ਸਾਡੇ ਵੀਰ ਜਿਹੜੇ ਥਿੰਕਰ ਨੇ, ਸੋਚਵਾਨ ਨੇ, ਐਨਾਲਿਸਟ ਨੇ, ਉਹ ਸਾਨੂੰ ਲਿਖਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡੀਆਂ ਭੈਣਾਂ ਜਿਹੜੀਆਂ ਹਾਈਲੀ ਐਜੂਕੇਟਡ ਵੀ ਨੇ, ਪੰਥਕ ਦਰਦ ਵੀ ਰੱਖਦੀਆਂ ਨੇ ਔਰ ਉਹਨਾਂ ਦਾ ਇੱਕ ਆਪਣਾ ਪਰਸਪੈਕਟਿਵ ਹੈ ਇਸ ਇਸ਼ੂ ਨੂੰ ਦੇਖਣ ਦਾ। ਅੱਜ ਇੱਕ ਬਜ਼ੁਰਗ ਸਰਦਾਰ ਸਾਹਿਬ ਜਿਨ੍ਹਾਂ ਦੀ ਬੱਚੀ ਵੀਡੀਓ ਵੀ ਬਣਾ ਰਹੀ ਸੀ ਔਰ ਉਹ ਮੇਰੇ ਕੋਲ ਆਪਣੀ ਬੱਚੀ ਨੂੰ ਲਿਆਇਆ, ਕਹਿੰਦੇ ਜੀ ਇਹ MA ਕੰਪਿਊਟਰ ਸਾਇੰਸ ਕੀਤੀ ਹੈ ਇਹਨਾਂ ਨੇ, ਮੈਂ ਹਰ ਰੈਲੀ ਦੇ ਵਿੱਚ ਨਾਲ ਲੈ ਕੇ ਆਉਂਦਾ, ਦੂਜੇ ਦੇ ਵੀ ਬੜਾ ਦਿਲਚਸਪੀ ਹੈ। ਤੇ ਮੈਂ ਉਹਨਾਂ ਨੂੰ ਕਿਹਾ, ਕਿਉਂਕਿ ਬੱਚੀ ਅੰਗਰੇਜ਼ੀ, ਮੈਂ ਕਿਹਾ ਜੀ ਵੈਸੇ ਅੰਗਰੇਜ਼ੀ ਵਾਲੇ ਕਹਿੰਦੇ ਨੇ ਕਿ ਫਰੂਟ ਡੋਂਟ ਫਾਲਸ ਮਚ ਅਵੇ ਫਰਮ ਦਾ ਟਰੀ, ਕਿ ਜੇ ਤੁਸੀਂ ਕਮਿਟਮੈਂਟ ਦੇ ਨਾਲ ਤੁਰੇ ਹੋ ਦੂਸਰੇ, ਤੇ ਬੱਚੀ 'ਚ ਵੀ ਉਹ ਦਰਦ ਸੀ ਉਸ ਦਾ, ਉਸ ਕਿਸਮ ਦਾ ਦੀ ਉਹਦੀ ਦਿਲਚਸਪੀ ਸੀ। ਸੋ ਮੈਂ ਸਮਝਦਾ ਵੀ ਇਹ ਬੜਾ ਜ਼ਰੂਰੀ ਹੈ ਜਦੋਂ ਅਸੀਂ ਆਪਣੀਆਂ ਬੱਚੀਆਂ ਨੂੰ, ਆਪਣੀਆਂ ਭੈਣਾਂ ਨੂੰ ਐਜੂਕੇਟ ਕਰਦੇ ਹਾਂ ਪੰਥਕ ਮੁੱਦਿਆਂ ਦੇ ਉੱਤੇ ਵੀ, ਫਿਰ ਤਾਂ 4 ਜਨਰੇਸ਼ਨਾਂ ਜਿਹੜੀਆਂ ਨੇ, ਹਸਬੈਂਡ ਵੀ, ਭਰਾ ਵੀ, ਪੁੱਤਰ ਧੀ ਵੀ, ਔਰ ਇਹ ਸਾਰੇ ਜਿਹੜੇ ਨੇ ਉਹ ਉਸ ਤੋਂ ਵਰਸਾਏ ਜਾਂਦੇ ਨੇ। ਸੋ ਭੈਣ ਜੀ ਅਮਨਜੋਤ ਕੌਰ ਹੋਰਾਂ ਨੇ ਹਾਲਾਂ ਬਹੁਤ ਵਾਰ ਇਹ ਵੀ ਜਦੋਂ ਐਨਾਲਾਈਜ਼ ਕਰਦੇ ਨੇ ਇਮਾਨਦਾਰੀ ਨਾਲ ਹੁੰਦਾ, ਕੌਮ ਦੀਆਂ ਕਮਜ਼ੋਰੀਆਂ ਵੱਲ ਵੀ ਇਸ਼ਾਰਾ ਹੁੰਦਾ, ਪਰ ਅੱਜ ਉਹਨਾਂ ਨੇ ਪੂਰਾ ਨਿਹਾਲ ਹੋ ਕੇ ਜਿਹੜੀ ਹੈ ਲਿਖਤ ਲਿਖੀ ਹੈ, ਕੰਗ੍ਰੈਚੁਲੇਸ਼ਨਸ ਟੂ ਸਿੱਖ ਡਾਇਸਪੋਰਾ। ਔਰ ਉਹਨਾਂ ਨੇ ਕਿਹਾ ਕਿ ਆਈ ਮਸਟ ਕੰਗ੍ਰੈਚੁਲੇਟ ਸਿੱਖ ਡਾਇਸਪੋਰਾ ਅਬਰੋਡ ਐਂਡ ਟਰੂਡੋ ਫॉर ਐਕਸਪੋਜ਼ਿੰਗ ਇੰਡੀਆ ਲਾਈਕ ਨੈਵਰ ਬਿਫੋਰ। ਪਹਿਲਾਂ ਇਦਾਂ ਦੀ ਬੇਨਕਾਬੀ ਇਹਨਾਂ ਦੀ ਕਦੇ ਨਹੀਂ ਹੋਈ। The meltdown by Hindus in India and Indian media is hilarious ਕਿ ਕਿੱਥੇ ਬਾਂਦਰਾਂ ਵਾਂਗ ਜਿਹੜਾ ਉਹ ਟਪੂਸੀਆਂ ਮਾਰਨ ਵਾਲੇ ਜਿਹੜੇ ਨੇ ਹੁਣ ਉੱਲੂ ਦੀ ਤਰ੍ਹਾਂ ਕਈ ਜਿਹੜੇ ਨੇ ਉਹ ਸ਼ਾਖ ਦੇ ਉੱਤੇ ਬੈਠੇ ਨੇ। ਔਰ all over world media Indian agencies have been exposed for meddling in internal affairs of foreign nations ਕਿ ਦੁਨੀਆ ਭਰ ਚ ਐਕਸਪੋਜ਼ ਹੋਏ ਨੇ world media and carrying out targeted killings like Mossad and copying Israel ਕਿ ਵੀ ਇਹ ਇਜ਼ਰਾਈਲ ਦੇ ਨਕਸ਼ੇ ਕਦਮਾਂ ਤੇ ਚੱਲਣ ਵਾਲੇ ਦੁਨੀਆ 'ਚ ਐਕਸਪੋਜ਼ ਸਟੈਂਡ ਕਰਦੇ ਨੇ। Global media has been ruthless in trashing India, its treatment of minorities and nature of the agencies that meddle in its neighboring countries in South Asia ਕਿ ਗਲੋਬਲ ਮੀਡੀਆ ਨੇ ਚਪੇੜਾ ਮਾਰ ਕੇ ਇਹਨਾਂ ਦਾ ਮੂੰਹ ਲਾਲ ਕਰਕੇ ਬਾਂਦਰ ਦੇ ਪਿਛਵਾੜੇ ਵਰਗਾ ਕਰਤਾ। ਉਹਨਾਂ ਦੀ ਸ਼ਕਲਾਂ ਦੇਖੋ। ਮੈਂ ਤਾਂ ਕਿਹਾ ਵੀ ਉਹ ਜੈ ਸ਼ੰਕਰ 10 ਸਾਲ ਬੁੱਢਾ ਹੋ ਗਿਆ ਇਸ ਇੱਕ ਹਫ਼ਤੇ ਦੇ ਵਿੱਚ ਕਿਉਂਕਿ ਇਹ ਐਕਸਪੋਜ਼ ਹੋਏ ਨੇ ਔਰ ਇਹਨਾਂ ਦਾ ਝੂਠ ਜਿਹੜਾ ਉਹ ਐਕਸਪੋਜ਼ ਹੋਇਆ। ਔਰ ਇਹ ਆਈ ਐਮ ਹੈਪੀ ਐਟ ਵਰਕ ਆਫ ਸਿੱਖਸ ਅਬਰੋਡ ਫॉर exposing India for what it is and Sikh journalists, lawyers and activists abroad and how Sikh coalition and WSO have also been giving interviews exposing India's targeted killings of Sikhs abroad। उन्होंने सब दी तारीफ की थी, सिख पत्रकार भी, वकील भी, एक्टिविस्ट भी और सिख कोलिशन और WSO उन्होंने जिवें इंटरव्यू दिते अरेंज किए हैं। इट्स इवन मोर कमेंडेबल टू सी सपोर्ट of Muslims and Pakistani media besides support of US Canadian media in exposing Indian agencies। कि होर भी जड़ी खुशी वाली गल है कि पाकिस्तानी और मुस्लिम मीडिया ने भी जड़ा इस मौके दे उत्ते खुल के हमायत दी। अल जजीरा रोज स्टोरी है उहदे और बिल्कुल लाइक रॉक आके खलो गए। द मेल्टडाउन ऑफ इंडियंस इंक्लूडिंग सो कॉल्ड सेकुलर वंस in media and online is so satisfying। ਜਦੋਂ ਤੁਸੀਂ ਇਹਨਾਂ ਦੇ ਦੇਖਦੇ ਹੋ ਉਤਰੇ ਹੋਏ ਚਿਹਰੇ, ਮੂੰਹ ਦੇ ਉੱਤੇ ਮੂੰਹ ਚੋਂ ਨਿਕਲਦੀ ਝੱਗ ਜਾਂ ਬੁੱਲਾਂ ਦੇ ਉੱਤੇ ਜੰਮੀ ਸਿਕਰੀ, ਤਾਂ ਫਿਰ ਲੱਗਦਾ ਹੈ ਵੀ ਇਨਕੋ ਕਿਆ ਹੋ ਗਿਆ ਭਾਈ, ਚਵਨਪ੍ਰਾਸ਼ ਖਿਲਾਓ ਇਨਕੋ, ਖਵਾਓ ਜਾ ਕੇ ਜਾਂ ਗਊ ਮੂਤਰ ਦੀ ਸਪੈਸ਼ਲ ਜਿਹੜੀ ਹੈ ਇਹਨਾਂ ਦੇ ਲਈ ਉਹ ਡਰਿੰਕ ਤਿਆਰ ਕਰੋ। ਔਰ few months ago Indian right wing YouTubers were bragging about India being involved in the deaths of Avtar Singh Khanda Azad and Hardeep Singh Nijjar। I hope I got names right, bilkul tusi theek le ne। They are whining now as Indian agencies have been exposed by Trudeau and Biden administration has also been reported to work closely on exposing a role of Raw in Canada, and many pro right wing Indian YouTube channels have also been suspended by YouTube after mass reporting by Sikhs and Canadians in recent weeks।
ਕਿ ਇੰਨੀਆਂ ਕਿ ਰਿਪੋਰਟਾਂ ਸਾਡੀਆਂ ਕਰਾ ਕੇ ਇਹਨਾਂ ਨੇ ਬੰਦ ਕਰਾਇਆ, ਆਪਣੀ ਕਾਰਵਾਈ ਨਹੀਂ ਸੀ ਕਰਦੇ। ਹੁਣ ਇੱਕ ਉਤਸ਼ਾਹ ਵੀ ਆਇਆ, ਉਹਨਾਂ ਨੇ ਕਿਹਾ ਵੀ ਬੰਦ ਕਰਾਓ ਇਹ ਸਾਰੀ, ਉਹ ਗੋਬਰ ਆਰੀਆ ਬੈਠਾ ਹੈ, ਉਹ ਦੂਜੇ ਲੋਕ ਬੈਠੇ ਨੇ। ਉਹਨੇ ਕਿਹਾ ਵੀ ਕੱਲ ਤੱਕ ਜਿਹੜੇ ਬੜੇ ਇਹ ਦਾਅਵੇ ਕਰਦੇ ਸੀ, ਹੰਕਾਰੇ ਹੋਏ ਜੀ ਅਸੀਂ ਕਰਤਾ, ਖੁਸਕੇ ਮਾਰਾ, ਖੰਡੇ ਕੋ ਮਾਰਾ, ਨਿੱਜਰ ਕੋ ਮਾਰਾ, ਪੰਜਵੜ ਕੋ ਮਾਰਾ, अब उसकी ਵਾਰੀ ਹੈ, ਲਿਸਟਾਂ ਜਾਰੀ ਕਰ ਰਹੇ ਕਿ ਵੀ ਕੀ ਹੈ। ਉਹ ਹੁਣ ਜਿਹੜੇ ਨੇ ਘੁਰਨਿਆਂ 'ਚ ਵੜੇ ਹੋਏ ਨੇ। ਦਿਸ ਇਜ਼ ਗਲੋਰੀਅਸ, ਸ਼ਾਨਦਾਰ। Indians are as usual abusing Sikhs, cancelling tours and sponsorships of Sikh singers, asking to boycott Sikh celebrities online by Indian celebrities, petty backlash with tails on fire. ਵੈਸੇ ਪੰਜਾਬੀ ਸਮਝ ਸਕਦਾ ਕਿ ਪੂਛ ਨੂੰ ਅੱਗ ਲੱਗੀ ਕੀ ਹੈ। ਉਹਨਾਂ ਕਿਹਾ ਵੀ ਇਹਨਾਂ ਦੀਆਂ ਪੂਛਾਂ ਨੂੰ ਅੱਗ ਲੱਗੀ ਹੋਈ ਹੈ, ਪਰ ਕਰਨ ਕੀ? ਉਹਦਾ ਇਹੀ ਹੈ ਕਿ ਜੀ ਅਸੀਂ ਉਹਦਾ ਸ਼ੁਭ ਜਿਹੜਾ ਸਿੰਗਰ ਸੀ ਉਹਦਾ ਟੂਰ ਕੈਂਸਲ ਕਰਤਾ, ਉਹਨੂੰ ਫਲਾਣੇ ਵਿਰਾਟ ਕੋਹਲੀ ਨੇ ਅਨਫੋਲੋ ਕਰਤਾ। ਇਹ ਬਿਲਕੁਲ ਉਹ ਜਿਹਨੂੰ ਕਿਡ ਸਟਫ ਕਹਿੰਦੇ ਨੇ, ਪਰ ਜ਼ਾਹਰ ਹੈ ਵੀ ਪੂਛ ਨੂੰ ਅੱਗ ਲੱਗੀ ਹੋਈ ਹੈ, ਇਹਨਾਂ ਦੀਆਂ ਪੂਛਾਂ ਨੂੰ ਰਾਗ। I am only concerned about Canadian Hindu outfits claiming threat to Hindus in Canada and Hindu MP from Canada claiming threat to Hindus there. This is being used to smear and target Sikhs abroad and threaten Sikhs in India. Though I commend Indian Sikh journalists and activists for combating hate and misinformation against Sikhs. ਇਹ ਵੀ ਉਹ ਇੱਕ ਨੈਰੇਟਿਵ ਬਣਾ ਰਹੇ ਨੇ। ਔਰ ਜਦੋਂ ਕੈਲਗਰੀ ਤੋਂ ਬਣਿਆ ਸੀ ਇਹ ਹਿੰਦੂ ਤੋਂ ਵੀ ਕੰਜ਼ਰਵੇਟਿਵ ਪਾਰਟੀ ਦਾ ਰਿਜ਼ਰਵ ਸੀਟ ਚੋਂ, ਤੇ ਸਾਨੂੰ ਸੀ ਕਿ ਵੀ ਇੱਥੇ ਉਹ ਥਾਣੇਦਾਰ, ਇੱਕ ਨਾਂ ਦਾ ਸ੍ਰੀ ਥਾਣੇਦਾਰ ਹੈ ਮਿਸ਼ੀਗਨ, ਦੋਨੋਂ ਹਿੰਦੂ ਤਵੀ ਔਰ ਦੂਜੇ, ਉਹ ਉਹਨੂੰ ਬੜਾ ਬਣਾ ਰਿਹਾ ਕਿ ਜੀ ਹਿੰਦੂਆਂ ਨੂੰ ਥ੍ਰੈਟ ਜਾਂ ਦੂਜਾ। ਵੈਸੇ ਅਸੀਂ ਸਮਝਦੇ ਹਾਂ ਵੀ ਅਸੀਂ ਵੀ ਇਸ ਗੱਲ ਦਾ ਧਿਆਨ ਰੱਖੀਏ ਕਿ ਜਿਹਨੇ ਵੀ ਜੋ ਬਿਆਨ ਦੇਣੇ ਨੇ ਉਹ ਬੜੇ ਸਾਡੇ ਨੱਪੇ ਤੁਲੇ ਹੋਣੇ। ਅੱਬਲ ਤਾਂ ਦੇਣ ਦੀ ਲੋੜ ਨਹੀਂ ਹੈ, ਸਾਡਾ ਕੰਮ ਜਦੋਂ ਹਕੂਮਤਾਂ ਕਰ ਰਹੀਆਂ ਨੇ ਉਹਨਾਂ ਨੇ ਹੀ ਇੰਡੀਆ ਦੇ ਸਾਰੇ ਡਰਟ ਨੂੰ ਐਕਸਪੋਜ਼ ਕੀਤਾ ਹੈ। ਸੋ ਉਹਦੇ ਚੋਂ ਕਿਉਂਕਿ ਲਫ਼ਜ਼ਾਂ ਦੇ ਹੇਰ ਫੇਰ ਚੋਂ ਕਈ ਵਾਰ ਉਹ ਆਪਣਾ ਮਤਲਬ ਕੱਢਣਾ ਚਾਹੁੰਦੇ ਨੇ, ਔਰ ਨਾਲ ਦੀ ਨਾਲ ਅਖੀਰ 'ਚ ਉਹਨਾਂ ਨੇ ਅਜੇ ਹੈ ਨੇ। ਇੰਡੀਆ ਹੈਜ਼ ਆਲਸੋ ਐਕੁਇਟਡ ਸਜਨ ਕੁਮਾਰ ਐਂਡ ਗॉट ਹਿਮ ਆਊਟ ਆਫ ਜੇਲ। This should be enough signal for Sikhs who thought they can get justice from India or asked to move on or be fooled by fake olive branch extended by Modi towards Sikhs. ਕਿ ਜੀ ਮੋਦੀ ਉਹ ਜਿਵੇਂ ਉਹ ਬੈਠਾ ਹੈ ਜਿਹਦੇ ਮੂੰਹ ਨੂੰ ਕੁੱਤਾ ਬੰਨਿਆ, ਮਨਜਿੰਦਰ ਸਿਰਸਾ, ਇੱਕ ਉਹ ਆਰਪੀ ਸਿੰਘ ਆ, ਬੈਠੇ ਹੁੰਦੇ ਨੇ ਟੀਵੀ ਚੈਨਲਾਂ ਤੇ ਮੋਦੀ ਜੀ। ਹੁਣ ਉਹਨਾਂ ਨੂੰ ਕੀ ਸੁਝੇਗਾ ਜੀ? ਬਲੈਕ ਲਿਸਟ ਖਤਮ ਕਰਤੀ ਮੋਦੀ ਨੇ। 19 ਸਿੱਖਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੇਲ ਤੇ ਲਾਈਆਂ ਹੋਈਆਂ। ਬਲੈਕ ਲਿਸਟ ਕੱਲੇ ਥਾਵਾਂ ਤੇ ਆ ਕੇ ਉਹਨਾਂ ਨੇ ਜਿਹੜਾ ਕਿਸ ਕਿਸਮ ਦਾ ਹਰਾਸਮੈਂਟ ਹੈ। ਔਰ ਮੋਦੀ ਔਰ RSS pretending to engage with Sikhs is a farce which has been exposed entirely. ਕਿ ਵੀ ਇਹ ਤਾਂ ਮਾਰਨ ਤੇ ਲੱਗੇ, ਟਾਰਗੇਟ ਕਿਲਿੰਗਸ ਕਰ ਰਹੇ ਨੇ। ਤਾਂ ਉੱਥੇ ਜੀ ਮੋਦੀ ਜੀ ਦੇਖੋ ਸਿੱਖਾਂ ਦੇ ਬੜੇ ਦੋਸਤ, ਦੇਖੋ ਜੀ ਪੱਗ ਬੰਨ ਕੇ ਐਮਰਜੈਂਸੀ 'ਚ ਸੀ ਔਰ ਹੁਣ ਫਲਾਣੇ ਢਿਮਕੇ ਕਰ ਰਹੇ ਨੇ। I am seeing Indian National Congress, BJP, left as usual, united against Sikhs and Trudeau. If this does not convince Sikhs of what India really thinks of them, then I do not know what more wake-up calls they need. ਉਹੀ ਕਾਂਗਰਸ ਹੋਏ, ਆਮ ਆਦਮੀ ਪਾਰਟੀ ਹੋਏ, ਲੈਫਟ ਹੋਏ, ਉਹੀ ਐਂਟੀ ਸਿੱਖ ਪੂਰਾ ਇਸ ਮਾਮਲੇ 'ਚ ਉਹਨਾਂ ਨੇ ਜਾਂ ਮੂੰਹ ਬੰਦ ਰੱਖੇ ਹੋਏ ਨੇ ਜਾਂ ਖੁੱਲ੍ਹ ਕੇ ਕਰ ਰਹੇ ਨੇ ਦੂਜੇ ਪਾਸੇ। Kudos to Sikhs for this huge victory and pulling this beast called India on back foot and putting kudos to Sikhs for this huge victory and putting this beast called India on back foot and in firefighting mode and stealing their thunder right in wake of G20 summit. And kudos to Trudeau for avenging the hate campaign and insult meted out against him and his cabinet minister by Modi government during their visit to India in 2018. ਕਿ ਸਭ ਨੂੰ ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ, ਹੁਰਰਾ ਵੀ ਵਨ ਦਾ ਮੈਚ। ਉਹਨੇ ਕਿਹਾ ਵੀ ਇਹ ਸਾਰਿਆਂ ਨੂੰ ਕਿ ਵੀ ਇਹ ਇਸ ਵੇਲੇ G20 ਦਾ ਜਿਹੜਾ ਨਸ਼ਾ ਸੀ ਗਊ ਮੂਤਰ ਪੀ ਕੇ ਉਹ ਹੁਣ ਸਾਰੇ ਥੱਲੇ ਡਿੱਗੇ ਨੇ ਧੜਮ ਕਰਕੇ। I want Sikh celebrities and singers also to learn and wake up. See how Virat Kohli unfollowed Shubh and Indian businessmen like Aman Verma honor of BOAT with due sponsorship of Shubh's concert. Sikh businessmen and celebrities, investors, etc. should also refuse to back Indian Hindu nationalists or work with them or put money behind them, boycott them and favor own lot first. ਰਾਜੀ ਜਦੋਂ ਅਸੀਂ ਦੁਪਹਿਰੇ ਆਫਟਰ ਦਾ ਪ੍ਰੋਟੈਸਟ ਬੈਠੇ ਸੀ ਲੰਚ ਲਈ ਤੇ ਦੱਸ ਰਹੇ ਸੀ ਕਿ ਵੀ
ਸ਼ੁਭ ਦੀ ਜਿਹੜੀ ਪਪੂਲੈਰਿਟੀ ਹੈ ਬਾਹਰ ਉਹ ਬਹੁਤ ਜ਼ਿਆਦਾ, ਈਵਨ ਟਾਈਮ ਸਕੁਅਰ 'ਚ ਵੀ ਪਲੇ ਹੋਇਆ, ਔਰ ਜਿਹੜਾ ਉੱਥੇ ਘਾਟਾ ਮਾੜਾ ਮੋਟਾ ਪਿਆ ਉਹ ਪੂਰਾ ਹੋ ਜਾਏਗਾ। ਪਰ ਜਿਹੜੀ ਗੱਲ ਭੈਣ ਅਮਨਜੋਤ ਕੌਰ ਨੇ ਕਹੀ ਹੈ ਕਿ ਦੇ ਸ਼ੁੱਡ ਬੀ ਪੇਡ ਬੈਕ ਇਨ ਦਾ ਸੇਮ ਕੋਇਨ, ਕਿ ਵੀ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦੀਆਂ ਨਾ ਚੀਜ਼ਾਂ ਖਰੀਦੋ, ਨਾ ਇਹਨਾਂ ਨੂੰ ਕੋਈ ਮੂੰਹ ਲਾਓ। ਇਹ ਬੜਾ ਜ਼ਰੂਰੀ ਹੈ, ਨਹੀਂ ਤਾਂ ਅਸੀਂ ਜਿਹੜਾ ਉਹ ਹਮੇਸ਼ਾ ਹੀ ਬਹੁਤ ਖੁੱਲ੍ਹ ਦਿਲੇ ਹੋਣ ਦੀ ਜਿਹੜੀ ਹੈ ਉਹ ਆਪਣਾ ਦਿਖਾਉਂਦੇ ਇਹਨਾਂ ਦੀ ਝੋਲੀ 'ਚ ਜਾ ਕੇ ਡਿੱਗਦੇ। ਵੀ ਓ ਨੋ ਐਕਸਪਲੇਨੇਸ਼ਨ ਔਰ ਫਰੈਂਡਸ਼ਿਪ ਔਰ ਗੁੱਡਵਿਲ ਟੂ ਅਪਰੈਸਰਸ, ਜਿਹੜੇ ਜ਼ੁਲਮ ਕਰਨ ਵਾਲੇ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਕੋਈ ਐਕਸਪ੍ਰੈਸ਼ਨ। ਕੰਗ੍ਰੈਚੁਲੇਸ਼ਨਸ for success of this Sikh resistance. I hope Sikhs, Christians and Muslims also expose Rishi Sunak for being the Indian Trojan horse in UK that he is. Trojan horse ਕਾਹਦਾ ਜਵਾਈ ਹੈ ਉਹਨਾਂ ਦਾ, ਉਹ ਤਾਂ ਸਾਹਮਣੇ ਹੀ ਆ ਗਿਆ। ਉਹਨੂੰ ਐਕਸਪੋਜ਼ ਕਰਨ ਲਈ ਸਿੱਖ, ਕ੍ਰਿਸਚਨ, ਮੁਸਲਿਮ ਜਿਹੜੇ ਨੇ ਉਹ ਇਕੱਠੇ ਹੋਣ UK ਦੇ। Rishi has been making lot of statement against Sikhs and Trudeau and almost talks like an Indian politician and less like UK Prime Minister. High time community is united to weed out Hindutva plants in other countries also, whose only aim is to grab power in West and use own men and women to further Indian and RSS agenda. Rishi Sunak भी वही है, Ro Khanna भी वही है। अखीर च उन्होंने क्या long road ahead, but I am happy to see sacrifices of Sikhs pay off so well कि अजय लम्मी सड़क है, धुप भी तिखी है, ਲੰਮਾ ਪਿੰਡ ਹੈ, ਲੇਕਿਨ ਇਹ ਜਿਹੜਾ ਰਾਹ ਰੋਸ਼ਨ ਆਇਆ ਇਹ ਸਾਡੇ ਲਈ ਹੋਪ ਹੈ। ਆਈ ਸਸਪੈਕਟ ਮੋਰ ਅਟੈਕਸ ਔਨ ਸਿੱਖਸ ਇਨ ਪਾਕਿਸਤਾਨ ਔਰ ਅਫਗਾਨਿਸਤਾਨ ਔਰ ਅਬਰੋਡ ਔਰ ਸਮ ਹੇਟ ਕ੍ਰਾਈਮਸ ਐਂਡ ਅਰੈਸਟ ਆਫ ਸਿੱਖਸ ਇਨ ਇੰਡੀਆ। ਇਹ ਹੈ ਜਦੋਂ ਅਸੀਂ ਜਿਵੇਂ ਵੀਰ ਸਵਿੰਦਰ ਸਿੰਘ ਥਾਂਦੀ ਜੀ ਦੀ ਹੋਰਾਂ ਦਾ ਵੀ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਹੁਣ ਗੈਂਗਸਟਰ ਜਿਹੜੇ ਖੜੇ ਕੀਤੇ ਸੀ ਮਾਰਨ ਨੂੰ, ਉਹ ਮਾਰਨੇ ਨੇ, ਉਹਨਾਂ ਨੂੰ ਵੀ ਖਾਲਿਸਤਾਨੀ ਕਹਿ ਕੇ ਮਾਰਨਾ, ਕਿਉਂਕਿ ਉਹਨਾਂ ਨੂੰ ਫਿਨਿਸ਼ ਕਰਨਾ ਆਪਰੇਸ਼ਨ। ਤਾਂ ਹੁਣ ਐਕਸਪੋਜ਼ ਹੋ ਗਿਆ। ਇਹਨਾਂ ਨੇ ਵੀ ਇਹ ਜਿਹੜੀ ਵਾਰਨ ਕੀਤਾ ਵੀ ਸਿੱਖਾਂ ਦੇ ਖਿਲਾਫ ਪਾਕਿਸਤਾਨ ਔਰ ਅਫਗਾਨਿਸਤਾਨ 'ਚ ਵੀ ਹਿੰਸਾ ਹੋ ਸਕਦੀ ਹੈ, ਬਾਹਰ ਵੀ ਹੋ ਸਕਦੀ ਹੈ, ਜਾਂ ਭਾਰਤ ਦੇ ਵਿੱਚ ਵੀ ਜਿਹੜਾ ਸਿੱਖਾਂ ਦੀ ਫੜੋ ਫੜਾਈ ਔਰ ਸਿੱਖਾਂ ਨੂੰ ਬਾਕੀਆਂ ਨਾਲੋਂ ਪੋਲਰਾਈਜ਼ ਕਰਕੇ, ਧਰੁਵੀਕਰਨ ਕਰਕੇ 2024 ਦੀਆਂ ਇਲੈਕਸ਼ਨਾਂ 'ਚ ਹਿੰਦੂ ਵੋਟ ਲੈਣ ਦਾ, ਪੋਲਰਾਈਜ਼ ਕਰਨ ਦਾ ਹੋਇਆ। ਸਿੱਖ ਸ਼ੁੱਡ ਬੀ ਪ੍ਰੀਪੇਅਰਡ ਫॉर ਵਰਸਟ ਨਾਓ ਐਜ਼ ਇੰਡੀਅਨਸ ਵਿਲ ਬੀ ਬੈਕ ਟੂ देयर ਡਰਟੀ ਟ੍ਰਿਕਸ। ਜਿਹੜੇ ਡਰਟੀ ਨੇ ਉਹਨਾਂ ਨੇ ਡਰਟੀ ਟ੍ਰਿਕ ਹੀ ਕਰਨੇ ਨੇ, ਡਰਟੀ ਗੰਗਾ 'ਚ ਹੀ ਨਹਾਉਂਦੇ ਨੇ, ਤੇ ਉੱਥੋਂ ਹੀ ਇਹਨਾਂ ਦੀ ਇਹ ਜਿਹੜੀ ਡਰਟੀ ਟ੍ਰਿਕ ਗੇਮ ਹੈ ਉਸ ਤੋਂ ਸਾਨੂੰ ਖਬਰਦਾਰ ਹੋਣਾ। ਸੋ ਆਪਾਂ ਆਪਣੇ ਵਿਊਅਰਸ ਜਿਹੜੇ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸੋ ਜ਼ੁਬੇਰ ਜੀ ਕਹਿੰਦੇ ਨੇ ਕਿ ਮੈਂ ਨਹੀਂ ਆ ਸਕਿਆ, ਸੌਰੀ ਆ, ਕਿਉਂਕਿ ਉਹਨਾਂ ਦੀ ਤਬੀਅਤ ਜਿਹੜੀ ਹੈ ਠੀਕ ਨਹੀਂ ਸੀ। ਤੁਸੀਂ ਸਿਹਤ ਦਾ ਧਿਆਨ ਰੱਖੋ, ਤੁਹਾਡੀਆਂ ਵੈਲ ਵਿਸ਼ੇਸ ਸਾਨੂੰ ਮਿਲ ਗਈਆਂ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੁਖਦੇਵ ਸਿੰਘ ਜੀ ਕਹਿੰਦੇ ਨੇ ਡਾਕਟਰ ਅਮਰਜੀਤ ਸਿੰਘ ਜੀ, ਨੀਲਮਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਔਰ ਪੰਜਾਬ ਹਾਲ ਖਾਲਿਸਤਾਨ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਇਸੇ ਤਰ੍ਹਾਂ ਸਾਡੇ ਕੋਲ ਮੈਸੇਜ ਹੈਗਾ, ਫਿਰ ਉਹਨਾਂ ਦਾ ਮੈਸੇਜ ਹੈ, ਕਹਿੰਦੇ ਡਾਕਟਰ ਸਾਹਿਬ ਟਰੂਡੋ ਨੇ 56 ਇੰਚ ਦਾ ਸੀਨਾ ਜਿਹੜਾ 2 ਇੰਚ ਦਾ ਬਣਾ ਦਿੱਤਾ ਹੈ, ਉਹਨਾਂ ਨੇ ਕਿਹਾ ਖਾਲਸਾ ਜ਼ਿੰਦਾਬਾਦ। ਐਂਡ ਜਸਕੀਰਤ ਸਿੰਘ ਜੀ ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਨਾਓ ਇੰਡੀਆ ਇਜ਼ ਨਾਟ ਦਾ ਮਦਰ ਆਫ ਡੈਮੋਕ੍ਰੇਸੀ, ਇਟਸ ਦਾ ਮਦਰ ਆਫ ਟੈਰਰਿਜ਼ਮ। ਵੀ ਆਲ ਹੈਵ ਟੂ ਬੀ very careful from Indian agencies traps। So ਹਾਂਜੀ, ਸੋ ਇਸੇ ਤਰ੍ਹਾਂ ਮੈਸੇਜ ਆਏਗਾ ਸਾਡੇ ਕੋਲ। ਫਿਰ ਕਹਿੰਦੇ ਜਸਕੀਰ ਸਿੰਘ ਫਿਰ ਮੈਸੇਜ ਕਹਿੰਦੇ ਨੇ, ਕਹਿੰਦੇ ਡਾਕਟਰ ਸਾਹਿਬ RSS ਵਾਲੇ ਕਰਾਨਾ ਬੈਂਕ ਨੂੰ ਕੈਨੇਡਾ ਬੈਂਕ ਸਮਝ ਕੇ, ਹਾਂਜੀ ਕੈਨੇਡਾ ਜਿਹੜਾ ਬੈਂਕ ਹੈਗਾ ਉਹਨੂੰ ਕੈਨੇਡਾ ਦਾ ਬੈਂਕ ਸਮਝ ਕੇ ਉੱਥੇ ਪ੍ਰੋਟੈਸਟ ਕਰ ਰਹੇ ਨੇ, ਧਰਨਾ ਦਿੱਤਾ ਹੋਇਆ ਜੀ। ਸੋ ਕਹਿੰਦੇ ਕਿੰਨੇ ਬੇਵਕੂਫ ਨੇ, ਦੇ ਕਰੀਬ ਦਰਜਨ ਕਿਰਾਏ ਤੇ ਲਿਆਂਦੇ ਸ਼ਕਲੋਂ ਗੁੰਡੇ ਲੱਗਦੇ ਲੋਕ ਨਜ਼ਰ ਆ ਰਹੇ ਹਨ। ਹਾਂਜੀ, ਸੋ ਇਸੇ ਤਰ੍ਹਾਂ ਮੈਸੇਜ ਮਨਜੀਤ ਸਿੰਘ ਮਠਾਰੋ ਜੀ ਹੋਰਾਂ ਦਾ, ਕਹਿੰਦੇ ਨੇ we want Khalistan, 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 Khalistan zindabad, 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 bravo। 6, we must administrate Khalistan for truth, truth and truth, blessings of Baba Guru Nanak Sahib zindabad kaha। ਸੋ ਇਸੇ ਤਰ੍ਹਾਂ ਮੈਸੇਜ ਆਏਗਾ ਸਾਡੇ ਕੋਲ, ਹਾਂਜੀ ਨਾਜ਼ੀਰ ਖਾਨ ਜੀ ਦਾ, ਕਹਿੰਦੇ ਡਾਕਟਰ ਸਾਹਿਬ ਇਟਸ ਅ ਡਿਵਾਈਨ ਇੰਟਰਵੈਂਸ਼ਨ, ਸਰਕਮਸਟੈਂਸਸ ਚੇਂਜਸ ਬਿਯੋਂਡ, ਹਾਂਜੀ beyond human thoughts, Khalistan's foundations got blood of millions, but Shaheed Nijjar's innocent blood is the final touch। ਬਿਲਕੁਲ ਬਿਲਕੁਲ ਤੁਸੀਂ ਬਿਲਕੁਲ ਠੀਕ ਫਰਮਾਇਆ। ਹਾਂਜੀ,
ਸੋ ਇਸੇ ਤਰ੍ਹਾਂ ਮੈਸੇਜ ਮੇਰੇ ਖਿਆਲ ਤੁਸੀਂ ਲਾ ਲਓ ਮੈਸੇਜ ਹੋਰ ਤੇ ਹਾਂ ਮੇਰਾ ਖਿਆਲ ਹੈ ਕਿ ਬਲਕਾਰ ਸਿੰਘ ਨੇ ਸਾਰੇ ਪੰਜਾਬ ਦੇ ਲੀਡਰ ਖਾਲਸਾਨ ਦੀ ਸਪੋਰਟ ਕਰਨਗੇ। ਤੁਹਾਡਾ ਵੀ ਜਿਹੜਾ ਰੇਟ ਅਸੀਂ ਚੱਲ ਰਹੇ ਹਾਂ ਹਾਂਜੀ ਫੇਸਬੁੱਕ ਦੇ ਉੱਤੇ ਰਾਜਵਿੰਦਰ ਸਿੰਘ, ਸੁਦਾਗਰ ਸਿੰਘ ਸਹੋਤਾ, ਸੋਹਣ ਸਿੰਘ ਮਾਇਲ, ਪ੍ਰਭਦਿਆਲ ਸਿੰਘ, ਦਵਿੰਦਰ ਸੰਧੂ, ਹਰਿੰਦਰ ਗਿੱਲ, ਸਾਰਿਆਂ ਦਾ ਸ਼ੁਕਰੀਆ। ਕਮਲ ਸਿੰਘ ਲਿਖਦੇ ਨੇ ਖਾਸ ਕਰਕੇ ਜਿਨ੍ਹਾਂ ਨੂੰ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ ਤੇ ਆਮ ਤੌਰ ਤੇ ਸਾਰੇ ਸਿੱਖ ਆਗੂਆਂ ਨੂੰ ਵੇਸਲੇ ਨਹੀਂ ਹੋਣਾ ਚਾਹੀਦਾ ਕਿ ਹੁਣ ਇਹਨਾਂ ਦਾ ਕੁਕਰਮ ਜਗਜ਼ਾਰ ਹੋ ਗਿਆ ਤੇ ਹੁਣ ਅਸੀਂ ਸੁਰੱਖਿਅਤ ਹਾਂ। ਜੀ ਯਾਦ ਰੱਖਿਆ ਜਾਏ ਕਿ ਇਹ ਤਾਂ ਵਾਰ ਹੀ ਅਵੇਸਲੇ ਤੇ ਜਾਂ ਆਪਣੇ ਭਰੋਸੇ ਵਿੱਚ ਲੈ ਕੇ ਕਰਦੇ ਨੇ, ਕਦੇ ਲਲਕਾਰ ਕੇ ਵਾਰ ਨਹੀਂ ਕਰਦੇ। ਬਿਲਕੁਲ ਵੀਰ ਕਮਲ ਸਿੰਘ ਜੀ ਤੁਹਾਡੀ ਠੀਕ ਜਿਹੜੀ ਹੈ ਉਹ ਸਲਾਹ ਹੈ। ਜੀ ਔਰ ਭੈਣ ਜੀ ਕਿਰਨਜੀਤ ਕੌਰ ਲਿਖਦੇ ਨੇ ਇਹ ਵੀ ਕਹਿੰਦੇ ਹੁੰਦੇ ਆ ਕਿ ਜੇ ਦਿਨ ਮਾੜੇ ਚੱਲਦੇ ਹੋਣ ਤਾਂ ਊਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਲੈਂਦਾ। ਭਾਰਤ ਮਾਤਾ ਵਾਲਿਆਂ ਦਾ ਵੀ ਅੱਤ ਦਾ ਅੰਤ ਨੇੜੇ ਹੀ ਆ। ਹੁਣ ਇਹ ਵੀ ਬੜਾ ਪਪੂਲਰ ਫਰੇਜ਼ ਹੈ ਕਿ ਵੀ ਜਦੋਂ ਮਾੜੇ ਦਿਨ ਹੋਣ ਊਠ ਬਹੁਤ ਉੱਚਾ ਹੁੰਦਾ ਤੇ ਕੁੱਤਾ ਵੀ ਜੰਪ ਮਾਰ ਕੇ ਲੱਤ ਮਾਰ ਲੈਂਦਾ ਜਦੋਂ ਮਾੜੇ ਦਿਨ ਚੱਲ ਰਹੇ ਹੋਣ। ਹਾਂਜੀ ਚੱਠਾ ਸਾਹਿਬ ਉਹਨਾਂ ਨੇ ਤੁਹਾਨੂੰ ਮੈਨੂੰ ਫਤਿਹ ਬੁਲਾਈ। ਗੁਰਫਤਿਹ ਜੀ। ਉਹਨਾਂ ਨੇ ਬੜਾ ਪ੍ਰੋਫੈਸ਼ਨਲ ਫਿਕਰਾ ਵਰਤਿਆ। ਪ੍ਰੋਟੈਸਟ ਵਿੱਚ ਸ਼ਾਮਲ ਨਾ ਹੋਣ ਦਾ ਖੇਦ ਹੈ ਜੀ। ਇਹ ਬਿਲਕੁਲ ਸਰਕਾਰੀ ਜਿਹਾ ਕੰਮ ਹੈ, ਇਹ ਅਜੇ ਮਾਫੀ ਨਹੀਂ ਹੈ ਤੁਹਾਨੂੰ। ਹਾਂਜੀ ਸਿੱਖ ਕੌਮ ਜਸਟਿਸ ਟਰੂਡੋ ਦੀ ਕੋਟ-ਕੋਟ ਧੰਨਵਾਦੀ ਹੈ। ਜਸਟਿਸ ਟਰੂਡੋ ਸਿੱਖ ਕੌਮ ਵਿੱਚ ਸਦਾ ਲਈ ਅਮਰ ਹੋ ਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸਿੱਖ ਕੌਮ ਆਪਣੀ ਆਜ਼ਾਦੀ ਦੇ ਹੋਰ ਨੇੜੇ ਪਹੁੰਚ ਗਈ ਹੈ। ਖਾਲਿਸਤਾਨ ਛੇਤੀ ਆਜ਼ਾਦ ਹੋਵੇਗਾ। ਖਾਲਿਸਤਾਨ ਜ਼ਿੰਦਾਬਾਦ। ਟੀਵੀ 84 ਜ਼ਿੰਦਾਬਾਦ। ਛੇਤੀ ਬਣੇਗਾ ਖਾਲਿਸਤਾਨ। ਅਸੀਂ ਤਾਂ ਡੀਕਦੇ ਸੀ ਵੀ ਤੁਸੀਂ ਆਓ ਤਾਂ ਤੁਸੀਂ ਕਹੋ ਕਿ ਹੁਣ ਹੀ ਬਣੇਗਾ। ਉੱਥੇ ਨਾਰੇ ਨਾ ਸੀ ਕਿ ਦਿੱਲੀ ਬਣੇਗਾ ਖਾਲਿਸਤਾਨ, ਹਰਿਆਣਾ ਬਣੇਗਾ ਖਾਲਿਸਤਾਨ। ਤੁਸੀਂ ਹੁੰਦੇ ਤਾਂ ਇਹ ਨਾਰਾ ਲਾਉਣਾ ਸੀ ਛੇਤੀ ਬਣੇਗਾ ਖਾਲਿਸਤਾਨ। ਬੀਬੀ ਕਿਰਨਜੀਤ ਕੌਰ ਫੇਰ ਲਿਖਦੇ ਨੇ ਕਿ FBI ਨੇ ਜਾਣਕਾਰੀ ਪੰਜਾਬੀ ਵਿੱਚ ਲੋਕਾਂ ਤੱਕ ਪਹੁੰਚਦੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸੇ ਅਮਰੀਕਨ ਨੂੰ ਕੋਈ ਧਮਕੀ ਮਿਲਦੀ ਹੈ ਜਾਂ ਕਿਸੇ ਤਰ੍ਹਾਂ ਦਾ ਉਹ ਡਰ ਮਹਿਸੂਸ ਕਰ ਰਿਹਾ ਹੈ ਤਾਂ ਉਹ ਤੁਰੰਤ ਸੰਪਰਕ ਕਰੇ। ਉਹਨੇ ਲਿੰਕ ਵੀ ਦਿੱਤਾ ਹੈ। ਮੈਂ ਵੈਸੇ ਪ੍ਰਿੰਟ ਆਊਟ ਕਰ ਲਿਆ ਸੀ ਔਰ ਸਿਮਿਲਰ ਲਾਈਨ ਦੇ ਉੱਤੇ ਕਿਉਂਕਿ ਗੁਰਮੁਖੀ ਦੇ ਵਿੱਚ ਪੰਜਾਬੀ ਚ ਹੈ। ਆਸਟ੍ਰੇਲੀਅਨ ਫੈਡਰਲ ਪੁਲਿਸ ਨੇ ਵੀ ਉਹ ਹੀ ਹਦਾਇਤਨਾਮਾ ਪੰਜਾਬੀ ਚ। ਸੋ ਜ਼ਾਹਰ ਹੈ ਵੀ ਇਹਨਾਂ ਨੂੰ ਵੀ ਪਤਾ ਹੈ ਵੀ ਸਭ ਤੋਂ ਜ਼ਿਆਦਾ ਜਿਹੜੀ ਇਸ ਵੇਲੇ ਟਾਰਗੇਟਡ ਹੈ ਉਹ ਸਿੱਖ ਕਮਿਊਨਿਟੀ ਹੈ। ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਵੀ FBI ਨੇ ਇਹ ਸਪੈਸ਼ਲ ਜਿਹੜਾ ਬਜਟ ਰੱਖਿਆ ਹੋਏਗਾ ਉਹਨਾਂ ਨੇ ਪ੍ਰਮਾਣਿਕ ਟ੍ਰਾਂਸਲੇਸ਼ਨ ਕਰਵਾਈ ਹੈ। ਔਰ ਲਖਵੀਰ ਸਿੰਘ ਭੂਤਾਂ, ਦੀਪ ਸਿੰਘ, ਰਾਜਵਿੰਦਰ ਸਿੰਘ ਉਹਨਾਂ ਨੇ ਸਭ ਫਤਿਹ ਵੀ ਬੁਲਾਈ ਹੈ। ਰਾਜਵਿੰਦਰ ਸਿੰਘ ਨੇ ਉਹਨਾਂ ਨੇ ਫਤਿਹ ਬੁਲਾ ਕੇ ਕਿਹਾ ਕਿ ਦਿਸ ਟੈਰਰਿਸਟ ਇੰਡੀਅਨ ਕ੍ਰੁਕ ਐਂਕਰ ਆਸਕਿੰਗ ਪੰਨੂ ਸਾਹਿਬ ਹਾਊ ਵਾਸ ਦਾ ਨਿਊਜ਼ ਅਬਾਊਟ ਯੂਰ ਐਕਸੀਡੈਂਟ ਹੈਪਨਡ। ਹਾਂ ਇਹ ਬਾਅਦ ਦੇ ਵਿੱਚ ਤਾਂ ਉਹਨਾਂ ਨੇ ਉੱਥੋਂ ਹਟਾ ਦਿੱਤਾ ਹੈ ਉੱਥੇ ਲਿੰਕ ਇੰਡੀਆ 'ਚ, ਲੇਕਿਨ ਉਹ ਬੜਾ ਘਟੀਆ ਜਿਹਾ ਬੰਦਾ ਤੇ ਘਟੀਆ ਜਿਹਾ ਇੰਟਰਵਿਊ ਜਿਹੜਾ ਹੈ ਉਹਨੇ ਕਰਨ ਦੀ ਕੋਸ਼ਿਸ਼ ਕੀਤੀ। ਸੋ ਅੱਜ ਅਸੀਂ ਇੱਥੇ ਸਮਾਪਤ ਕਰਦੇ ਆਪਣਾ ਪ੍ਰੋਗਰਾਮ। ਸੋ ਵਿਊਅਰਸ ਸਾਨੂੰ ਦਿਓ ਇਜਾਜ਼ਤ, ਅਸੀਂ ਆਪਣਾ ਜਿਹੜਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।